जग और न यह महात्म मैं अवतार उजागर आन पियो। तिनके दुख कोटक दूर गए मथुरा जिने अमृत नाम पियो। एह पतत ते मत चू कह रे मन भेद बभेद न जान बियो। परतश हृदय गुर अर्जन कह हर पूरन ब्रह्म निवास लियो। अंदर सच्चा ने हो लाया प्रीत में अपना। तन मन हुए निहाल जा गुर देखा सामने। चवर शतर तखत दे मालक साहेब श्री गुरु ग्रंथ साहिब सच्चे पातशाह जी की पवित्र गोद विच विराजमान गुरु स्वरूप गुरु प्यारी खालसा साध संगत जी फतेह प्रवान करो। वाहगुरु जी का खालसा वाहगुरु जी की फतेह। धन धन श्री गुरु ग्रंथ साहिब सच्चे पातशाह जी की छत्र छाया हेठ आप सरबत संगतां दे सहयोग सदका समूह प्रबंधक जना वल्लों गुरमुख प्यारियां वल्लों दीन दुनिया दे मालक गुरु अर्जन साहिब सच्चे पातशाह जी की शहादत नूं प्रणाम करदियां महापुरश बाबा दसौंदा सिंह जी तिन्ना दी याद नूं समर्पित ए महान गुरमत समागम डिस्ट्रिक्ट मोगा विखे उचेचे तौर ते समुचियां संगतां प्रबंधक जना दे वल्लों उलीके गए हन। बुटर कला नगर है। आओ गुरु पातशाह दी अगम्मी वडियाई दे नाल जुड़ करके ओ गुरु अर्जन साहब जिहदे बारे बाणी दा फरमान है गुर गोबिंद गोपाल गुर गुरपूरन नारायण है जो खुद खुदा है परमात्मा दा स्वरूप है तुहाडे मेरे वर्गा नहीं। एडी बुलंद हस्ती है अंतना पावत देव सबै मुन इंद्र महाशिव जोग करी। इत्थे कई कथाकारां ने कथा करनी है। कई दुनिया के धार्मिक स्थानां ते विद्वानां ने उहदे गुण गाउणे ने। बड़ी दुनिया गुण गा के जा चुकी है बड़े गुण उहदे गा रहे ने। आपां रहे जां ना रहे बड़िया ने उहदे गुण गाउणे ने। गुरु ग्रंथ साहिब कहिंदे तुहाडे वस विच नहीं है गुरु अर्जन साहिब दे गुणां दा अंत पा लैणा क्योंकि कहिंदे इंसान की एक कीड़े वर्गी हस्ती है तो वह खुद खुदा कुल कायनात का मालिक है। कीड़े कोलों खुदा दे सरबग दे गुणा का अंत नहीं पै सकता। साड़ी ते छड़ो कहिंदे वह जिहड़ा देवत्यां चों सुणीदा इंद्र देवता महादेव कहिंदे ने अंत ना पावत देव सबै मुन इंद्र महाशिव जोग करी। वह सारे देवत्यां नूं नाल लैके गुण गा रहा है गुरु अर्जन साहिब दे निर्गुण स्वरूप विच अकाल पुरख दे। वह अकाल पुरख जिहड़ा दुनिया ते गुर अर्जन प्रतख हर गुरु अर्जन बन के आया है। अच्छा एडे महान देवते इंद्र कोलों अजे तक अंत नहीं जे पिया। वो शिवजी भी समाधि ला के बैठा रहिंदा है पर उहदे कोलों भी अज तक गुरु नानक निरंकारी अकाल पुरख गुरु अर्जन दे गुणा दा अंत नहीं पिया। अंत ना पावत देव सबै मुन इंद्र महाशिव जोग करी। फुन बेद बिरंच विचार रहयो हर जाप ना छाड्यो एक करी। मथुरा जन को प्रभ दीन दयाल है संगत श्रेष्ठ निहाल करी। रामदास गुरु जग तारन कौ जो गुर जोत
ਗੁਰਜੋਤ ਅਰਜਨ ਮਾਹੇ ਧਰੀ। ਅੱਛਾ, ਇਹ ਨਹੀਂ ਵੀ ਇੱਕ ਦਿਨ ਗਾ ਲਏ ਗੁਣ। ਸਾਡਾ ਤਾਂ ਸੁਭਾਅ ਹੈ ਵੀ ਜੇ ਕੋਈ ਪ੍ਰੇਰਦਾ ਇਹਨਾਂ ਨਿਤਨੇਮ ਕਰਨਾ, ਚਲੋ ਅੱਜ ਕਰ ਲਿਆ, ਹੁਣ ਲੋੜ ਨਹੀਂ ਹੈ 6 ਮਹੀਨੇ। ਇੱਦਾਂ ਗੁਣ ਨਹੀਂ ਗਾ ਰਹੇ ਹੋ। ਹਰ ਜਾਪ ਨਾ ਛਾਡਿਓ ਏਕ ਘਰੀ, ਇੱਕ ਰੰਚਕ ਮਾਤਰ ਅੱਖ ਝਮਕਣ ਜਿੰਨਾ ਸਮਾਂ, ਇੱਕ ਘੜੀ ਜਿੰਨਾ ਸਮਾਂ, ਇੱਕ ਨਿਮਖ ਜਿੰਨਾ ਸਮਾਂ, ਇਹ ਦੇਵੀ ਦੇਵਤੇ ਉਹਨੂੰ ਗਾਉਣੋਂ ਨਹੀਂ ਹਟੇ। ਪਰ ਭੱਟ ਸਾਹਿਬਾਨ ਕਹਿੰਦੇ ਨੇ ਉੱਥੇ ਹੀ ਗੱਲ ਟਿਕੀ ਹੋਈ ਹੈ, ਅੰਤ ਨਾ ਪਾਵਤ ਦੇਵ ਸਭੈ ਮੁਨ, ਹਜੇ ਤੱਕ ਅੰਤ ਨਹੀਂ ਪਾ ਸਕੇ ਉਹਦਾ। ਔਰ ਉਹਦਾ ਅੰਤ ਦੁਨੀਆਂ 'ਤੇ ਕੋਈ ਪਾ ਵੀ ਨਹੀਂ ਸਕਦਾ। ਉਹ ਗੁਰੂ ਰਾਮਦਾਸ, ਉਹ ਗੁਰੂ ਅਰਜਨ ਸਾਹਿਬ ਸੱਚਾ ਪਾਤਸ਼ਾਹ, ਉਹ ਕੁੱਲ ਕਾਇਨਾਤ ਦਾ ਮਾਲਕ ਗੁਰੂ ਅਰਜਨ ਸਾਹਿਬ ਦੁਨੀਆਂ ਦੇ ਉੱਤੇ ਭਾਰਤ ਵਰਸ਼ ਦੇ ਅੰਦਰ ਮਾਤਾ ਭਾਨੀ ਜੀ ਦੇ ਹਿਰਦੇ ਵਿੱਚ ਦੀਨ ਦੁਨੀਆਂ ਦੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਦੇ ਗ੍ਰਹਿ ਵਿਖੇ ਪ੍ਰਕਾਸ਼ ਧਾਰਦੇ ਨੇ। ਦੁਨੀਆਂ ਦੇ ਉੱਤੇ ਆਗਾਜ਼ ਹੁੰਦਾ ਹੈ, ਕਰਮਾਂ ਵਾਲੀ ਧਰਤੀ ਹੈ ਸ਼੍ਰੀ ਗੋਇੰਦਵਾਲ ਸਾਹਿਬ ਦੀ, ਜਿੱਥੇ ਪ੍ਰਤੱਖ ਹਰ ਨੇ ਅਵਤਾਰ ਧਾਰਿਆ ਹੈ, ਜਿੱਥੇ ਕੁੱਲ ਕਾਇਨਾਤ ਦੇ ਮਾਲਕ ਦਾ ਅਵਤਾਰ ਹੋਇਆ ਹੈ। ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਸਾਲ ਕੁ ਦੀ ਉਮਰ ਹੈ ਗੁਰੂ ਅਰਜਨ ਸਾਹਿਬ ਦੀ, ਖੇਡਦੇ ਸਨ ਵਿਹੜੇ ਦੇ ਵਿੱਚ, ਖੇਡਦਿਆਂ ਖੇਡਦਿਆਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆ ਉੱਚੇ ਤਖ਼ਤ 'ਤੇ ਸੁਸ਼ੋਭਿਤ ਹੁੰਦੇ ਨੇ। ਜਿਹੜੇ ਤਖ਼ਤ 'ਤੇ ਅੱਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬੈਠੇ ਨੇ ਨਾ, 11ਵੇਂ ਗੁਰੂ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਇਸ ਤਖ਼ਤ ਦੇ ਮਾਲਕ ਬੈਠੇ ਹੋਏ ਨੇ ਗੁਰੂ ਅਮਰਦਾਸ। ਗਿਆਨ ਗੁਰੂ ਦਾ ਨਾਰਾ ਲਾਉਣ ਵਾਲੇ ਧਿਆਨ ਦਿਓ, ਜਿਹੜੇ ਕਹਿੰਦੇ ਗਿਆਨ ਹੀ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ ਆਖੇ, ਗਿਆਨ ਗੁਰੂ ਹੈ। ਜੇ ਸਰੀਰ ਨਾ ਹੁੰਦਾ, ਜੇ ਅਕਾਲ ਪੁਰਖ ਨਿਰਗੁਣ ਆਪ ਸਰਗੁਣ ਭੀ ਉਹੀ, ਸਰੀਰ ਧਾਰ ਕੇ ਨਿਰਗੁਣ ਜੋਤ ਆਪਣੇ 'ਤੇ ਚੋਲਾ ਸਰੀਰ ਪਹਿਨ ਕੇ ਗੁਰੂ ਨਾਨਕ ਨਾ ਬਣ ਕੇ ਆਉਂਦਾ, ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਅਰਜਨ ਨਾ ਬਣ ਕੇ ਆਉਂਦੇ, ਗੁਰੂ ਰਾਮਦਾਸ ਨਾ ਬਣ ਕੇ ਆਉਂਦੇ, ਅਤੇ ਜਿਹੜੇ ਗਿਆਨ ਦੀਆਂ ਗੱਲਾਂ ਕਰਦੇ ਉਹ ਨਾ ਇਹ ਗਿਆਨ ਹੀ ਹੋਣਾ ਸੀ ਅਤੇ ਨਾ ਤੁਹਾਨੂੰ ਕੋਈ ਗੁਰੂ ਹੀ ਲੱਭਣਾ ਸੀ ਇੱਥੇ। ਜਿੱਡੀ ਵੱਡੀ ਬੁਲੰਦ ਹਸਤੀ ਗਿਆਨ ਦੀ ਹੈ, ਓਡੀ ਹੀ ਹਸਤੀ ਔਰ ਦਸਾਂ ਪਾਤਸ਼ਾਹੀਆਂ ਦੀ ਹੈ, ਉਸ ਦੇਹੀ ਦੀ ਹੈ ਜਿਹੜੀ ਦੇਹੀ ਇਸ ਅਗੰਮੀ ਗਿਆਨ ਨੂੰ ਦੁਨੀਆਂ 'ਤੇ ਲੈ ਕੇ ਆਈ ਹੈ। ਜਿੰਨਾ ਅਦਬ ਅਸੀਂ ਸ਼ਬਦ ਗੁਰੂ ਦਾ, ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ, ਬਾਬਾ ਜੀ ਆ ਉੱਥੇ ਥੱਲੇ ਰੱਖ ਦਿਓ ਇੱਥੇ, ਜਿੰਨਾ ਅਦਬ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਉਸ ਅਗੰਮੀ ਅਕਾਲ ਪੁਰਖ ਦੇ ਗਿਆਨ ਦਾ ਕਰਦੇ ਹਾਂ, ਜੇ ਸਰੀਰ ਨਾ ਹੁੰਦੇ ਦਸਾਂ ਪਾਤਸ਼ਾਹੀਆਂ ਦੇ ਤਾਂ ਲੱਭ ਲੈਂਦੇ ਗਿਆਨ, ਅੱਗੇ ਕਿਹੜੀ ਬਾਣੀ ਲੈ ਆਇਆ ਸੀ ਕੋਈ ਦੁਨੀਆਂ 'ਤੇ, ਲਿਆਂਦੀ ਕਹਿੰਦੇ ਹਾਂ ਜੈਸੀ ਮੈਂ ਆਵੈ ਖਸਮ ਕੀ ਬਾਣੀ, ਨਾਨਕ ਨਿਰੰਕਾਰੀ ਨੇ ਤਾਂ ਫਿਰ ਸਭ ਤੋਂ ਵੱਡਾ ਕੌਣ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ, ਅਤੇ ਜੇ ਗਿਆਨ ਨੂੰ ਤਖ਼ਤ ਦੇ ਕੇ ਹੀ ਨਾ ਜਾਂਦੇ ਤਾਂ ਫਿਰ ਗਿਆਨ ਗੁਰੂ ਕਿਵੇਂ ਬਣ ਜਾਂਦਾ, ਅਤੇ ਗਿਆਨ ਨੂੰ ਪ੍ਰਗਟ ਕਰਨ ਲਈ ਦੇਹੀ ਦੀ ਲੋੜ ਹੈ। ਅੱਜ ਉਹ ਸ਼ਬਦ ਰੂਪੀ ਦੇਹੀ, ਗ੍ਰੰਥ ਰੂਪੀ ਦੇਹੀ ਜਿਹੜੀ ਹੈ ਉਹਦੇ ਵਿੱਚ ਗਿਆਨ ਸਮਾਇਆ ਏ, ਜਿੰਨਾ ਅਦਬ ਉਸ ਲਿਖੇ ਗਿਆਨ ਦਾ ਹੈ ਓਨਾ ਹੀ ਅਦਬ ਗੁਰੂ ਗ੍ਰੰਥ ਸਾਹਿਬ ਦਾ ਏ। ਜਿਹੜੇ ਗਿਆਨ ਨੂੰ ਗੁਰੂ ਮੰਨ ਕੇ ਗ੍ਰੰਥ ਦਾ ਅਦਬ ਨਹੀਂ ਕਰਨਗੇ ਉਹਨਾਂ ਨੂੰ ਲਾਹਨਤਾਂ ਨੇ, ਗੁਰੂ ਨਾਨਕ ਦੇ ਦਰ ਤੋਂ ਕੱਲ੍ਹ ਵੀ, ਅੱਜ ਵੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ। ਆਓ ਉਸ ਗੁਰੂ ਅਰਜਨ ਨਾਲ ਜੁੜੀਏ ਜਿਹੜਾ ਕਹਿੰਦਾ ਹੈ, ਹਉ ਆਪ ਹੋ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮ ਆਓ ਜੀ। ਉਹ ਕਹਿੰਦੇ ਮੇਰੀ ਬਾਣੀ ਨਹੀਂ ਹੈ, ਮੈਨੂੰ ਅਕਾਲ ਪੁਰਖ ਦੇ ਹੁਕਮ ਵਿੱਚ ਤੁਹਾਡੇ ਲਈ ਲੋਕੋ ਇਹ ਬਾਣੀ ਲਿਆਉਣੀ ਪਈ, ਜੋ ਹੁਕਮ ਹੋਇਆ ਮੈਂ ਬਾਣੀ ਲੈ ਕੇ ਆਇਆ, ਲਿਆਂਦੀ ਕਾਹਦੇ ਲਈ ਹੈ, ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ, ਸਾਡੇ ਦੁੱਖਾਂ ਕਲੇਸ਼ਾਂ ਨੂੰ ਕੱਟਣ ਦੇ ਲਈ, ਸਾਨੂੰ ਖੁਸ਼ੀਆਂ ਖੇੜੇ ਅਗੰਮੀ ਅਕਾਲ ਪੁਰਖ ਦੇ ਦਿਦਾਰੇ ਬਖਸ਼ਣ ਦੇ ਲਈ ਇਹ ਬਾਣੀ ਆਈ ਹੈ ਦੁਨੀਆਂ 'ਤੇ। ਦੀਨ ਦੁਨੀਆਂ ਦੇ ਮਾਲਕ ਗੁਰੂ
ਅਰਜਨ ਸਾਹਿਬ ਸੱਚੇ ਪਾਤਸ਼ਾਹ ਸਾਲਕ ਦੇ ਵਿਹੜੇ ਵਿੱਚ ਖੇਡਣ ਤੇ ਤਖ਼ਤ ਤੇ ਬੈਠਾ ਹੈ ਤੀਜਾ ਗੁਰੂ ਨਾਨਕ ਗੁਰੂ ਅਮਰਦਾਸ ਸੱਚਾ ਪਾਤਸ਼ਾਹ ਜਿਹਦੇ ਬਾਰੇ ਬਾਣੀ ਦਾ ਫੁਰਮਾਨ ਹੈ ਵੀ ਤੁਹਾਡੇ ਕੋਲੋਂ ਲੋਕੋ ਉਹਦੇ ਗੁਣ ਨਹੀਂ ਜੇ ਗਾਏ ਜਾਣੇ ਉਹਦੇ 'ਚ ਗੁਣ ਇੰਨੇ ਨੇ ਜਾਂ ਤਾਂ ਉਹ ਆਪ ਜਾਣਦਾ ਹੈ ਅਤੇ ਜਾਂ ਖੁਦਾ ਜਾਣਦਾ ਹੈ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਿਆ ਵੈ ਤੇਰੀ ਵਡਿਆਈ ਤੂੰ ਜਾਣਦਾ ਹੈ ਕਥਾ ਕਰ ਰਾਗੀ ਢਾਡੀ ਜਾਂ ਇਹ ਲੋਕਾਈ ਨਹੀਂ ਜਾਣਦੀ ਕਿਉਂਕਿ ਗੁਣ ਬੜੇ ਨੇ ਤੂੰ ਸਮੁੰਦਰ ਹੈ ਸਾਡੀ ਹਸਤੀ ਬੁਲਬਲਿਆਂ ਵਾਲੀ ਹੈ ਕਿੱਥੋਂ ਗਾ ਸਕਦੇ ਹਾਂ ਹਾਂ ਯਤਨ ਕਰੀਦਾ ਹੈ ਆਨੰਦ ਮਾਨਣ ਲਈ ਉਹਦੇ ਜੀਵਨ ਨੂੰ ਸੁਣੀਦਾ ਹੈ ਸੁਣਾਈਦਾ ਹੈ ਉਹਦੇ ਗੁਣਾਂ ਨੂੰ ਸੁਣੀਦਾ ਹੈ ਸੁਣਾਈਦਾ ਹੈ ਕਿਤੇ ਗੁਰੂ ਪਾਤਸ਼ਾਹ ਦੇ ਜੀਵਨ 'ਚੋਂ ਕਿਣਕਾ ਸਾਡੀ ਝੋਲੀ ਪਏ ਅਤੇ ਜੀਵਨ ਸਫਲਾ ਹੋਵੇ ਆ ਜਿਹੜੇ ਮਹਾਂਪੁਰਸ਼ਾਂ ਦੀ ਯਾਦ ਵੀ ਮਨਾ ਰਹੇ ਹੋ ਜੇ ਇਹਨਾਂ ਦੇ ਕੋਲ ਨਾਨਕ ਨਿਰੰਕਾਰੀ ਦੀ ਸਿੱਖੀ ਦਾ ਉਹਦੇ ਚਰਨਾਂ ਦਾ ਸੇਵਾ ਦਾ ਸਿਮਰਨ ਦਾ ਕਿਣਕਾ ਨਾ ਹੁੰਦਾ ਤਾਂ ਲੋਕਾਂ ਦੀਆਂ ਘਰਾਂ 'ਚ ਕਿੰਨੀਆਂ ਕੁ ਬਰਸੀਆਂ ਮਨਾਉਂਦੇ ਜੇ ਉਹ 60-65 ਸਾਲ ਬਾਅਦ ਵੀ ਜੇ ਯਾਦ ਰੱਖਿਆ ਜਾ ਰਿਹਾ ਇਹਨੂੰ ਪਤਾ ਕੀ ਕਹਿੰਦੇ ਨੇ ਕਿਣਕਾ ਏਕ ਜਿਸ ਜੀਵ ਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ ਉਹ ਕਿਣਕਾ ਸਾਡੇ ਅੰਦਰ ਵੀ ਵਸੇ ਤਾਂ ਪਾਤਸ਼ਾਹ ਦੇ ਗੁਣ ਗਾਈਦੇ ਨੇ ਅਤੇ ਸੁਣੀਦੇ ਨੇ ਪਰ ਅੰਤ ਨਹੀਂ ਪਾਇਆ ਜਾ ਸਕਦਾ ਗੁਰੂ ਪਾਤਸ਼ਾਹ ਕੁੱਲ ਕਾਇਨਾਤ ਦੇ ਮਾਲਕ ਗੁਰੂ ਅਰਜਨ ਸਾਹਿਬ ਵਿਹੜੇ ਵਿੱਚ ਤੁਰੇ ਫਿਰਨ ਸਾਲਕ ਦੀ ਉਮਰ ਆ ਕਿਤੇ ਰਿੜਦੇ ਨੇ ਕਿਤੇ ਚੱਲਦੇ ਨੇ ਗੁਰੂ ਅਮਰਦਾਸ ਤਖ਼ਤ ਦੇ ਮਾਲਕ ਨੇ ਅਤੇ ਅੱਜ ਸੰਗਤਾਂ ਨੂੰ ਤਾਰਨ ਬਾਹਰ ਗਏ ਹੋਏ ਨੇ ਦੀਨ ਦੁਨੀਆ ਦੇ ਮਾਲਕ ਛੋਟੀ ਕਾਇਆ ਗੁਰੂ ਅਰਜਨ ਸਾਹਿਬ ਨੂੰ ਨਾ ਮਾਂ ਨੇ ਦੌੜ ਕੇ ਫੜ ਲਿਆ ਬੀਬੀ ਭਾਨੀ ਨੇ ਮਾਤਾ ਨੇ ਦੌੜ ਕੇ ਫੜ ਲਿਆ ਤੇ ਫੜਿਆ ਇਸ ਲਈ ਹੈ ਵੀ ਗੁਰੂ ਅਰਜਨ ਸਾਹਿਬ ਦੌੜ ਕੇ ਤੇ ਨਾਨੇ ਤੇ ਤਖ਼ਤ ਤੇ ਚੜ੍ਹਨ ਪੈਂਦੇ ਨੇ ਅਛਾਣੇ ਤੇ ਮਾਈਆਂ ਭੈਣਾਂ ਬੈਠੀਆਂ ਨੇ ਦੋਤਰਿਆਂ ਪੋਤਰਿਆਂ ਨਾਲ ਨਾਨਾ ਨਾਨੀ ਦਾਦਾ ਦਾਦੀ ਤੇ ਮਾਪਿਆਂ ਨੂੰ ਵੀ ਜ਼ਿਆਦਾ ਕਰਦੇ ਨੇ ਅਤੇ ਇਹ ਕਿਹੜੀ ਗੱਲ ਹੈ ਨਾਨੇ ਦਾ ਦਾਦੇ ਦਾ ਪਲੰਘਾ ਹੀ ਆ ਜੇ ਦੋਤਰਾ ਦੌੜ ਕੇ ਬਹਿ ਵੀ ਜਾਵੇਗਾ ਤਾਂ ਉੱਥੇ ਕੀ ਉਹ ਚੱਲਿਆ ਪਰ ਖਿਆਲ ਰੱਖਿਓ ਜਿਹੜਾ ਬੁੱਢਾ ਬਾਪੂ ਜਿਹਦਾ ਪਲੰਘਾ ਸਾਡੇ ਘਰਾਂ 'ਚ ਹੈ ਉਹ ਬਾਪੂ ਨਹੀਂ ਹੈ ਗੁਰੂ ਅਮਰਦਾਸ ਇਹ ਕੋਈ ਮਾਮੂਲੀ ਨਾਨਾ ਦਾਦਾ ਨਹੀਂ ਹੈ ਕਿਸੇ ਦਾ ਇਹ ਕੁੱਲ ਕਾਇਨਾਤ ਦਾ ਖਸਮ ਗੁਰੂ ਅਮਰਦਾਸ ਅਤੇ ਇਹਦਾ ਤਖ਼ਤ ਰਿਸ਼ਤੇਦਾਰੀ ਨਾਲ ਨਹੀਂ ਮੱਲਿਆ ਜਾਂਦਾ ਸੇਵਾ ਅਤੇ ਸਿਮਰਨ ਨਾਲ ਮੱਲਿਆ ਜਾਂਦਾ ਹੈ ਜਿਨ੍ਹਾਂ ਕੋਲ ਸੇਵਾ ਹੈ ਜਿਨ੍ਹਾਂ ਕੋਲ ਸਿਮਰਨ ਹੈ ਤਖ਼ਤ 'ਤੇ ਉਹ ਬਹਿੰਦੇ ਨੇ ਔਰ ਸੇਵਾ ਸਿਮਰਨ ਵੀ ਪਤਾ ਨਹੀਂ ਕਿੱਡੀ ਕੁ ਮਹਾਨ ਅਵਧੀ ਕਿੰਨਾ ਕੁ ਸੇਵਾ ਅਤੇ ਸਿਮਰਨ ਚਾਹੀਦਾ ਹੈ ਫਿਰ ਇਹ ਕਿਤੇ ਤਖ਼ਤ ਮਿਲਦਾ ਹੈ ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ ਵੀ ਇਸ ਘਰ ਸੇਵਾ ਕਰਦੇ ਰਹੇ ਨੇ ਅਤੇ ਤਖ਼ਤ ਬਾਬੇ ਲੈਣੇ ਨੂੰ ਮਿਲ ਰਿਹਾ ਹੈ ਹਿਸਾਬ ਲਾ ਲਓ ਇੱਕ ਐਸੀ ਬੁਲੰਦ ਹਸਤੀ ਦਾ ਤਖ਼ਤ ਹੋਵੇਗਾ ਮਾਂ ਕੇਵਲ ਰਿਸ਼ਤੇਦਾਰੀ ਕਰਕੇ ਅਦਬ ਨਹੀਂ ਕਰਦੀ ਆਪਣੇ ਪਿਤਾ ਦਾ ਗੁਰੂ ਅਮਰਦਾਸ ਦਾ ਉਹਨੂੰ ਪਤਾ ਹੈ ਖੁਦ ਖੁਦਾ ਹੈ ਕੁੱਲ ਕਾਇਨਾਤ ਵਿੱਚ ਇਹਦੇ ਧੀਆਂ ਪੁੱਤਰ ਹੀ ਵੱਸਦੇ ਨੇ ਮੈਂ ਇਕੱਲੀ ਧੀ ਨਹੀਂ ਇਹਦੀ ਜਗਤ ਗੁਰੂ ਹੈ ਦੌੜ ਕੇ ਆਪਣੇ ਲਾਲ ਨੂੰ ਤਾਂ ਫੜਦੀ ਹੈ ਨਹੀਂ ਇਹ ਤਖ਼ਤ 'ਤੇ ਕੋਈ ਬਹਿ ਨਹੀਂ ਸਕਦਾ ਉੱਧਰੋਂ ਗੁਰੂ ਅਮਰਦਾਸ ਪਾਤਸ਼ਾਹ ਆ ਗਏ ਅਤੇ ਪੁੱਛਿਆ ਧੀਏ ਵੀ ਇਸ ਬੱਚੇ ਨੂੰ ਖੇਡਣ ਕਿਉਂ ਨਹੀਂ ਦਿੰਦੀ ਥੱਲੇ ਕਿਉਂ ਨਹੀਂ ਉਤਾਰਦੀ ਕੁੱਛੜੋਂ ਕਿਉਂ ਨਹੀਂ ਲਾਉਂਦੀ ਅਤੇ ਮਾਤਾ ਭਾਨੀ ਕਹਿੰਦੀ ਵੀ ਇਹ ਖੇਡਦਾ ਤਾਂ ਹੈ ਹੀ ਨਹੀਂ ਹੈ ਇਹ ਦਿਲਾਂ ਦੀਆਂ ਜਾਣਨ ਵਾਲੇ ਗੁਰੂ ਅਮਰਦਾਸ ਹੱਸ ਪਏ ਵੀ ਫਿਰ ਹੋਰ ਕੀ ਕਰਦਾ ਇਸ ਉਮਰ ਵਿੱਚ ਅਤੇ ਮਾਂ ਕਹਿੰਦੀ ਜਦੋਂ ਭੁੰਜੇ ਉਤਾਰਦੀ ਹੈ ਨਾ ਤਾਂ ਲੋਕਾਂ ਦੇ ਨਿਆਣਿਆਂ ਵਾਂਗੂ ਇਹ ਮਿੱਟੀ ਖਾਂਦਾ ਨਾ ਖਿਡਾਉਣਿਆਂ ਨਾ ਖੇਡਦਾ ਨਾ ਸਾਥੀਆਂ ਨਾ ਖੇਡਦਾ ਹੈ ਅਤੇ ਜਦੋਂ ਕੁੱਛੜੋਂ ਲਾਉਣੀ ਹੈ ਦੌੜ ਕੇ ਤੁਹਾਡੇ ਤਖ਼ਤ 'ਤੇ ਬਹਿਣ ਪੈਂਦਾ ਹੈ ਇਹਨੂੰ ਇੱਕੋ ਹੀ ਖੇਡ ਆਉਂਦੀ ਹੈ ਬਸ ਅਤੇ ਕੁੱਲ ਕਾਇਨਾਤ ਦਾ ਮਾਲਕ ਗੁਰੂ ਅਮਰਦਾਸ ਕੁੱਛੜ ਚੁੱਕ ਕੇ ਨਾ ਬਾਬਾ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿੰਦੇ ਬੀਬੀ ਭਾਨੀਏ ਧੀਏ ਇਹ ਤਖ਼ਤ 'ਤੇ ਦੌੜ ਦੌੜ ਕੇ ਤਾਂ ਬਹਿੰਦਾ ਹੈ ਇਹਨੂੰ ਗਿਆਨ ਹੈ ਵੀ ਆਉਣ ਵਾਲੇ ਸਮੇਂ ਵਿੱਚ ਤਖ਼ਤ ਦਾ ਮਾਲਕ ਇਹੋ ਹੀ ਹੋਣਾ ਹੈ
ਹੁਣ ਇੱਥੇ ਤਰਕ ਖੜਾ ਹੋ ਜਾਂਦਾ ਵੀ ਇੱਕ ਸਾਲ ਦੇ ਬੱਚੇ ਨੂੰ ਪਤਾ ਵੀ ਮੈਂ ਤਖਤ ਦਾ ਮਾਲਕ ਬਣਨਾ ਹੈ। ਯਾਦ ਰੱਖੀ ਅਧਿਆਤਮਕ ਦੁਨੀਆ ਵਿੱਚ ਬਜ਼ੁਰਗੀ ਉਮਰ ਨਾਲ ਨਹੀਂ ਬੰਦਗੀ ਨਾਲ ਹੁੰਦੀ ਹੈ। ਜੇ ਉਮਰ ਦੇ ਨਾਲ ਹੀ ਰੱਬ ਮਿਲਦਾ, ਸਿਆਣਪਾਂ ਨਾਲ ਹੀ ਮਿਲਦਾ ਤੇ ਧਰੂ ਤੇ ਪ੍ਰਹਿਲਾਦ ਪੰਜਾਂ ਚੌਹਾਂ ਵਰਿਆਂ ਦੇ ਰੱਬ ਨੂੰ ਨਾ ਪਾ ਸਕਦੇ, ਫਿਰ ਤੇ ਬੁੱਢਿਆਂ ਨੂੰ ਹੀ ਰੱਬ ਮਿਲਣਾ ਸੀ, ਬੱਚਿਆਂ ਨੂੰ ਨਾ ਮਿਲਦਾ। ਠੀਕ ਹੈ, ਦੁਨੀਆਂ ਵਿੱਚ ਜਿਹੜੀ ਬਜ਼ੁਰਗੀ ਹੈ ਧੌਲੇ ਨੇ, ਮਾਇਨੇ ਰੱਖਦੇ ਨੇ, ਦੁਨੀਆਂ ਵਿੱਚ ਕੁਝ ਕਰਨਾ ਹੈ ਆਪਾਂ ਬਜ਼ੁਰਗਾਂ ਦੀ ਰਹਿ ਲੈਂਦੇ ਹਾਂ। ਅਧਿਆਤਮਕ ਦੁਨੀਆਂ ਖੁਦਾ ਦੀ ਦੁਨੀਆਂ ਵਿੱਚ ਧੌਲਿਆਂ ਦਾ ਮੁੱਲ ਨਹੀਂ ਹੈ, ਚੌਂਕੜੇ ਦਾ ਮੁੱਲ ਹੈ। ਜੇ ਬੱਚੇ ਨੇ ਲਾ ਲਿਆ ਤਾਂ ਬੱਚੇ ਦੀ ਜੈ ਜੈਕਾਰ ਹੈ, ਬਜ਼ੁਰਗ ਨੇ ਲਾ ਲਿਆ ਤਾਂ ਬਜ਼ੁਰਗ ਦੀ ਜੈ ਜੈਕਾਰ ਹੈ। ਸਾਨੂੰ ਤਾਂ ਹਲੂਣਾ ਦਿੱਤਾ ਗੁਰੂ ਗ੍ਰੰਥ ਸਾਹਿਬ ਨੇ, ਕਹਿੰਦੇ ਭੁਲੇਖਾ ਨਾ ਰੱਖਿਓ ਵੀ ਬੱਚਾ ਨਹੀਂ ਪਾ ਸਕਦਾ। ਹੁਣ ਔਰੰਗਜ਼ੇਬ 95 ਵਰਿਆਂ ਦਾ, ਅਧਿਆਤਮਕ ਦੁਨੀਆਂ ਦੀ ਰੱਤੀ ਭਰ ਵੀ ਉਹਨੂੰ ਨੌਲੇਜ ਨਹੀਂ ਹੈ, ਗਿਆਨ ਨਹੀਂ ਹੈ। 95 ਵਰਿਆਂ ਦਾ ਬੁੱਢਾ ਹੋ ਕੇ ਅਕਲ ਨਹੀਂ ਆਈ ਉਹਨੂੰ ਕਿਸ ਤਰ੍ਹਾਂ ਰਹਿਣਾ ਹੈ ਜੀਵਨ ਵਿੱਚ, ਜੀਵਨ ਮਿਲਿਆ ਕਾਹਦੇ ਲਈ ਹੈ। ਅਤੇ 5 ਸਾਲਾਂ ਦੇ ਧਰੂ ਬਾਰੇ ਬਾਣੀ ਕਹਿੰਦੀ ਹੈ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਜਾ 5 ਸਾਲਾਂ ਦੇ ਕਾਕੇ ਤੋਂ ਪੁੱਛ ਰੱਬ ਕਿੱਦਾਂ ਮਿਲਦਾ, ਤੈਨੂੰ ਦੱਸ ਦੇਵੇ। ਇੱਥੇ ਇਹ ਨਹੀਂ ਆਖਿਆ ਉਹ ਬੱਚਾ ਹੈ, ਬੱਚੇ ਉਹਦੇ ਕੋਲੋਂ ਪੁੱਛਣ। ਇਹ ਸਮੁੱਚੀ ਮਾਨਵਤਾ ਲਈ ਉਪਦੇਸ਼ ਹੈ, ਭਾਵੇਂ ਤੂੰ 95 ਵਰਿਆਂ ਦਾ ਬਾਪੂ ਹੈ ਅਤੇ ਭਾਵੇਂ 5 ਸਾਲਾਂ ਦਾ ਕਾਕਾ ਹੈ ਜਾਂ 35 ਸਾਲਾਂ ਦਾ ਜਵਾਨ ਹੈ, ਜੇ ਗੁਰੂ ਨਾਨਕ ਨੂੰ ਮਿਲਣਾ ਹੀ ਤਾਂ ਧਰੂ ਨੂੰ ਪੁੱਛ ਲੈ ਕਿੱਦਾਂ ਮਿਲੀਦਾ ਜੀ। ਅਧਿਆਤਮਕ ਦੁਨੀਆਂ ਵਿੱਚ ਧੌਲਿਆਂ ਦੀ ਗੱਲ ਨਹੀਂ ਹੈ, ਬੰਦਗੀ ਦੀ ਗੱਲ ਹੈ। ਇਹ ਗੁਰੂ ਅਰਜਨ ਸਾਹਿਬ ਬਾਰੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਸਾਲ ਦੇ ਬੱਚੇ ਨੂੰ ਇੰਨੀ ਸਮਝ ਹੈ ਵੀ ਤਖਤ ਮੱਲੇਗਾ ਇਹ? ਅਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਇਹ ਗੁਰੂ ਅਰਜਨ ਸਾਹਿਬ, ਤੂੰ ਜੰਮਦਿਆਂ ਹੀ ਖੁਦਾ ਦੀ ਪਹਿਚਾਣ ਵਾਲਾ ਹੈ, ਤੂੰ ਜੰਮਦਿਆਂ ਹੀ ਬ੍ਰਹਮ ਦੀ ਪਹਿਚਾਣ ਵਾਲਾ ਹੈ, ਤੂੰ ਜੰਮਦਿਆਂ ਹੀ ਖੁਦ ਖੁਦਾ ਦਾ ਇਹ ਸਰਗੁਣ ਸਰੂਪ ਹੈ, ਜਾਮਾ ਹੈ, ਤੈਨੂੰ ਨਹੀਂ ਪਤਾ ਤੇ ਹੋਰ ਦੱਸ ਕਿਹਨੂੰ ਪਤਾ ਹੋਵੇਗਾ। ਕੁੱਛੜ ਲਿਆ ਚੁੱਕ, ਗੁਰੂ ਅਮਰਦਾਸ ਲੈ ਕੇ ਨਾਲ ਤਖਤ ਤੇ ਬੈਠ ਗਏ। ਕਹਿੰਦੇ ਬੀਬੀ ਭਾਨੀ ਦੋਹਿਤਾ ਬਾਣੀ ਕਾ ਬੋਹਿਤਾ, ਇਹਨੇ ਬਾਣੀ ਦਾ ਜਹਾਜ਼ ਬਣਾਉਣਾ, ਇਹਨੂੰ ਛੇਤੀ ਬੜੀ ਹੈ ਵੀ ਕਦੋਂ ਤਖਤ ਤੇ ਬਵਾਂ, ਤੇ ਹੱਲੇ ਦੇ ਨਾਲ ਲੋਕਾਂ ਦੇ ਦੁੱਖ ਦਲਿੱਦਰ ਕੱਟਣ ਦੇ ਲਈ ਮੈਂ ਬਾਣੀ ਦਾ ਜਹਾਜ਼ ਬਣਾ ਦੇਵਾਂ। ਸਾਡੇ ਜਗਤ ਵਿੱਚ ਸਭ ਤੋਂ ਅਸੀਮ ਦੇਣ, ਮਹਾਨ ਦੇਣ ਸਮੁੱਚੇ ਜਗਤ ਨੂੰ ਗੁਰੂ ਅਰਜਨ ਸਾਹਿਬ ਦੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਚਨਾ, ਜੋ 1661 ਬਿਕਰਮੀ ਸੰਮਤ ਵਿੱਚ ਰਾਮਸਰ ਹੁੰਦੀ ਹੈ। ਭਾਈ ਗੁਰਦਾਸ ਜੀ ਲਿਖ ਰਹੇ ਨੇ, ਪਵਿੱਤਰ ਹਸਤ ਕਮਲ ਨੇ ਉਹਨਾਂ ਦੇ, ਜਿੱਥੇ ਸਮੁੱਚੀ ਕਾਇਨਾਤ ਲਈ ਸਭ ਤੋਂ ਮਹਾਨਤਮ ਦੇਣ ਜਗਤ ਗੁਰੂ ਗ੍ਰੰਥ ਸਾਹਿਬ ਹੈ, ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਉਹ ਤੀਰਥ ਜਿੱਥੇ ਲੱਖਾਂ ਤੀਰਥ ਵੀ ਜਿੱਥੇ ਇੱਕ ਰੰਚਕ ਮਾਤਰ ਗੁਰੂ ਰਾਮਦਾਸ ਦੇ ਉਸ ਮਹਾਨ ਤੀਰਥ ਦਾ, ਗੁਰੂ ਅਰਜਨ ਸਾਹਿਬ ਦੇ ਉਸ ਮਹਾਨ ਤੀਰਥ ਦਾ ਮੁਕਾਬਲਾ ਨਹੀਂ ਕਰ ਸਕਦੇ, ਜਿੱਥੇ ਮਨ ਅਤੇ ਤਨ ਦੀ ਖੁਰਾਕ ਮਿਲਦੀ ਹੈ। ਤਨ ਲਈ ਲੰਗਰ ਨੇ, ਮਨ ਲਈ ਬਾਣੀ ਦੇ ਲੰਗਰ ਨੇ, ਤਨ ਅਤੇ ਮਨ ਨੂੰ ਨਵਿਆਂ ਨਰੋਇਆਂ ਕਰਨ ਲਈ ਜਿੱਥੇ ਅੰਮ੍ਰਿਤ ਸਰੋਵਰ ਹੈ ਉੱਥੇ ਅੰਮ੍ਰਿਤਮਈ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਨੇ ਵਾਹੋ ਵਾਹੋ ਬਾਣੀ ਨਿਰੰਕਾਰ ਨੇ ਇੱਕ ਦਾਅਵਾ ਕੀਤਾ ਹੈ, ਔਰ ਰੱਬ ਦਾ ਦਾਅਵਾ ਕਦੇ ਝੂਠਾ ਨਹੀਂ ਹੁੰਦਾ। ਕਹਿੰਦੇ ਡਿੱਠ ਹੈ ਸਭੈ ਥਾਵ ਨਹੀਂ ਤੁਧ, ਜਿਹੇ ਆ ਵਧੋ ਪੁਰਖ ਵਧਾਤੇ ਤਾਂ ਤੂੰ। ਕਹਿੰਦੇ ਅਕਾਲ ਪੁਰਖ ਨੇ ਆਪ ਤੈਨੂੰ ਗੁਰੂ ਰਾਮਦਾਸ ਗੁਰੂ ਅਰਜਨ ਦੇ ਰੂਪ ਵਿੱਚ ਹਰਿਮੰਦਰ ਸਾਹਿਬ ਬਣਾਉਣਾ ਕੀਤਾ ਹੈ। ਸੋਢੀ ਸ੍ਰਿਸ਼ਟੀ ਦਾ ਮਾਲਕ, ਸੋਢੀ ਸੁਲਤਾਨ ਗੁਰੂ ਰਾਮਦਾਸ ਸਰੋਵਰ ਬਣਾ ਰਹੇ ਨੇ, ਅਤੇ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਪਵਿੱਤਰ ਹਸਤ ਕਮਲਾਂ ਨਾਲ ਗੁਰੂ ਅਰਜਨ ਸਾਹਿਬ ਕਰ ਰਹੇ ਨੇ। ਇੱਥੇ ਆਖਿਆ ਹੈ ਬਦੋ ਪੁਰਖ ਵਿਧਾਤੇ ਤਾਂ ਤੂੰ, ਸੋਹਿਆ ਵਿਧਾਤਾ ਤੂੰ ਬਣਾਇਆ ਹੈ। ਵਿਧਾਤਾ ਕੌਣ ਹੈ? ਗੁਰ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਸੱਚਾ ਪਾਤਸ਼ਾਹ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਹੈ। ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਦੀ ਰਚਨਾ ਕੀਤੀ ਹੈ, ਔਰ ਸਿੱਖ ਜਗਤ ਦੀ ਫੁਲਵਾੜੀ ਜੋ ਇੱਕ ਨਿੱਕਾ ਜਿਹਾ ਬਗੀਚਾ ਸੀ,
ਉਹ ਵੱਡਾ ਬਾਗ ਗੁਰੂ ਅਰਜਨ ਸਾਹਿਬ ਨੇ ਮਾਲੀ ਬਣ ਕੇ ਬਣਾਇਆ ਹੈ, ਐਸਾ ਸਿੱਖ ਜਗਤ ਦੀ ਫੁਲਵਾੜੀ ਨੂੰ ਖਿਲਾ ਰਿਹਾ ਹੈ ਪਾਤਸ਼ਾਹ ਨੇ। ਬੜੀਆਂ ਦੇਣਾਂ ਨੇ ਸਿੱਖ ਜਗਤ ਵਿੱਚ ਮਹਾਰਾਜ ਦੀਆਂ, ਵਾਕਿਆ ਹੀ ਬਾਣੀ ਦੇ ਬੋਹਿਤ ਬਣੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਰਚਨਾ ਕੀਤੀ। ਆਓ ਸ਼੍ਰੀ ਹਰਿਮੰਦਰ ਸਾਹਿਬ ਬਾਰੇ ਬਾਣੀ ਦਾ ਫੁਰਮਾਨ ਹੈ। ਇੱਥੇ ਤਰਕ ਬੜਾ ਸਾਧਿਆ ਜਾਂਦਾ, ਕਦੇ ਸਰੋਵਰਾਂ 'ਤੇ, ਕਦੇ ਹਰਿਮੰਦਰ ਸਾਹਿਬ 'ਤੇ, ਔਰ ਇਹ ਚੱਲਿਆ ਵੀ ਆ 95-96 ਤੋਂ ਬਾਅਦ ਹੀ ਹੈ। ਇਹ ਗਿਣ ਲਓ ਤੁਸੀਂ ਜਿੰਨੇ ਕੁ ਸਾਲ ਹੋਏ ਨੇ, 20-22 ਸਾਲਾਂ ਤੋਂ ਹੀ ਕੋ ਉਹ ਜ਼ਿਆਦਾ ਹੀ ਸਿਆਣੇ ਕੋ ਸਾਡੇ 'ਚ ਪੈਦਾ ਹੋ ਗਏ ਨੇ, ਅਤੇ 400 ਵਰ੍ਹਾ 'ਤੇ ਜੋ ਪੰਥ 'ਚ ਚੱਲਦਾ ਸੀ ਉਹ ਚੱਲਦਾ ਹੀ ਰਿਹਾ ਹੈ। ਅਤੇ ਜਿਹੜੇ ਕਹਿ ਦਿੰਦੇ ਨਾ ਸਾਧਾਂ ਨੇ ਤਾਂ ਸਿੱਖੀ ਦਾ ਬੇੜਾ ਡੋਬ ਦਿੱਤਾ, ਅਤੇ ਮੈਂ ਉਹਨਾਂ ਨੂੰ ਸਵਾਲ ਕਰਦਾ ਹੁੰਦਾ ਵੀ 1699 ਤੋਂ ਲੈ ਕੇ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ, ਜਾਂ ਕਲਗੀਧਰ ਪਾਤਸ਼ਾਹ ਦੇ ਜਾਣ ਤੋਂ ਬਾਅਦ ਸਰੀਰ ਕਰਕੇ 1984 ਤੱਕ ਸੰਤ ਭਿੰਡਰਾਂ ਵਾਲਿਆਂ ਤੱਕ ਲੈ ਕੇ, ਜੇ ਸਾਨੂੰ ਏਜੰਸੀਆਂ RSS ਦੂਜੀਆਂ ਤੀਜੀਆਂ ਏਜੰਸੀਆਂ ਸਾਡਾ ਵਾਲ ਨਹੀਂ ਵਿੰਗਾ ਕਰ ਪਈਆਂ, ਉਦੋਂ ਤਾਂ ਕਾਲਜ ਵੀ ਨਹੀਂ ਸੀ ਖੁੱਲ੍ਹੇ ਆ ਜਿਨ੍ਹਾਂ 'ਚ ਆ ਪ੍ਰੋਫੈਸਰ ਜੇ ਬਣੇ ਫਿਰਦੇ ਬਨੌਟੀ, ਇਹਨਾਂ ਕਾਲਜ ਦੇ ਖੋਲ੍ਹ ਕੇ ਉੱਥੇ 2-2 ਸਾਲ ਦੇ ਕੋਰਸ ਕਰਕੇ ਤੁਹਾਡੇ ਕੰਨਾਂ 'ਚ ਇਹ ਫੂਕਾਂ ਮਾਰਨੀਆਂ ਸ਼ੁਰੂ ਕਰਤੀਆਂ, ਉਹ ਸਾਧਾਂ ਨੇ ਲੈ ਬਹਿਣਾ ਹੈ ਪੰਥ ਨੂੰ। ਅੱਛਾ, ਇਹ 20-ਕੁ ਸਾਲਾਂ ਵਿੱਚ ਰੌਲਾ ਪੈ ਗਿਆ ਵੀ ਸਾਧਾਂ ਪੰਥ ਨੂੰ ਲੈ ਬਹਿਣਾ ਹੈ, ਅਤੇ ਜਦੋਂ ਸਾਧਾਂ ਦੇ ਹੱਥ ਸੀ ਪੰਥ, 400 ਸਾਲ 'ਤੇ ਪੰਥ ਨੂੰ ਕੋਈ ਲੈ ਕੇ ਨਾ ਬੈਠਿਆ, ਹੁਣ 20 ਸਾਲਾਂ 'ਤੇ ਪਤਾ ਲੱਗ ਗਿਆ ਇਹਨਾਂ ਨੂੰ। ਅਤੇ ਜੇ ਕਾਲਜਾਂ ਦੇ ਬਨੌਟੀ ਪ੍ਰੋਫੈਸਰਾਂ ਹੀ ਪੰਥ ਦੀ ਚੜ੍ਹਦੀ ਕਲਾ ਕਰਨੀ, ਤਾਂ 400 ਸਾਲ 'ਚ ਕੋਈ ਕਾਲਜ ਕਲਗੀਧਰ ਨੇ ਤਾਂ ਖੋਲ੍ਹਿਆ ਨਹੀਂ। 1984 ਉਹ ਭਿੰਡਰਾਂ ਵਾਲੇ ਸ਼ੇਰ ਤੱਕ ਕੋਈ ਕਾਲਜ 'ਤੇ ਖੋਲ੍ਹਣ ਦੀ ਲੋੜ ਨਹੀਂ ਪਈ, ਉਦੋਂ ਤਾਂ ਇਕੱਲੇ ਇਕੱਲੇ ਸਿਰ 'ਤੇ ਖੱਟੀ ਦਸਤਾਰ ਸੋਭਦੀ ਸੀ, ਉਦੋਂ ਵੀ ਤਾਂ ਸਾਧਾਂ ਦਾ ਹੀ ਪ੍ਰਚਾਰ ਸੀ। ਬਾਬਾ ਜਰਨੈਲ ਸਿੰਘ ਕੌਣ ਸੀ, ਬਾਬਾ ਈਸ਼ਰ ਸਿੰਘ ਕੌਣ ਸੀ, ਸੰਤ ਅਤਰ ਸਿੰਘ ਕੌਣ ਸੀ? ਜੇ ਵਾਕਿਆ ਹੀ ਪੰਥ ਨੂੰ ਸਾਧਾਂ ਸੰਤਾਂ ਨੇ ਡੋਬਿਆ ਏ, ਅਤੇ ਜਦੋਂ ਸਾਧਾਂ ਸੰਤਾਂ ਦਾ ਪ੍ਰਚਾਰ ਚੱਲਦਾ ਸੀ, ਇਕੱਲੇ ਇਕੱਲੇ ਸਿਰ 'ਤੇ ਦਸਤਾਰ ਸੀ, ਜਦੋਂ ਦੇ ਅਖੌਤੀ ਪ੍ਰੋਫੈਸਰਾਂ ਹੱਥ ਡੋਰ ਆਈ ਹੈ, ਇਕੱਲੇ ਇਕੱਲੇ ਸਿਰ ਤੋਂ ਪੱਗਾਂ ਲੱਥੀਆਂ, ਤੁਸੀਂ ਵੇਖ ਲਓ ਆਪਣੇ ਇਲਾਕੇ ਵਿੱਚ। ਅਤੇ ਜਿਨ੍ਹਾਂ ਨੇ ਪੱਗਾਂ ਸਿਰ 'ਤੇ ਬਣਾਈਆਂ ਸੀ, ਉਹਨਾਂ ਫਿਰ ਮਹਾਂਪੁਰਸ਼ਾਂ ਬਾਬਾ ਜਰਨੈਲ ਸਿੰਘ ਵਰਗਿਆਂ ਪੱਗਾਂ ਲਈ ਸਿਰ ਵੀ ਦਿੱਤੇ ਨੇ। ਇਹਨਾਂ ਪ੍ਰੋਫੈਸਰਾਂ ਨੂੰ ਪੁੱਛੋ ਤੁਹਾਡੀ ਕੀ ਦੇਣ ਹੈ ਪੰਥ ਨੂੰ, ਕਦੇ ਸਿਰ ਦਿੱਤਾ ਤੁਸੀਂ? ਅਸਲੀ ਪ੍ਰੋਫੈਸਰਾਂ ਦੀ ਗੱਲ ਨਹੀਂ ਕਰਦਾ ਮੈਂ, ਜਿਹੜੇ ਅਸਲੀ ਨੇ ਉਹ ਆਪਣੀ ਵਿੱਦਿਆ ਨਾਲ ਗੁਰੂ ਨਾਲ ਜੋੜਦੇ ਨੇ। ਗੱਲ 8ਵੀਂ 10ਵੀਂ ਫੇਲ ਦੀ ਹੈ, 2 ਕੁ ਸਾਲਾਂ ਕੋਰਸ ਕਰਕੇ ਨਾ ਅੱਗੇ ਲਾ ਲੈਂਦੇ ਰਹੇ, ਆਹ ਪ੍ਰੋਫੈਸਰ ਸਾਹਿਬ ਨਵੇਂ ਪੈਦਾ ਹੋਏ, 17-20 ਵਰ੍ਹੇ ਪ੍ਰੋਫੈਸਰ ਬਣਦਿਆਂ ਲੱਗਦੇ, 2 ਸਾਲਾਂ 'ਚ ਪਤਾ ਨਹੀਂ ਕੌਣ ਬਣਾ ਦਿੰਦਾ ਇਹਨਾਂ ਨੂੰ। ਜੇ ਇਹਨਾਂ ਨੂੰ ਆਖੀਦਾ ਕਿਉਂ ਸ਼ੰਕੇ ਪੈਦਾ ਕਰਦੇ ਹੋ ਗੁਰੂ ਪਾਤਸ਼ਾਹ ਦੇ ਪ੍ਰਤੀ, ਜੇ ਤੁਹਾਨੂੰ ਸ਼ੰਕਾ ਆ ਉਹ ਵਿਚਾਰ ਕਰੀਏ, ਤਾਂ ਅੱਜ ਤੱਕ ਨਹੀਂ ਜੇ ਕੋਈ ਬੌੜਦਾ, ਅੱਜ ਤੱਕ ਨਹੀਂ ਜੇ ਕੋਈ ਸੰਗਤ ਵਿੱਚ ਸਾਹਮਣੇ ਬਹਿੰਦਾ। ਹਾਂ, ਵਿਚਾਰ ਕਰਨੀ ਚਾਹੁੰਦੇ ਨੇ ਪਰ ਫੋਨ 'ਤੇ, ਫਿਰ ਰਿਕਾਰਡਿੰਗ ਕਰਨਗੇ, ਫਿਰ ਕੱਟਣ ਵੱਢਣਗੇ, ਅਤੇ ਸੰਗਤ ਤੋਂ ਪਤਾ ਨਹੀਂ ਕਿਉਂ ਸੰਗ ਆਉਂਦੀ ਹੈ। ਜਦੋਂ ਇਹਨਾਂ 'ਚ ਸਟੇਜ 'ਤੇ ਬਹਿ ਕੇ ਨੋਟ ਇਕੱਠੇ ਕਰਕੇ ਲੈ ਕੇ ਜਾਂਦਾ, ਪੈਸੇ ਚੁੱਕਿਆ, ਤਾਂ ਸੰਗ ਆਉਂਦੀ ਨਹੀਂ ਇਹਨੂੰ ਸੰਗਤ ਅੱਗੇ। ਜਦੋਂ ਸੰਗਤ ਸਾਹਮਣੇ ਕਿਤੇ ਹੋ ਜਾਏ, ਉਹ ਵਿਚਾਰ ਕਰੀਏ ਭਾਈ, ਜੇ ਸਾਨੂੰ ਸ਼ੱਕ ਹੈ ਤੁਸੀਂ ਕੱਢ ਦਿਓ, ਇਹ ਤੁਹਾਨੂੰ ਸ਼ੱਕ ਅਸੀਂ ਕੱਢ ਦਿੰਦੇ, ਕੋਈ ਝਗੜਾ ਥੋੜ੍ਹੀ ਹੈ, ਸਿੱਖ ਵਿਚਾਰ ਤਾਂ ਕਰ ਹੀ ਸਕਦਾ ਨਾ, ਜੇ ਭਾਈ ਭਾਈ ਦੀ ਨਹੀਂ ਬਣਦੀ ਵਿਚਾਰ ਕਰੀਏ। ਤੁਸੀਂ 20 ਸਾਲ ਤੋਂ ਆਏ ਜੇ, ਅਸੀਂ ਸੰਪਰਦਾਵਾਂ 400 ਵਰ੍ਹੇ ਤੋਂ ਲੈ ਕੇ ਪ੍ਰਚਾਰ ਚੱਲ ਰਹੇ ਹਾਂ, ਚਲੋ ਸ਼ਾਇਦ ਤੁਹਾਡੇ ਨਾਲ ਸਿੱਖੀ ਜ਼ਿਆਦਾ ਪ੍ਰਫੁੱਲਤ ਹੋਵੇ, ਜਿਹੜਾ ਤੁਹਾਡੇ ਕੋਲ ਮੰਤਰ ਜੰਤਰ ਹੈ ਸਾਨੂੰ ਵੀ ਦੱਸ ਦਿਓ। ਬਾਣੀ 'ਤੇ ਤਰਕ, ਸਰੋਵਰ 'ਤੇ ਤਰਕ, ਹਰਿਮੰਦਰ ਸਾਹਿਬ 'ਤੇ ਤਰਕ, ਖੰਡੇ ਦੀ ਪੌਲ 'ਤੇ ਤਰਕ, ਇਤਿਹਾਸ 'ਤੇ ਤਰਕ, ਭੱਟਾਂ ਦੀ ਬਾਣੀ 'ਤੇ ਤਰਕ, ਦਸਮ ਬਾਣੀ 'ਤੇ ਤਰਕ, ਮੈਂ ਹੈਰਾਨ ਹਾਂ ਵੀ ਛੱਡਿਆ ਵੀ ਜੇ ਕੁਛ ਕਿ ਨਹੀਂ। ਲੋਕ ਤਾਂ ਕਹਿੰਦੇ ਨਾ ਭਾਪੇ ਦੇ ਪੱਲੇ ਕੱਖ ਬਣਾ ਹੋਵੇਗਾ, ਮੇਰੇ ਭਾਪੇ ਵਰਗਾ ਕਿਹੜਾ ਪਿੰਡ ਵਿੱਚ, ਇਹ ਕਿੱਦਾਂ ਦੇ ਕਾਕੇ ਹੋਏ ਜਿਹੜੇ ਕਹਿੰਦੇ ਸਾਡੇ ਭਾਪੇ ਦੇ ਗੁਰੂ ਦੇ ਪੱਲੇ ਕੱਖ ਨਹੀਂ ਹੈ, ਨਾ ਕਰਾਮਾਤ ਹੈ, ਨਾ ਤਾਕਤਾਂ ਨੇ, ਨਾ ਸਰੋਵਰ 'ਚ ਹੀ ਤਾਕਤ ਹੈ, ਨਾ ਹਰਿਮੰਦਰ ਸਾਹਿਬ 'ਚ ਹੀ ਤਾਕਤ ਹੈ, ਅਤੇ ਗੋਡੇ ਫੜ ਲਿਆ ਕਰੋ ਵੀ ਭਰਾਵਾ ਤੇਰੇ ਵਿੱਚ ਹੈਗੀ ਅਤੇ ਤੈਨੂੰ ਗੁਰੂ ਮੰਨ ਲੈਂਦੇ ਹਾਂ। ਐਂਦੇ ਉਹ ਡੇਰਿਆਂ 'ਤੇ ਬੜੇ ਜਾਂਦੇ ਲੋਕ, ਅਖੌਤੀ ਡੇਰਿਆਂ 'ਤੇ। ਅੱਛਾ, ਜਾਣ ਕਿਉਂ ਨਾ ਤੁਸੀਂ ਧਿਆਨ ਦਿਓ, ਉਹਨਾਂ ਦੇ ਝੂਠੇ ਗੁਰੂਆਂ ਦੇ ਪ੍ਰਚਾਰਕ ਇਹ ਦਾਅਵਾ ਪਏ ਕਰਦੇ ਨੇ ਸਾਡਾ ਬਾਬਾ ਕੰਨ 'ਚ ਫੂਕ ਮਾਰੇ ਤਾਂ ਰੋਗ ਦੂਰ ਹੁੰਦੇ ਨੇ, ਸਾਡਾ ਬਾਬਾ ਸਿਰ 'ਤੇ ਹੱਥ ਰੱਖੇ ਤਾਂ ਰੋਗ ਦੂਰ ਹੁੰਦੇ ਨੇ, ਸਾਡਾ ਬਾਬਾ ਜੋਤ ਵੀ ਵਿਖਾ ਦਿੰਦਾ।
ਅੱਖਾਂ 'ਚ ਘਸੁੰਨ ਦੇ ਛੱਡਦਾ 15 ਮਿੰਟ ਦੇ ਤੋਂ ਚਾਨਣ ਕੋਨਾ ਕੋਹ 'ਤੇ ਹੋਣਾ ਹੀ ਆ। ਉਹ ਜਦੋਂ ਧੁੰਦਲੀਆਂ ਜਿਹੀਆਂ ਹੋ ਜਾਂਦੀਆਂ ਅਤੇ ਕਮਲੇ ਲੋਕ ਕਰਨਗੇ ਉਹ ਬਾਬਾ ਜੀ ਨੇ ਜੋਤ ਵਿਖਾਤੀ ਹੈ ਇਹੋ ਜਿਹੀ, ਤਾਂ ਭਾਵੇਂ ਜਿੰਨੀ ਯਾਰ ਮਰਜ਼ੀ ਵਿਖਾ ਦਿਉ ਅੰਗੂਠੇ ਨਾ ਅੱਖ ਨਾ ਪਛੱਡੋ, ਜਦੋਂ ਖੋਲ੍ਹੇਗਾ ਧੁੰਦਲਾ ਜਿਹਾ ਹੋ ਜਾਣਾ, ਆਹਾ ਜੀ ਜੋਤ ਦੇ ਦਰਸ਼ਨ ਹੋ ਗਏ, ਹੱਦ ਹੋਈ ਪਈ ਹੈ। ਕੰਨਾਂ 'ਚ ਫੂਕਾਂ ਮਾਰਦੇ ਨੇ, ਜੋਤਾਂ ਵਿਖਾਉਂਦੇ ਨੇ, ਤਨ ਦੇ ਕਹਿੰਦੇ ਅਸੀਂ ਰੋਹ ਘਰ ਲੈਂਦੇ ਹਾਂ। ਅੱਛਾ ਹੁਣ ਦੱਸਿਓ, ਅਖੌਤੀ ਪ੍ਰਚਾਰਕ ਹੀ ਅਗਰ ਗੁਰੂ ਘਰ ਰੌਣਕ ਘਟਦੀ ਹੈ ਤਾਂ ਜ਼ਿੰਮੇਵਾਰ ਨੇ, ਕਾਰਨ ਕੀ ਹੈ? ਤੁਸੀਂ ਆਏ ਜੇ ਕਥਾ ਸੁਣਨ, ਮੇਰੀ ਵਡਿਆਈ ਨਹੀਂ ਗੁਰੂ ਅਰਜਨ ਸਾਹਿਬ ਦੀ ਵਡਿਆਈ ਸੁਣਨ। ਮੈਂ ਤੁਹਾਨੂੰ ਕਹਿ ਦੇਵਾਂ, ਗੁਰੂ ਅਰਜਨ ਸਾਹਿਬ ਦੇ ਪੱਲੇ ਕੱਖ ਨਹੀਂ, ਸਿੱਧੇ ਜਿਹੇ ਅਲਫਾਜ਼ ਨੇ। ਮੈਂ ਤੁਹਾਨੂੰ ਕਹਿ ਦੇਵਾਂ, ਸ਼ਬਦ ਗੁਰੂ ਨੂੰ ਗੁਰੂ ਮੰਨੋ, ਪਰ ਗੁਰੂ ਅਰਜਨ ਸਾਹਿਬ ਵਿੱਚ ਕਰਾਮਾਤ ਨਹੀਂ, ਸਰੋਵਰ ਵਿੱਚ ਕਰਾਮਾਤ ਨਹੀਂ, ਹਰਿਮੰਦਰ ਸਾਹਿਬ ਵਿੱਚ ਕਰਾਮਾਤ ਨਹੀਂ। ਤੁਸੀਂ ਕਹਿਣਾ ਬਾਬਾ ਫਿਰ ਇੱਥੇ ਅੰਬ ਲੈਣ ਆਏ, ਅਸੀਂ ਚੱਲੇ ਹੀ ਉਹ ਫਲਾਣੇ ਸਾਧ ਦੇ ਡੇਰੇ। ਉਹਨਾਂ ਦੇ ਪ੍ਰਚਾਰਕ ਕਹਿੰਦੇ ਨੇ ਸਾਡਾ ਬਾਬਾ ਤਾਂ ਕਰਾਮਾਤੀ ਬੜਾ, ਸਾਡਾ ਬਾਬਾ ਤਾਂ ਦੁੱਖ ਹਰ ਲੈਂਦਾ, ਗਰੀਬੀ ਕੱਟ ਦਿੰਦਾ, ਅਤੇ ਤੁਹਾਡਾ ਗੁਰੂ ਅਰਜਨ ਸਾਹਿਬ ਤਾਂ ਕੁਛ ਕਰਦਾ ਨਹੀਂ ਹੈ। ਅਤੇ ਜਿਹੜੇ ਸ਼ਬਦ ਗੁਰੂ ਦਾ ਧੋਖਾ ਦਿੱਤਾ ਜਾ ਰਿਹਾ ਉਹਦੇ 'ਚ ਸਾਫ਼ ਲਿਖਿਆ ਹੈ ਕਿ ਤਮੁੱਖ ਗੁਰਸਾ ਲਾਹੀਐ ਕਰਨ ਕਾਰਨ ਸਮਰੱਥ। ਗੁਰੂ ਵਿੱਚ ਇੰਨੀ ਤਾਕਤ ਹੈ, ਸਿੱਖਾ ਸ਼ਰਧਾ ਰੱਖ ਕੇ ਆ ਅਤੇ ਸਹੀ ਰੋਗ ਵੀ ਹਰ ਲਵੇਗਾ, ਸੋਗ ਵੀ ਹਰ ਲਵੇਗਾ, ਦੁੱਖ ਦਲਿੱਦਰ ਵੀ ਹਰ ਲਵੇਗਾ। ਅਤੇ ਜਿਹੜੇ ਉਹ ਬਨਾਉਟੀ ਸਾਧ ਉਹ ਅਖੌਤੀ ਗੁਰੂ ਬਣੇ ਕਹਿੰਦੇ ਨੇ ਸਾਡਾ ਬਾਬਾ ਸਾਰੇ ਰੋਗ ਹਰਦਾ ਹੈ, ਉਹਨਾਂ ਨੂੰ ਪੁੱਛੋ ਤੁਹਾਡੇ ਬਾਬੇ ਕੋਲੋਂ ਕਾਮ ਤਾਂ ਹਰਿਆ ਨਾ ਗਿਆ, ਆਪ ਵੀ ਤਾਂ ਕਾਮ ਕਰਕੇ ਹੀ ਇਹੋ ਜਿਹਿਆਂ ਦੀ ਬੇੜੀ ਡੁੱਬੀ ਹੈ। ਆ ਪਿੱਛੇ ਜੇ ਡੁੱਬੀ ਕਿ ਨਹੀਂ, ਇੱਕ ਗੈਰ ਇਸਤਰੀਆਂ ਦਾ ਸੰਗ ਕਰਕੇ ਹੀ ਬੇੜੀ ਡੁੱਬੀ ਹੈ, ਅਤੇ ਜਿਹੜਾ ਆਪ ਕਾਮੀ ਹੈ ਤੇਰਾ ਰੋਗ ਕਾਮ ਦਾ ਕਿੱਥੋਂ ਹਰ ਲਵੇਗਾ। ਕਰਨੀ ਤੇ ਬਾਪੂ ਦੀ ਵਡਿਆਈ ਸੀ ਵੀ ਸਾਡੇ ਬਾਪੂ ਦੇ ਦਰ ਤੇ ਰੌਣਕਾਂ ਲੱਗਣੇ, ਨਾ ਕਹਿਤਾ ਬਾਪੂ ਦੇ ਪੱਲੇ ਹੀ ਕੱਖ ਨਹੀਂ ਸਾਡੇ, ਤੇ ਜਾਂ ਇਹ ਸਾਬਤ ਕਰ ਦੇਣ ਗੁਰੂ ਗ੍ਰੰਥ ਸਾਹਿਬ ਚੋਂ ਵੀ ਗੁਰੂ ਅਰਜਨ ਸਾਹਿਬ ਕੋਲ ਕਰਾਮਾਤ ਹੈ ਨਹੀਂ, ਗੁਰੂ ਅਰਜਨ ਸਾਹਿਬ ਹਰਿਮੰਦਰ ਸਾਹਿਬ ਦੁੱਖ ਨਹੀਂ ਕੱਟ ਸਕਦੇ। ਅਰਥ ਵੇਖੋ ਕਿੱਦਾਂ ਕਰਦੇ। ਅੱਛਾ ਨਹੀਂ ਨਹੀਂ ਇੱਥੇ ਕੰਨ ਦਾ ਮਤਲਬ ਨੱਕ ਲਿਖਿਆ, ਸੂਖਸ਼ਮ ਅਰਥ ਲੈ ਜਾਂਦੇ ਨੇ, ਹੁਣ ਧਿਆਨ ਦਿਓ। ਜੇ ਆ ਕੀ ਹੈ ਨਾ, ਰਾਮਦਾਸਪੁਰ ਲਿਖਿਆ, ਨਹੀਂ ਨਹੀਂ ਰਾਮਦਾਸਪੁਰ ਤੇ ਜੀ ਉਹ ਸਤਸੰਗ ਨੂੰ ਕਹਿੰਦੇ ਆ। ਮੈਂ ਹੈਰਾਨ ਰਹਿ ਗਿਆ, ਇਤਿਹਾਸ ਤੂੰ ਪੜ੍ਹਿਆ ਆਉਂਦਾ ਤੈਨੂੰ ਸਮਝ ਲੱਗ ਜਾਂਦੀ ਵੀ ਗੁਰੂ ਅਰਜਨ ਸਾਹਿਬ ਨੇ ਅੰਮ੍ਰਿਤਸਰ ਦਾ ਨਾਮ ਰਾਮਦਾਸਪੁਰ ਰੱਖਿਆ, ਅਤੇ ਜਿਹੜੇ ਸ਼ਬਦ 'ਚ ਰਾਮਦਾਸਪੁਰ ਦੀ ਗੱਲ ਹੋ ਰਹੀ ਹੈ, ਨੱਕ ਨੂੰ ਨੱਕ ਕਹਿਣਾ ਤਾਂ ਸਾਫ਼ ਹੀ ਹੈ, ਪਤਾ ਹੈ। ਅਤੇ ਬਾਣੀ ਵਿੱਚ ਕਹਿਣਗੇ ਨਾ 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 ਨੱਕ ਨਹੀਂ, ਕੰਨ ਲਿਖਿਆ ਹੈ ਅਤੇ ਕੰਨ ਨੂੰ ਨੱਕ ਸੰਬੋਧਿਤ ਕਰਨਾ ਹੈ। ਰਾਮਦਾਸਪੁਰ ਨੂੰ ਸਤਸੰਗ ਕਹਿਣਾ ਹੈ, ਅਤੇ ਜਿਹੜਾ ਸਿੱਧਾ ਨਾਂ ਗੁਰੂ ਅਰਜਨ ਸਾਹਿਬ ਨੇ ਰੱਖਿਆ ਉਹ ਅਰਥ ਨਹੀਂ ਇਹਨਾਂ ਨੂੰ ਸਮਝ ਆਉਂਦੇ। ਮੁਸ਼ਕਿਲ ਕੀ ਹੈ ਵੀ ਕਿਤੇ ਅਖੌਤੀ ਸਾਧਾਂ ਦੇ ਡੇਰਿਆਂ 'ਚੋਂ ਆਹ ਜਿਹੜੇ ਆਪ ਗੁਰੂ ਬਣੇ ਆ ਉਹਨਾਂ ਨੂੰ ਅਖੌਤੀ ਡੇਰਾ ਕਹਿੰਦਾ ਮੈਂ। ਜਿਹੜਾ ਗੁਰੂ ਘਰਾਂ ਡੇਰਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਖੰਡੇ ਦੀ ਪੌਲ ਛਕਾਈ ਜਾਂਦੀ ਹੈ, ਉੱਥੇ ਅਸੀਂ ਜਾਣਾ ਹੈ, ਸਿੱਖੀ ਦੇ ਪ੍ਰਚਾਰ ਵਿੱਚ ਹਿੱਸਾ ਲੈਣਾ ਹੈ, ਜਿਹੜਾ ਆਪ ਗੁਰੂ ਬਣ ਕੇ ਬੈਠਾ ਹੈ ਰੱਬ ਦਾ ਵਾਸਤਾ, ਜੇ ਆਪ ਵੀ ਡੁੱਬੇਗਾ ਤੁਹਾਨੂੰ ਵੀ ਡੁੱਬੇਗਾ, ਸਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਹੋਰ ਕੋਈ ਨਹੀਂ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਤੁਹਾਡੇ ਹਰਿਮੰਦਰ ਸਾਹਿਬ ਵਿੱਚ ਬਰਕਤਾਂ ਕੀ ਨੇ ਧਿਆਨ ਦਿਓ। ਡਿੱਠਾ ਸਭੈ ਥਾਵ ਨਹੀਂ ਤੁਦ ਜਿਹੇ ਆ, ਕਿਹਦੇ ਵਰਗਾ? ਹੁਣ ਸਵਾਲ ਪੈਦਾ ਹੋਇਆ ਵੀ ਕਿਹੜੇ ਥਾਂ ਦੀ ਗੱਲ ਕਰਦੇ ਹੋ, ਉਹ ਕਿਹੜਾ ਥਾਂ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ? ਆਈ ਹੈਵ ਸੀਨ ਆਲ ਦਾ ਪਲੇਸਿਸ, ਇੰਗਲਿਸ਼ ਵਿੱਚ ਅਰਥ ਕਰ ਦੇਵਾਂ, ਇੰਗਲਿਸ਼ ਵਿੱਚ ਮੈਂ ਤਾਂ ਕਰ ਦੇਵਾਂ ਕਿਤੇ ਇਹ ਨਾ ਸਮਝਿਓ ਵੀ ਸ਼ਰਧਾ ਵਿੱਚ ਹੀ ਗੱਲ ਕੀਤੀ ਜਾ ਰਹੀ ਹੈ। ਇੰਗਲਿਸ਼ ਦੇ ਟੀਕੇ ਦੀ ਗੱਲ ਕਰ ਦੇਵਾਂ, ਜਿਹੜੇ ਅਸਲ ਪ੍ਰੋਫੈਸਰ ਵਿਦਵਾਨ ਨੇ ਉਹਨਾਂ ਕੀ ਅਰਥ ਕੀਤੇ ਨੇ ਇਸ ਪੰਕਤੀ ਦੇ, ਅਤੇ ਜਿਹੜੇ ਸਾਡੇ ਬਣੇ ਆ ਨਕਲੀ ਜਿਹੇ ਪ੍ਰੋਫੈਸਰ ਨੇ ਇਹਨਾਂ ਦੇ ਅਰਥ ਸੁਣਿਓ ਕਿਤੇ। ਇਹਨਾਂ ਸਰੋਵਰ ਵੀ ਸਤਸੰਗ ਨੂੰ ਬਣਾਤਾ, ਇਹਨਾਂ ਰਾਮਦਾਸਪੁਰ ਵੀ ਸਤਸੰਗ ਨੂੰ ਬਣਾਤਾ, ਅਤੇ ਜਿਹੜਾ ਅਸਲੀ ਹੈ ਉਹਦਾ ਨਾਂ ਨਹੀਂ ਲੈਣਾ ਚਾਹੁੰਦੇ, ਕਿਤੇ ਉੱਥੇ ਰੌਣਕਾਂ ਹੋਰ ਨਾ ਵੱਧ ਜਾਣ। ਪਰ ਇੱਕ ਖੇਡ ਵੇਖੋ ਰੱਬ ਦੀ, ਜਿੰਨਾ ਸ਼੍ਰੀ ਹਰਿਮੰਦਰ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਹੇਮਕੁੰਡ ਸਾਹਿਬ ਦੇ ਉਲਟ ਬੋਲਦੇ ਨੇ, ਅੱਜ ਤੋਂ 5 ਸਾਲ ਪਹਿਲਾਂ ਉੱਥੇ 5 ਮਿੰਟਾਂ 'ਚ ਨਤਮਸਤਕ ਹੋ ਕੇ ਮੱਥਾ ਟੇਕੀਦਾ ਸੀ, ਅੱਜ 4-4 ਘੰਟੇ ਲੈਣਾ 'ਚ ਲੱਗਣਾ ਪੈਂਦਾ। ਉਹ ਨਾਸਤਿਕ ਬੰਦਿਆ, ਲੱਖ ਤੋਂ ਸਿੱਖ ਜਗਤ ਨੂੰ ਮਕਾਉਣ ਦੀ ਗੱਲ ਕਰੇ, ਪਰ ਵੇਖ ਰੌਣਕਾਂ 'ਤੇ ਮੇਲੇ ਵੱਧ ਹੀ ਲੱਗਦੇ ਨੇ ਗੁਰੂ ਰਾਮਦਾਸ ਦੇ ਦਰ ਉੱਤੇ।
ਗੇਂਦ ਨੂੰ ਜਿੰਨਾ ਮਰਜ਼ੀ ਜ਼ੋਰ ਦੀ ਮਾਰ, ਇਹਦਾ ਇਹਨੇ ਦੋਹਰੀ ਤਾਕਤ ਨਾਲ ਵਾਪਸ ਪਰਤਣਾ ਹੈ। ਤੂੰ ਦਸਮ ਦੀ ਨਿੰਦਾ ਕੀਤੀ, ਅੱਜ ਕੱਲੀ ਕੱਲੀ ਜ਼ੁਬਾਨ 'ਤੇ ਦਸਮ ਦੀ ਬਾਣੀ ਚੱਲ ਰਹੀ ਹੈ। ਤੂੰ ਹਰਿਮੰਦਰ ਸਾਹਿਬ ਨੂੰ ਮਾੜਾ ਆਖਿਆ, ਅੱਜ ਚਾਰ ਚਾਰ ਘੰਟੇ ਲਾਈਨ ਵਿੱਚ ਲੱਗਣਾ ਪੈਂਦਾ, ਨਹੀਂ ਤਾਂ 5 ਸਾਲ ਪਹਿਲਾਂ 5 ਮਿੰਟਾਂ 'ਚ ਮੱਥਾ ਟੇਕ ਲਈਦਾ ਸੀ। ਤੂੰ ਹੇਮਕੁੰਡ ਸਾਹਿਬ 'ਤੇ ਤਰਕ ਸਾਧੀ ਹੈ, ਉਹ ਗੱਲ ਹੀ ਮੁੱਕ ਗਈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੋ ਹਵਾ। ਤਾਂ ਤੁਸੀਂ ਕੀ ਕਰਨਾ? ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁੱਕ ਲਾਵਾ। ਅਤੇ ਹੇਮਕੁੰਡ ਸਾਹਿਬ ਤੋਂ ਕੀ ਤੰਗੀ ਹੈ? ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਹੈ, ਕਿਸੇ ਪੱਥਰ ਦੀ ਮੂਰਤੀ ਪਈ ਹੈ ਵੀ ਨਹੀਂ ਜਾਣਾ ਸੀ? ਹਰਿਮੰਦਰ ਸਾਹਿਬ ਵੀ ਉਹੀ ਪ੍ਰਕਾਸ਼ ਹੈ, ਇੱਥੇ ਵੀ ਉਹੀ ਪ੍ਰਕਾਸ਼ ਹੈ। ਕਿਉਂ ਆਉਂਦੇ ਜੇ ਨੱਕ ਰਗੜਨ? ਕਿਉਂ ਜੀ? ਕਿਉਂਕਿ ਸਿੱਖ ਦਾ ਧਰਮ ਹੈ ਲੈ ਧੂੜ ਮੁੱਖ ਲਾਵਾ। ਜਿੱਥੇ ਗੁਰੂ ਬਹਿ ਜਾਵੇ, ਉਹਦੇ ਚਰਨਾਂ ਦੀ ਧੂੜੀ, ਉਹਦੇ ਦਰ ਦੀ ਧੂੜੀ ਮੱਥੇ ਲਾਉਣੀ ਹੈ, ਉਹਦੇ ਚਰਨਾਂ ਵਿੱਚ ਝੁਕਣਾ ਹੈ। ਕਿਹੜਾ ਉਹ ਥਾਂ ਹੈ ਜਿਹਦੇ ਵਰਗਾ ਦੁਨੀਆਂ ਵਿੱਚ ਕੋਈ ਹੈ ਨਹੀਂ ਹੈ? ਡਿੱਠ ਹੈ ਸਭੈ ਥਾਵ ਨਹੀਂ ਤੁਦ ਜਿਹੇ ਆਈ ਹੈਵ ਆਖਣ ਲੱਗੇ, ਆਈ ਹੈਵ ਸੀਨ ਆਲ ਦਾ ਪਲੇਸਿਸ, ਹਾਉ ਐਵਰ ਦੇਅਰ ਇਜ਼ ਨਨ ਲਾਈਕ ਦਿਸ। ਬੜੇ ਗੁਰਦੁਆਰੇ ਵੇਖੇ, ਬੜੇ ਮੰਦਰ ਮਸਜਿਦਾਂ ਵੇਖੇ, ਪਰ ਇਹਦੇ ਵਰਗਾ ਹੋਰ ਕੋਈ ਨਹੀਂ ਹੈ ਦੁਨੀਆਂ 'ਤੇ। ਸਾਰੇ ਸ਼ੋਭਨੀਕ ਨੇ। ਵੇਖੋ, ਹਿੰਦੂ ਵੀਰਾਂ ਲਈ ਮੰਦਰ ਦੀ ਵਡਿਆਈ ਹੈ, ਇਸਲਾਮ ਲਈ ਮਸਜਿਦ ਦੀ ਹੈ, ਅਤੇ ਸਾਡੇ ਲਈ ਗੁਰਧਾਮ। ਮੈਂ ਪੁੱਛਿਆ, ਗੁਰੂ ਗ੍ਰੰਥ ਸਾਹਿਬ ਇਹਦੀ ਵਡਿਆਈ ਜ਼ਿਆਦਾ ਕਿਉਂ ਹੈ? ਕਹਿੰਦੇ, ਬਾਕੀ ਜਿੰਨੇ ਵੀ ਗੁਰੂ ਘਰ ਬਣਾਏ ਨੇ ਸੰਗਤੋਂ, ਤੁਸੀਂ ਬਣਾਏ ਨੇ, ਸ਼ੋਭਾ ਹੈ ਉਹਨਾਂ ਦੀ ਵੀ, ਪਰ ਇਹਦੀ ਵਿਲੱਖਣਤਾਈ ਇਹ ਹੈ, ਇਹ ਆਮ ਸਾਡੇ ਵਰਗੇ ਮਾਮੂਲੀ ਬੰਦਿਆਂ ਨੇ ਨਹੀਂ ਬਣਾਇਆ। ਕਿਹਨੇ ਬਣਾਇਆ ਜੀ? ਬਦੋ ਪੁਰਖ ਵਿਧਾਤੇ ਤਾਂ ਤੂੰ, ਲੋਰਡ ਹਿਮਸੈਲਫ ਆਖਣ ਲੱਗੇ, ਲੋਰਡ ਦਾ ਕ੍ਰੀਏਟਰ ਐਂਡ ਹੀ ਇਸਟੈਬਲਿਸ਼ ਦੀ, ਉਹ ਖੁਦਾ ਨੇ ਖੁਦ ਹੱਥੀਂ ਗੁਰੂ ਅਰਜਨ ਬਣ ਕੇ ਹਰਿਮੰਦਰ ਸਾਹਿਬ ਬਣਾਇਆ ਏ, ਸਾਡੇ ਬਣਾਏ, ਅਤੇ ਗੁਰੂ ਅਰਜਨ ਸਾਹਿਬ ਦੇ ਬਣਾਏ ਗੁਰਧਾਮ ਵਿੱਚ ਇੰਨਾ ਕੁ ਰੰਚਕ ਮਾਤਰ ਅੰਤਰ ਹੈ। ਫਿਰ ਪੜ੍ਹਦੇ ਹੋ, ਡਿੱਠ ਹੈ ਸਭ ਹੈ ਥਾਵ ਨਹੀਂ ਤੁਦ, ਉਹਦੇ ਵਰਗਾ ਕੋਈ ਹੋ ਨਹੀਂ ਸਕਦਾ, ਕਿਉਂਕਿ ਗੁਰੂ ਅਰਜਨ ਵਰਗਾ ਕੋਈ ਹੈ ਨਹੀਂ ਹੈ ਦੁਨੀਆਂ 'ਤੇ ਜਿਹਨੇ ਉਹ ਬਣਾਇਆ ਹੈ। ਖੈਰ, ਅੱਗੇ ਆ ਜਾਓ ਵੀ ਕਿੱਥੋਂ ਦੀ ਗੱਲ ਹੋ ਰਹੀ ਹੈ। ਬਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਅੱਗੇ ਆਓ, ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ। ਰਾਮਦਾਸਪੁਰ ਉਸ ਨਗਰ ਦਾ ਨਾਮ ਹੈ ਜਿੱਥੇ ਹਰਿਮੰਦਰ ਸਾਹਿਬ ਬਣਿਆ ਹੈ। ਅੰਮ੍ਰਿਤ ਸਰੋਵਰ ਕਰਕੇ ਪ੍ਰਸਿੱਧ ਜ਼ਿਆਦਾ ਸ਼੍ਰੀ ਅੰਮ੍ਰਿਤਸਰ ਹੋ ਗਿਆ, ਪਰ ਅਸਲ ਨਾਮ ਰਾਮਦਾਸਪੁਰ ਹੀ ਹੈ ਉਹਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਵੀ ਵਸਦੀ ਸਗਨ ਅਪਾਰ, ਉੱਥੇ ਨਾ ਸੰਘਣੀ ਜੀ ਆਬਾਦੀ ਹੈ, ਰਸ਼ ਬੜਾ ਹੁੰਦਾ, ਅਤੇ ਅੱਜ ਵੀ ਵੇਖ ਲਓ ਤੁਸੀਂ ਅੰਮ੍ਰਿਤਸਰ, ਕਿਉਂਕਿ ਲਾਹੌਰ ਦਿੱਲੀ ਇਹ ਮੇਨ ਅੱਡੇ ਸਨ ਮੁਗਲਾਂ ਦੇ, ਇਹ ਲਾਂਘਾ ਅੰਮ੍ਰਿਤਸਰ ਥਾਣੀ ਸੀ। ਇਹ ਤੁਸੀਂ ਬਿਜ਼ਨਸ ਦੀ ਅੱਖ ਨਾਲ ਵੇਖੋ, ਸਾਰੀ ਟਰੇਡ ਜਿਹੜੀ ਹੈ, ਦੇਣ ਲੈਣ ਸਾਰਾ ਇਸ ਰਸਤੇ ਚੱਲਦਾ ਸੀ। ਅੰਮ੍ਰਿਤਸਰ ਇਉਂ ਸੀ ਜਿਵੇਂ ਅੱਜ ਕੱਲ੍ਹ ਬੋਂਬੇ ਦਿੱਲੀ ਵਰਗੇ ਸ਼ਹਿਰ ਨੇ। ਵਸਦੀ ਸਗਨ ਅਪਾਰ, ਉਹ ਬੜੀ ਸੰਘਣੀ ਵਸੋ ਹੈ ਰਾਮਦਾਸਪੁਰ। ਕਿੱਥੋਂ ਦੀ ਜੀ? ਮਹਾਰਾਜੇ ਕਿੱਥੋਂ ਬਾਰੇ ਕਿਹਾ ਡਿੱਠੇ ਸਭੇ ਥਾ? ਕਹਿੰਦੇ ਰਾਮਦਾਸਪੁਰ ਦੇ ਬਾਰੇ ਤੁਹਾਨੂੰ ਆਖਿਆ ਹੈ। ਅੱਛਾ, ਉੱਥੇ ਕੀ ਹੁੰਦਾ ਜੀ? ਹਰ ਹਾਂ ਨਾਨਕ ਕਸਮਲ ਜਾਹੇ ਨਾਇਆ ਰਾਮਦਾਸ ਸਰ। ਉਹ ਗੁਰੂ ਰਾਮਦਾਸ ਦੇ ਨਾਮ ਦਾ ਅੰਮ੍ਰਿਤ ਸਰੋਵਰ ਹੈ, ਕਿਤੇ ਇਸ਼ਨਾਨ ਕਰ ਲਓ ਅਤੇ ਉੱਥੋਂ ਪਾਪ ਧੋ ਦਿੰਦਾ ਹੈ ਤੁਹਾਡੇ। ਕਿਉਂ ਜੀ? ਕਿਉਂਕਿ ਮਾਮੂਲੀ ਪਾਣੀ ਨਹੀਂ ਹੈ ਉਹ। ਦਿਨ ਰਾਤ ਜਿੱਥੇ ਕੀਰਤਨ ਹੋ ਰਿਹਾ ਹੈ, ਖੁਦਾ ਦੀ ਕੀਰਤੀ ਹੋ ਰਹੀ ਹੈ, ਪਾਣੀ ਵਿੱਚ ਵੀ ਛੋਟੇ ਛੋਟੇ ਜੀਵ ਜੰਤੂ ਬੈਕਟੀਰੀਆ ਆਉਂਦੇ ਨੇ ਜਿਨ੍ਹਾਂ ਦੇ ਆਸਰੇ ਹੈ ਪਾਣੀ। ਜਦੋਂ ਰੱਬ ਦੇ ਬੋਲ ਉਹ ਵੀ ਸੁਣਦੇ ਨੇ ਜੀਵ ਜੰਤੂ, ਉਹਨਾਂ ਵਿੱਚ ਵੀ ਬਰਕਤ ਆਉਂਦੀ ਹੈ, ਉਹ ਜਲ ਵੀ ਪਵਿੱਤਰ ਹੋ ਜਾਂਦਾ ਹੈ। ਹੁਣ ਤਾਂ ਸਾਇੰਸ ਨੇ ਸਾਬਤ ਕਰ ਦਿੱਤਾ, ਕਿਤੇ ਯੂਟਿਊਬ 'ਤੇ ਜਾ ਕੇ ਪਾਣੀ ਦੇ ਉੱਤੇ ਬੜੀਆਂ ਬੜੀਆਂ ਰਿਸਰਚਾਂ ਪਈਆਂ ਨੇ, ਲੋੜ ਹੀ ਨਹੀਂ ਨੇ ਕਿਸੇ ਦੀ ਸੁਣਨ ਦੀ। ਕਿਤੇ ਪੜ੍ਹਿਓ ਰਿਸਰਚ ਪਾਣੀ ਦੇ ਵਿਸ਼ੇ ਉੱਤੇ, ਤੁਹਾਨੂੰ ਬੜਾ ਕੁਝ ਉੱਥੇ ਲੱਭੇਗਾ ਵੀ ਕੀ ਬਰਕਤਾਂ ਨੇ, ਸ਼ੁੱਧ ਪਾਣੀ ਵਿੱਚ ਕੀ ਬਰਕਤਾਂ ਨੇ, ਰੱਬ ਦੇ ਬੋਲ ਜਿੱਥੇ ਗੂੰਜਦੇ ਨੇ ਉੱਥੇ ਕੀ ਬਰਕਤਾਂ ਨੇ। ਜੇ ਮੁਰਝਾਇਆ ਬੰਦਾ ਬਾਣੀ ਸੁੜ ਕੇ ਖੇੜੇ ਵਿੱਚ ਆ ਜਾਂਦਾ ਹੈ, ਅਤੇ ਪਾਣੀ ਵੀ ਤਾਂ ਜੋਨ ਹੀ ਹੈ ਨਾ, ਜਿਹ 'ਚ ਛੋਟੇ ਛੋਟੇ ਬੈਕਟੀਰੀਆ ਜੀਵ ਜੰਤੂ ਨੇ।
सरोवर ते पानी ते तर्क ओ करदा है जिन्हें पढ़ाई नहीं कीती, जिन्हें थोड़ी बहुती साइंस पढ़ी है उन्हूं समझ लग सकती है भी यह विशा कैसा है। समझो ध्यान नाल, महाराज ओ की है किहदी गल करदे हो? गुरु ग्रंथ साहिब सच्चे पातशाह कहिंदे गल किहदी करनी है? रामदासपुर की गल कीती है ते रामदासपुर विच गुरु रामदास पातशाह दे नाम दा सरोवर है, ओ दुखां दलिद्रां नूं कट्टण वाला है, बरकतां बख्शण वाला है। ते जिहड़े कह दिंदे ने ना भी ओह पाणी दे सरोवर ते पाणी दी किल्लत करके बणाए ने, ते फिर पिंडां च खूह बड़े सी, पातशाह ने बड़िया पिंडां विच खूह लवा के दित्ते सी शनान पान करन नूं। सरोवर केवल नहाउण दा जरिया नहीं, एक तो यदा पक्ष इं लिया जाता सभे जातां दे लोग कट्ठे शनान करदे सन, मन तन नूं हरियां करन वाले आए। ये जिहड़ा जल सी बाणी दे प्रताप नाल अमृती बनिया पिया है, रोगां नूं हरन वाला है। गुरु ग्रंथ साहिब ने कहा, मैं थोड़ी कहा हुण, हाँ इहदा अंतरी वर्थ करना तो इदां कर लो रामदास सरोवर दा सतसंग, पर तुसी अंतरी वर्थ करके ये नहीं कट सकते भी सामने सरोवर नहीं है, वो तो सीधे अखर वरते ने। दीन दुनिया के मालिक कहिंदे वेख जदों श्री रामदास पातशाह दे इस महान सरोवर दे विच चुभी लावे ते जे किते गुरु रामदास रीझ पिया ना तेरे ते खुश हो गया, हरे हां नानक कसम लजाए नहाया रामदास सर तेरे, हां हां तेरे सारे ही पाप हर सकदा है, तन नूं हरियां भरियां कर सकदा है। पर याद रखी शनान ते कर लिया, उधर बाणी भी सुननी है, अंदर गुरु ग्रंथ साहिब दे दिदारे करके मन दा शनान भी बाणी नाल कराउणा है। पाणी विच भी बाणी वसी अमृत बन गया, तेरे अंदर भी बाणी वसे ते तेरा भी जीवन अमृत बन जावे, ऐसी बख्शिश है उहदी। गुरु ग्रंथ साहिब कहिंदे मेरी ध्यान नाल गल सुनो, वंस सिंस आर वॉश्ड ऑफ, तेरे सारे ही पाप लै जाणगे। ते किसी ने पूछया जी किदां, बाय बाथिंग इन द टैंक ऑफ रामदास, ये इंग्लिश प्रोफेसर दे असली अर्थ ने। पूछ लिया करो जे कोई आखे असीं प्रोफेसर हां, डिग्री बारे पूछ लिया करो भी लियाओ विखा दो किहड़ी डिग्री तुहाडे कोल, आ डिग्री है तुहाडे कोल भी गुरु तो दूर करना है, गुरु की ताकत नूं घट करके विखाउणा, गुरु के सरोवरां दी निंदा करनी, गुरु के खंडे दी पौल दी शान दे उल्ट बोलना, गुरु दे बाहूबल दे उल्ट बोलना, गुरु दी करनी ते भरोसा ना करना। की ये प्रोफेसरी रह गई है? प्रोफेसरी मैं दसना तुहानू की है, तुहाडे कोल है विद्या, जिहड़े टुटे ने विद्या नाल जुड़ो। क्यों जी? विद्या विचारी तां परोपकारी, विद्या तोड़न लई नहीं हुंदी, विद्या जोड़न लई है, विद्या नाल जोड़िया जांदा है। ऐ गुरु रामदास तेरे दर ते जिहड़ा श्री हरिमंदर साहिब बनाया है जां तेरे ताल नूं पक्का कराया है गुरु अर्जन साहिब ने, ये असीम देण है असीम सिख जगत नूं। तुसीं महान कोश नूं पढ़िओ, रामदासपुर की है, उत्थे जिक्र मिलेगा जी रामदासपुर श्री अमृतसर दा पुराना नाम है, गुरु अर्जन साहिब ने श्री रामदासपुर रखिया सी। तुसीं एक विद्वान महापुरश नूं पढ़ लो, डॉक्टर गुरचरण सिंह नूं पढ़ियो, उन्होंने एक अर्थां दा स्टीक बनाया है, औखे औखे लफाजां दे अर्थ, उन्होंने पुछियो भी भाई जी इहदा की अर्थ है, वह कहिंदे अमृतसर दा पुराना नाम। पंक्ति पढ़ा केरी वरतदे ने, वसदी सगन अपार अनूप रामदासपुर, उन्होंने भी यही वचन किए ने। हुण आओ उन्होंने पुछिए भी रामदासपुर ते हो गया रामदास सर की है? महान कोश ने भी रामदास सर किया जिहड़ा श्री अमृतसर विखे अमृत दा सरोवर है। हुण आओ अगे आपां डॉक्टर गुरचरण सिंह नूं, असली डॉक्टर नूं पुछिए। डॉक्टर बनने लई बड़ा समां लगदा है, तुहानूं पता है, दीन दुनिया दे मालक दे चरणां दे भौरे डॉक्टर गुरचरण सिंह नूं पुछो रामदास सर की है, वह कहिंदे श्री गुरु रामदास जी दा पवित्र सरोवर। एडे एडे विद्वान, एडे एडे बड़े बड़े डॉक्टर जो इतिहास विच दावा है उदे नाल सहमत ने,
ਤੇ ਜਿਹੜੇ ਸਹਿਮਤ ਨਹੀਂ ਹੋ ਰਹੇ ਉਹਨਾਂ ਨੂੰ ਪੁੱਛਿਆ ਕਰੋ ਵੀ ਇਹ ਇੰਨੀ ਹੋਸ਼ ਇੰਨੀ ਸਿਆਣਪ 20 ਸਾਲਾਂ 'ਚ ਹੀ ਆਈ ਕਿ ਸਾਡੇ ਪੁਰਖੇ ਮੂਰਖ ਸੀ ਕਿ ਉਹਨਾਂ ਨੂੰ ਬਾਣੀ ਦੇ ਇਤਿਹਾਸ ਦੇ ਅਰਥ ਨਾ ਕਰਨੇ ਆਏ। ਤੇ ਜੇ ਤੁਹਾਡੇ ਅੰਦਰ ਇਹ ਸ਼ੰਕਾ ਹੈ ਤੇ ਤੁਸੀਂ ਕਿਸ ਲਿਖਤ ਦਾ ਆਧਾਰ ਬਣਾ ਕੇ ਸਿੱਧ ਕਰਦੇ ਹੋ? ਲਿਆਓ ਕੋਈ ਪੁਰਾਣੀ ਲਿਖਤ, ਲਿਆਓ ਕੋਈ ਪੁਰਾਣੀ ਲਿਖਤ ਕਿਸੇ ਵਿਦਵਾਨ ਦੀ, ਪੁਰਾਣੀ ਕੋਈ 100, 200, 400 ਸਾਲ ਪੁਰਾਣੀ ਲਿਖਤ ਲਿਆਓ ਜਿੱਥੇ ਤੁਹਾਡੇ ਲਿਖੇ ਅਰਥ ਮਿਲ ਜਾਣ। ਫਿਰ ਤੇ ਆਖਾਂਗੇ ਵੀ ਪਹਿਲਾਂ ਵੀ ਇਹ ਸ਼ੰਕਾ ਰਿਹਾ ਹੈ। ਤੇ ਜੇ ਆਪਣੇ ਮਨ ਦੇ ਹੀ ਵਲਵਲੇ ਨੇ ਵੀ ਮੇਰਾ ਮਨ ਸਮਝਦਾ ਹੈ ਅਰਥ ਇਹ ਨੇ, ਰੱਬ ਦਾ ਵਾਸਤਾ ਹੈ, ਪੰਥ ਨੂੰ ਇਕੱਠਿਆਂ ਕਰੋ ਅੱਗ ਨਾ ਲਾਓ, ਪੰਥ ਨੂੰ ਗੁਰੂ ਨਾਨਕ ਨਾਲ ਜੋੜੋ, ਆਪਣੀ ਵਿਚਾਰਧਾਰਾ ਨਾਲ ਨਾ ਜੋੜੋ ਵੀ ਅਸੀਂ ਬੜੇ ਸਿਆਣੇ ਹਾਂ, ਜਾਗ ਪਏ ਹਾਂ, ਅਸੀਂ ਜਾਗਰੂਕ ਹੋ ਗਏ ਹਾਂ, ਇੱਦਾਂ ਨਹੀਂ। ਇੱਥੇ ਕੁੱਲ ਕਾਇਨਾਤ ਦਾ ਮਾਲਕ ਗੁਰੂ ਅਰਜਨ ਸਾਹਿਬ ਹੈ। ਜਿਹੜਾ ਕਥਾਕਾਰ ਰਾਗੀ ਢਾਡੀ ਇਹ ਦਾਅਵਾ ਕਰਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਗੁਰ ਅਰਜਨ ਪ੍ਰਤੱਖ ਹਰ ਹੈ, ਖੁਦ ਖੁਦਾ ਹੈ, ਸਮਝ ਲਿਓ ਵੀ ਗੁਰੂ ਅਰਜਨ ਸਾਹਿਬ ਦੇ ਦਿੱਤੇ ਟੁਕੜਿਆਂ 'ਤੇ ਪਲਦਾ ਹੈ ਅਤੇ ਅਹਿਸਾਨ ਮੰਨਦਾ, ਇਸ ਕਰਕੇ ਗੁਣ ਗਾਉਂਦਾ ਹੈ। ਜਿਹੜਾ ਟੁਕੜੇ ਗੁਰੂ ਅਰਜਨ ਸਾਹਿਬ ਦੇ ਖਾ ਕੇ ਆਖੇ ਵੀ ਜੇ ਗੁਰੂ ਅਰਜਨ ਸਾਹਿਬ 'ਚ ਤਾਕਤ ਹੁੰਦੀ ਤਾਂ ਤੱਤੀ ਤਵੀ ਕਿਉਂ ਨਾ ਠੰਡੀ ਕਰ ਦਿੱਤੀ, ਸਮਝ ਲਿਓ ਗੁਰੂ ਅਰਜਨ ਸਾਹਿਬ ਦਾ ਨਹੀਂ ਏਜੰਸੀਆਂ ਦਾ, ਗੈਰਾਂ ਦਾ ਪਾਲਤੂ ਹੈ ਅਤੇ ਤੁਹਾਡੇ ਵੀ ਟੁਕੜੇ ਖਾ ਰਿਹਾ ਅਤੇ ਏਜੰਸੀਆਂ ਦੇ ਵੀ ਖਾ ਰਿਹਾ ਹੈ। ਇਹ ਆਮ ਹੀ ਪ੍ਰਚਲਿਤ ਹੈ। ਪਿਓ ਦੀ ਵਡਿਆਈ ਕਰਨੀ ਤਾਂ ਸੁਣਿਆ ਸੀ ਬੱਚੇ ਕਰਦੇ ਨੇ, ਪਿਓ ਦੇ ਉਲਟ ਕਾਕਾ ਤਾਂ ਉਹੀ ਬੋਲਦਾ ਜਿਹਨੂੰ ਸ਼ਰੀਕਾਂ ਨੇ ਭੜਕਾਤਾ ਹੋਵੇ, ਜਿਹਦੀ ਝੋਲੀ ਸ਼ਰੀਕਾਂ ਨੇ ਕੁਛ ਪਾਤਾ ਹੋਵੇ। ਆਓ ਗੁਰੂ ਅਰਜਨ ਸਾਹਿਬ ਦੀ ਤਾਕਤ ਕੀ ਹੈ ਵੇਖੀਏ। ਅੱਜ ਸਮਾਂ ਆਇਆ ਸ਼ਹਾਦਤ ਦਾ, ਸਿੱਖ ਜਗਤ ਦੀ ਫੁਲਵਾੜੀ ਕਿਤੇ ਮੁਰਝਾ ਨਾ ਜਾਵੇ, ਸਿੱਖ ਜਗਤ ਦਾ ਦੀਵਾ ਕਿਤੇ ਬੁੱਝ ਨਾ ਜਾਵੇ। ਗੁਰੂ ਅਰਜਨ ਸਾਹਿਬ ਨੇ ਦੋਵੇਂ ਹੱਥੀਂ ਛਾਵਾਂ ਕਰਕੇ ਹੱਥ ਤੇ ਲੂਸ ਗਏ ਪਰ ਸਿੱਖੀ ਨਹੀਂ ਬੁੱਝਣ ਦਿੱਤੀ ਉਹਨੇ। ਗੁਰੂ ਅਰਜਨ ਸਾਹਿਬ ਐਸਾ ਮਾਲੀ ਸੀ, ਆਪਾ ਤੇ ਵਾਰ ਗਿਆ ਪਰ ਸਿੱਖੀ ਦੀ ਫੁਲਵਾੜੀ ਨਹੀਂ ਪੁੱਟੀ ਜਾਣ ਦਿੱਤੀ। ਦੇਖੋ ਸਨਾਤਨ ਮਤ ਇਸ ਦੇਸ਼ 'ਤੇ ਕਾਬਜ ਰਿਹਾ, ਹਿੰਦੂਇਜ਼ਮ, ਹਿੰਦੂ ਲੋਕ, ਤਾਂ ਹੀ ਤਾਂ ਗੁਰੂ ਨਾਨਕ ਸਾਹਿਬ ਨੇ ਲਫ਼ਜ਼ ਵਰਤਿਆ ਹਿੰਦੁਸਤਾਨ ਸਮਾਲ ਸੀ ਬੋਲਾ, ਇਹ ਵਰਤਿਆ ਨਾ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਜਿੱਥੇ ਹਿੰਦੂ ਬਹੁਤੇ ਸਨ। ਮੁਗਲਾਂ ਦਾ ਰਾਜ ਹੈ, ਉਹ ਚਾਹੁੰਦੇ ਨੇ ਹਿੰਦੂਆਂ ਨੂੰ ਖਤਮ ਕਰਕੇ ਅਤੇ ਮੁਗਲ ਬਣਾ ਦਈਏ, ਮੁਸਲਮਾਨ ਕਰ ਲਈਏ, ਹਿੰਦੂ ਮੁਕਾ ਦਈਏ। ਹੁਣ ਉਹ ਦੋਵਾਂ ਤੋਂ ਇੱਕ ਕਰਨਾ ਚਾਹੁੰਦੇ ਸਨ ਅਤੇ ਉੱਧਰੋਂ ਗੁਰੂ ਨਾਨਕ ਸਾਹਿਬ ਨੇ ਦੋਵਾਂ ਤੋਂ ਤੀਜਾ ਪੰਥ ਖੜ੍ਹਾ ਕਰ ਦਿੱਤਾ, ਨਾ ਹਮ ਹਿੰਦੂ ਨਾ ਮੁਸਲਮਾਨ। ਗੁਰੂ ਗੋਬਿੰਦ ਸਿੰਘ ਨੇ ਮੋਹਰ ਲਾ ਤੀ, ਕਹਿੰਦੇ ਉਹ ਜਨੇਊ ਲਈ ਫਿਰਦੇ ਨੇ, ਜੇ ਕਿਤੇ ਸਿੱਖਾ ਤੂੰ ਦਾੜਾ ਕੇਸ ਰੱਖ ਲਿਆ ਤੈਨੂੰ ਕੱਲ੍ਹ ਨੂੰ ਕੇਸਾਧਾਰੀ ਹਿੰਦੂ ਕਹਿਣਗੇ, ਤੂੰ ਪੰਜ ਕਕਾਰ ਪਾ ਲਈ ਫਿਰ ਇਹਨਾਂ ਦੀ ਜ਼ੁਬਾਨ ਹੀ ਨਹੀਂ ਖੁੱਲ੍ਹੇਗੀ। ਹਿੰਦੂ ਵੀਰ ਤਾਂ ਜਨੇਊ ਪਾਉਂਦਾ ਹੈ, ਅਸੀਂ ਤਾਂ ਗਾਤਰੇ ਪਾਏ ਨੇ, ਪੰਜ ਕਕਾਰੀ ਹਾਂ, ਨਿਰੇ ਧਾਗੇ ਨਹੀਂ ਪਏ, ਤਲਵਾਰਾਂ ਵੀ ਬੰਨੀਆਂ, ਜੇ ਸਾਨੂੰ ਕੋਈ ਮਕਾਉਣਾ ਚਾਹੇਗਾ ਤਾਂ ਨਿਰਾ ਧਾਗਾ ਨਹੀਂ ਟੁੱਟ ਜਾਵੇਗਾ, ਇਹਦੇ 'ਚ 3 ਫੁੱਟੀ ਕਿਰਪਾਨ ਵੀ ਹੈਗੀ ਹੈ ਸਾਡੇ ਕੋਲ। ਅਸੀਂ ਮੋਹਰ ਲਾ ਕੇ ਸਨਾਤਨ ਮਤ ਹਿੰਦੂ ਧਰਮ ਨਾਲੋਂ ਵੱਖਰੇ ਕਰ ਦਿੱਤਾ ਗਿਆ, ਪਰ ਇੱਕ ਹੁਕਮ ਰਿਹਾ ਪਾਤਸ਼ਾਹ ਦਾ, ਅਸੀਂ ਕਿਸੇ ਨੂੰ ਮਕਾਉਣਾ ਨਹੀਂ ਹੈ, ਸਭ ਨਾਲ ਪ੍ਰੇਮ ਕਰਨਾ ਹੈ, ਪ੍ਰੇਮ ਨਾਲ ਆਪਣੇ ਧਰਮ ਨੂੰ ਪ੍ਰਫੁੱਲਤ ਕਰਨਾ ਹੈ, ਅਤੇ ਜਿਹੜਾ ਹੁਕਮਰਾਨ ਸਾਡੇ ਧਰਮ ਨੂੰ ਮਕਾਉਣਾ ਚਾਹੇਗਾ ਉਹਦਾ ਤਾਂ ਸਿੱਖ ਫਿਰ ਕੀਰਤਨ 16 ਪੜ੍ਹ ਹੀ ਦਿੰਦੇ ਰਹੇ ਨੇ। ਖੈਰ ਇਸਲਾਮ ਦੇ ਵਿੱਚ ਲਿਆਉਣਾ ਚਾਹੁੰਦੇ ਨੇ ਮੁਗਲ ਸਾਰੇ ਹਿੰਦੂਆਂ ਨੂੰ, ਉੱਧਰੋਂ ਤੀਜਾ ਪੰਥ ਖੜ੍ਹਾ ਹੋ ਗਿਆ। ਹੁਣ ਪੰਡਿਤ ਦੀ ਚਾਲ ਵੇਖੋ, ਪੰਡਿਤ ਸ਼ੈਤਾਨ ਹੈ, ਬ੍ਰਾਹਮਣ ਚਾਹੁੰਦਾ ਸੀ ਵੀ ਮੁਗਲਾਂ ਨੂੰ ਦੇਸ਼ 'ਚੋਂ ਕੱਢੀਏ, ਫਿਰ ਹਿੰਦੂ ਵੀਰਾਂ ਦਾ ਹੀ ਪਹਿਰਾ ਹੋਵੇ। ਪੰਡਿਤ ਵੀ ਇਸ ਗੱਲੋਂ ਤੰਗ ਹੋ ਗਿਆ ਵੀ ਗੁਰੂ ਨਾਨਕ ਸਾਹਿਬ ਨੇ ਤੇ ਜੰਜੂ ਨਹੀਂ ਪਵਾਇਆ, ਇਹਨਾਂ ਤੀਜਾ ਪੰਥ ਚਲਾ ਦਿੱਤਾ, ਅੱਗੇ ਪਹਿਲੇ ਦੇ ਗਲੋਂ ਲੱਥੇ ਨਹੀਂ, ਇਹ ਨਵੇਂ ਆ ਗਏ ਨੇ। ਸਾਨੂੰ ਦੋਵੇਂ ਬੰਨੇ ਹੀ ਭਜਾਉਣ ਦੇ ਯਤਨ ਜਾਰੀ ਰਹੇ ਨੇ, ਭੁਲੇਖੇ 'ਚ ਨਾ ਰਹੋ ਵੀ ਇਕੱਲੀ ਮੁਗਲਾਂ ਨਾਲ ਹੀ ਟੱਕਰ ਹੈ ਸਾਡੀ। ਸਾਨੂੰ ਭਜਾਉਣ ਦਾ ਜ਼ੋਰ ਚੰਦੂ ਨੇ ਵੀ ਲਾਇਆ ਹੈ ਅਤੇ ਜਹਾਂਗੀਰ ਨੇ ਵੀ ਲਾਇਆ ਹੈ, ਸੁੱਚਾ ਨੰਦ ਨੇ ਵੀ ਲਾਇਆ ਹੈ ਅਤੇ ਸੂਬਾ ਸਰਹੰਦ ਨੇ ਵੀ ਲਾਇਆ ਹੈ। 22 ਧਾਰ ਦੇ ਰਾਜਿਆਂ ਵੀ ਸਾਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੈ ਅਤੇ ਮੁਗਲਾਂ ਨੇ, ਔਰੰਗਜ਼ੇਬ ਨੇ ਵੀ ਸਾਡਾ ਖੁਰਾ ਖੋਜ ਮਿਟਾਉਣ ਦਾ ਯਤਨ ਕੀਤਾ ਹੈ। ਇੱਥੇ ਵੀ ਦੋਵਾਂ ਦਾ ਹੀ ਹੱਥ ਹੈ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਵਿੱਚ। ਨਿਰਾ ਜਹਾਂਗੀਰ ਨੂੰ ਦੋਸ਼ੀ ਬਣਾ ਕੇ ਚੰਦੂ ਨੂੰ ਛੱਡ ਦਿਓ,
ਚੰਦੂ ਨੂੰ ਦੋਸ਼ੀ ਬਣਾ ਕੇ ਜਹਾਂਗੀਰ ਛੱਡ ਦਿਓ, ਇੱਦਾਂ ਨਹੀਂ ਹੈ। ਜਹਾਂਗੀਰ ਨੇ ਆਪ ਕਿਹਾ ਆਪਣੀ ਜੀਵਨੀ ਵਿੱਚ, ਆਪਣੀ ਲਿਖਤ ਵਿੱਚ ਲਿਖਦਾ, ਕਹਿੰਦਾ ਗੱਲ ਇਹ ਸੀ ਵੀ ਇਹ ਗੁਰੂ ਨਾਨਕ ਦੇ ਨਾਮ ਦੇ ਇੱਕ ਫਕੀਰ ਨੇ ਇੱਕ ਬੜੀ ਝੂਠ ਦੀ ਦੁਕਾਨ ਚਲਾਈ ਹੋਈ ਸੀ, ਮੇਰੀ ਨਿਗਾਹ ਵਿੱਚ ਬੜੀ ਰੜਕਦੀ ਸੀ, ਮੈਂ ਉਹਨੂੰ ਬੰਦ ਕਰਨਾ ਚਾਹੁੰਦਾ ਸੀ। ਅਤੇ ਪੰਡਿਤ ਵੀ ਉਦਨ ਦਾ ਹੀ ਤੰਗ ਸੀ, ਗੁਰੂ ਨਾਨਕ ਸਾਹਿਬ ਨੇ ਜੰਜੂ ਜੂ ਨਹੀਂ ਪਾਇਆ। ਖੈਰ, ਬਹਾਨਾ ਕੀ ਬਣਦਾ ਹੈ, ਚੰਦੂ ਦੀ ਧੀ ਦਾ ਰਿਸ਼ਤਾ ਵੇਖਣ ਗਏ ਨੇ, ਜਿਹੜਾ ਕਰਿੰਦਾ ਚੰਦੂ ਨੇ ਭੇਜਿਆ, ਕੋਈ ਪੰਡਿਤ ਭੇਜਿਆ ਵੀ ਬੱਚੀ ਲਈ ਕੋਈ ਵਰ ਲੱਭੋ, ਉਹਨੇ ਵੇਖਿਆ ਵੀ ਗੁਰੂ ਨਾਨਕ ਦੇ ਘਰ ਨੂੰ ਵੱਡਾ ਘਰ ਕਿਹੜਾ ਹੈ। ਉਹਨੇ ਆ ਕੇ ਕਹਿ ਦਿੱਤਾ ਵੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਲਾਲ ਨੇ, ਮੈਂ ਉਹਨਾਂ ਦੇ ਦਿਦਾਰੇ ਕੀਤੇ ਨੇ, ਬੜੇ ਗਾਂਢੀਵ ਨੇ, ਗੁਰੂ ਨਾਨਕ ਦੇ ਘਰ ਨਾਲ ਸੰਬੰਧ ਜੋੜ ਲੈਣਾ ਚਾਹੀਦਾ ਆਪਾਂ ਨੂੰ। ਮੈਂ ਉੱਥੇ ਵੀ ਬੇਨਤੀ ਕਰ ਰਿਹਾ ਹਾਂ, ਅਤੇ ਗੁਰੂ ਪਾਤਸ਼ਾਹ ਦਾ ਤਾਂ ਇਹੀ ਸਦਾ ਹੁਕਮ ਰਿਹਾ, ਸੰਗਤ ਨਾਲ ਵਿਚਾਰ ਹੋਵੇਗੀ। ਗੁਰੂ ਪਾਤਸ਼ਾਹ ਸੰਗਤ ਨੂੰ ਅਦਬ ਬੜਾ ਦਿੰਦੇ ਸਨ, ਭਾਵੇਂ ਕਿ ਸਾਡੀ ਕੋਈ ਬਹੁਤੀ ਹਸਤੀ ਨਹੀਂ ਹੈ ਗੁਰੂ ਅੱਗੇ, ਇਹ ਠੀਕ ਹੈ, ਪ੍ਰਚਾਰਕਾਂ ਨਾਲੋਂ ਬੁਲਾਰਿਆਂ ਨਾਲੋਂ ਸੰਗਤ ਬਹੁਤ ਵੱਡੀ ਹੈ, ਪਰ ਐਵੇਂ ਵਹਿਮ ਜਿਹਾ ਨਹੀਂ ਪਾਲ ਲੈਣਾ ਚਾਹੀਦਾ ਸਾਨੂੰ ਵੀ ਸ਼ਾਇਦ ਗੁਰੂ ਨੂੰ ਵੀ ਵੱਡੇ ਹਾਂ। ਕੱਖ ਨਹੀਂ ਗਏ ਅਸੀਂ ਗੁਰੂ ਅੱਗੇ, ਕੱਖ ਵੀ ਨਹੀਂ ਗਏ, ਸਿੱਧੇ ਜਿਹੇ ਅਲਫਾਜ਼ ਨੇ, ਕੱਖ ਵੀ ਨਹੀਂ ਗਏ ਅਸੀਂ ਉਹਦੇ ਅੱਗੇ, ਅਲਪਾਗਾਂ ਅਸੀਂ, ਉਹ ਸਰਬੱਗ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਦੇ ਘਰ ਰਿਸ਼ਤਾ ਜੋੜ ਦਿੱਤਾ। ਨਸ਼ਾ ਬੜਾ ਮਾੜਾ ਜੇ, ਭਾਵੇਂ ਸ਼ਰਾਬ ਦਾ, ਭਾਵੇਂ ਤਖਤ ਦਾ, ਅਤੇ ਭਾਵੇਂ ਪੈਸੇ ਦਾ, ਬੋਲ ਨਾ ਜਾਣਾ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ, ਨਹੀਂ ਅਕਲ ਰਹਿੰਦੀ ਤਖਤ 'ਤੇ ਬੈਠੇ ਨੂੰ ਵੀ ਕਿੱਦਾਂ ਬੋਲਣਾ ਲੋਕਾਂ ਨਾਲ। ਪੈਸੇ ਦੇ ਨਸ਼ੇ ਵਿੱਚ ਬੰਦੇ ਨੂੰ ਗੱਲ ਕਰਨ ਦੀ ਅਕਲ ਨਹੀਂ ਜੇ ਰਹਿੰਦੀ, ਹੋਰ ਦੱਸਾਂ, ਸ਼ਰਾਬ ਦੇ ਨਸ਼ੇ ਵਿੱਚ ਤਾਂ ਉੱਕੀ ਨਹੀਂ ਰਹਿੰਦੀ। ਨਸ਼ਾ ਕੋਈ ਵੀ ਹੈ ਮਾੜਾ ਹੈ, ਭਾਵੇਂ ਕਾਮ ਸਿਰ ਨੂੰ ਚੜ੍ਹ ਜਾਵੇ, ਅਤੇ ਭਾਵੇਂ ਸ਼ਰਾਬ ਚੜ੍ਹ ਜਾਵੇ, ਭਾਵੇਂ ਤਾਕਤ ਦਾ ਨਸ਼ਾ ਹੋ ਜਾਵੇ, ਅਤੇ ਭਾਵੇਂ ਗਿਆਨ ਦਾ ਨਸ਼ਾ ਹੋ ਜਾਵੇ, ਸਾਰੇ ਹੀ ਮਾੜੇ ਨੇ, ਨਸ਼ਾ ਕੋਈ ਵੀ ਮਾੜਾ ਹੈ। ਦੀਨ ਦੁਨੀਆ ਦੇ ਮਾਲਕ ਦੇ ਬਾਰੇ ਦੱਸ ਦਿੱਤਾ, ਅਤੇ ਚੰਦੂ ਸਹਿ ਸੁਭਾਅ ਤਖਤ ਦੇ ਪੈਸੇ ਦੇ ਨਸ਼ੇ ਵਿੱਚ ਕਹਿੰਦਾ ਉਹ ਹੋ ਪਣਤਾ ਇਹ ਕੀ ਕਰ ਦਿੱਤਾ ਜੀ, ਫਕੀਰਾਂ ਦੇ ਘਰ ਨਾਲ ਰਾਜਿਆਂ ਦਾ ਰਿਸ਼ਤਾ, ਚਬਾਰੇ ਦੀ ਇੱਟ ਇੱਕ ਮਾਮੂਲੀ ਮੋਰੀ ਨੂੰ ਲਾ ਕੇ ਆ ਗਿਆ, ਕਿੱਥੇ ਚਬਾਰਿਆਂ ਵਾਲੇ, ਕਿੱਥੇ ਮੰਗ ਕੇ ਖਾਣ ਵਾਲੇ, ਕੁੱਲੀ ਵਾਲੇ। ਇਹਨੂੰ ਮੂਰਖ ਨੂੰ ਸਮਝ ਨਹੀਂ ਹੈ, ਸੰਗਤਾਂ ਗੁਰੂ ਦੇ ਦਰ 'ਤੇ ਆ ਮਾਇਆ ਤਿਲ ਫੁੱਲ ਤਾਂ ਚੜ੍ਹਾਉਂਦੀਆਂ ਨੇ, ਗੁਰੂ ਕਹਿਣ ਨਹੀਂ ਜਾਂਦਾ, ਇਹ ਦਾਸ ਦੇ ਕੇ ਇੱਥੋਂ ਲੱਖਾਂ ਮਿਲ ਜਾਂਦੇ ਨੇ। ਬਖਸ਼ਿਸ਼ਾਂ ਕਰਨ ਵਾਲਾ, ਰਿੱਧੀਆਂ ਸਿੱਧੀਆਂ ਨਿੱਧੀਆਂ ਬਖਸ਼ਣ ਵਾਲਾ ਹੈ। ਉਹ ਲਾਟਰੀ ਦੀ ਟਿਕਟ ਨਹੀਂ ਹੁੰਦੀ ਵੀ 20,000 ਰੁਪਈਆਂ ਦੀ ਟਿਕਟ ਲਓ ਅਤੇ 2 ਕਰੋੜ ਜਿੱਤੋ, ਇਹ ਗੁਰੂ ਘਰ ਐਸਾ ਹੈ। ਲਾਟਰੀ ਵਾਲੇ ਦੇ ਲੱਖਾਂ 'ਚੋਂ ਇੱਕ ਦੀ ਲਾਟਰੀ ਕੱਢਦੇ ਨੇ, ਗੁਰੂ ਦੇ ਦਰ 'ਤੇ ਜਿਹੜਾ ਵੀ ਆਉਂਦਾ ਹੈ ਖੇੜੇ ਹੀ ਖੇੜੇ ਨੇ ਸਦਾ, ਪਰ ਭਾਵਨਾ ਹੋਵੇ ਅਤੇ ਸ਼ਰਧਾ ਹੋਵੇ ਅਤੇ। ਗੁਰੂ ਪਾਤਸ਼ਾਹ ਉਸ ਮਹਾਨ ਘਰ ਨੂੰ ਇੱਕ ਮੋਰੀ ਕਹਿ ਦਿੱਤਾ ਹੈ। ਮਹਾਰਾਜ ਕਹਿੰਦੇ ਸੰਗਤ ਦਾ ਸੁਣਿਆ ਮਿਲਣ 'ਤੇ, ਮਹਾਰਾਜ ਚੰਦੂ ਦਾ ਰਿਸ਼ਤਾ ਨਹੀਂ ਲੈਣਾ, ਜਵਾਬ ਦੇ ਦਿਓ, ਸੰਗਤ ਦੀ ਵਿਚਾਰ ਇਹ ਹੈ। ਕਹਿੰਦੇ ਜੀ ਕਿਉਂ? ਕਹਿੰਦੇ ਮਹਾਰਾਜ ਗੁਰੂ ਨਾਨਕ ਦੇ ਘਰ ਨੂੰ ਇੱਕ ਮੋਰੀ ਦੱਸਿਆ ਹੈ, ਮਹਿਲ ਮਾੜੀਆਂ ਬਖਸ਼ਣ ਵਾਲੇ ਘਰ ਨੂੰ ਇੱਕ ਮੋਰੀ ਦੱਸਿਆ ਹੈ, ਆਪਣੇ ਘਰ ਨੂੰ ਚੁਬਾਰਾ ਦੱਸ ਰਿਹਾ ਹੈ। ਅਤੇ ਜਿਹੜਾ ਹੰਕਾਰ ਹੈ ਨਾ, ਰੱਬ ਨੂੰ ਚੰਗਾ ਨਹੀਂ ਲੱਗਦਾ, ਹੰਕਾਰ ਚੰਗਾ ਨਹੀਂ ਲੱਗਦਾ, ਉਹ ਜਿਹੜਾ ਖੁਦਾ ਹੈ ਨਾ ਹਰ ਜੀਉ, ਅਹੰਕਾਰ ਨਾ ਭਾਵਈ, ਬਾਕੀ ਸਾਰਿਆਂ ਨੂੰ ਬਖਸ਼ ਦਿੰਦਾ। ਕਾਮੀ ਕ੍ਰੋਧੀ ਲੋਭੀ ਤਰਲਾ ਲਵੇ ਅਤੇ ਉਹਨਾਂ ਨੂੰ ਬਖਸ਼ ਦਿੰਦਾ, ਕਹਿੰਦੇ ਹੰਕਾਰ ਨੂੰ ਨਹੀਂ ਬਖਸ਼ਦਾ, ਪਤਾ ਨਹੀਂ ਉਹਦਾ ਸੁਭਾਅ ਐਸਾ ਹੈ। ਕਿਉਂ ਜੀ? ਕਿਉਂਕਿ ਜਿਹੜਾ ਉਹਦਾ ਸ਼ਰੀਕ ਬਣਦਾ ਹੈ ਨਾ, ਉਹਦੇ ਬਰਾਬਰ ਉੱਚੇ ਬੋਲ ਬੋਲਦਾ ਹੈ, ਉਹਦੇ ਪੱਲੇ ਕੱਖ ਨਹੀਂ ਜੇ ਛੱਡਦਾ, ਮਿੱਟੀ 'ਚ ਰਲਾ ਕੇ ਸੁੱਟ ਦਿੰਦਾ ਹੈ। ਭਾਵੇਂ ਉਹ ਔਰੰਗਜ਼ੇਬ ਹੋਵੇ ਅਤੇ ਭਾਵੇਂ ਇੰਦਰਾ ਹੋਵੇ, ਜਿਹੜਾ ਉਹਦੇ ਨਾਲ ਮੱਥਾ ਲਾਉਂਦਾ ਹੈ ਉਹਦਾ ਵਜੂਦ ਮਿੱਟੀ ਹੈ, ਹੋਰ ਕੱਖ ਨਹੀਂ। ਹੰਕਾਰ ਨਹੀਂ ਉਹਨੂੰ ਚੰਗਾ ਲੱਗਦਾ।
ਇਸੇ ਕਰਕੇ ਅਸੀਂ ਗੁਰੂ ਘਰ ਚਰਨ ਧੂੜੀ ਮੱਥੇ ਨੂੰ ਲਾਉਂਦੇ ਹਾਂ ਵੀ ਹੰਕਾਰ ਮਰ ਜਾਵੇ ਸਾਡਾ, ਨੀਵੇਂ ਹੋ ਜਾਈਏ, ਗਰੀਬ ਬਣ ਕੇ ਇੱਥੇ ਆਈਏ, ਬਾਦਸ਼ਾਹਤ ਆਪਣੇ ਘਰ ਛੱਡ ਕੇ ਆਇਆ ਕਰੀਏ, ਸਿਆਣਪਾਂ ਘਰ ਛੱਡਿਆ ਕਰੀਏ, ਇੱਥੇ ਸਿੱਖ ਬਣ ਕੇ ਗੁਰੂ ਤੋਂ ਸਿੱਖਣ ਆਈਏ। ਸਿੱਖ ਉਹ ਨਹੀਂ ਜਿਹੜਾ ਲੋਕਾਂ ਤੋਂ ਸਿੱਖਦਾ, ਅੱਜ ਕੱਲ੍ਹ ਤਾਂ ਇਹ ਆ ਵੀ ਹੋਰ ਕਿਤਾਬਾਂ ਪੜ੍ਹ ਲਓ, ਸਿੱਖਣਾ ਚਾਹੀਦਾ ਜੀ, ਸਿੱਖ ਹਾਂ ਅਸੀਂ, ਨਹੀਂ। ਇੱਦਾਂ ਦੇ ਸਿੱਖ ਤਾਂ ਫਿਰ ਗੁਰੂ ਤੋਂ ਪਹਿਲਾਂ ਵੀ ਹੋਏ ਆ, ਹੋਰ ਵੇਦ ਸ਼ਾਸਤਰਾਂ ਤੋਂ ਸਿੱਖਣ ਵਾਲੇ। ਗੁਰੂ ਨਾਨਕ ਤੋਂ ਸਿੱਖਣਾ ਹੈ ਉਹ ਸਿੱਖ ਹੈ, ਬਾਣੀ ਤੋਂ ਸਿੱਖਣਾ ਹੈ ਉਹ ਸਿੱਖ ਹੈ। ਫਿਰ ਤਾਂ ਸਾਡੇ ਨਾਲੋਂ ਦੁਨਿਆਵੀ ਵਿੱਦਿਆ 'ਚ ਅੰਗਰੇਜ਼ ਬੜੇ ਸਾਇੰਸ ਵਿੱਚ ਅੱਗੇ ਨੇ, ਉਹਨਾਂ ਨੂੰ ਸਿੱਖ ਸਮਝ ਲਈਏ? ਹੁਣ ਇੰਨੀਆਂ ਇੰਨੀਆਂ ਕਿਤਾਬਾਂ ਸਿੱਖ ਗਏ ਨੇ ਪੜ੍ਹ ਕੇ, ਨਹੀਂ। ਗੁਰੂ ਨਾਨਕ ਤੋਂ ਸਿੱਖਣਾ ਹੈ, ਕੀ ਸਿੱਖਣਾ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ। ਕੀ ਸਿੱਖਣਾ ਹੈ? ਗੁਰਬਾਣੀ ਕਹੈ, ਉਹ ਸਿੱਖਣਾ ਹੈ ਗੁਰਬਾਣੀ ਕਹੈ। ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ, ਬਾਣੀ ਕਹੈ ਜੋ ਬਾਣੀ ਕਹਿੰਦੀ ਹੈ ਉਹ, ਗੁਰਬਾਣੀ ਜੋ ਕਵੇਗੀ ਉਹ ਸਿੱਖਣਾ ਹੈ। ਪਰ ਇੱਥੇ ਸਿੱਖ ਹੋਰ ਹੀ ਬਣੇ ਪਏ ਨੇ। ਖੈਰ, ਕਹਿ ਦਿੱਤਾ ਗਿਆ ਹੈ, ਗੁਰੂ ਅਰਜਨ ਸਾਹਿਬ ਕਹਿੰਦੇ ਠੀਕ ਹੈ, ਸੰਗਤ ਦੀ ਬੇਨਤੀ ਪ੍ਰਵਾਨ ਹੋ ਗਈ, ਕਹਿੰਦੇ ਠੀਕ ਹੈ, ਹੁਣ ਥੋੜ੍ਹਾ ਜਿਹਾ ਧਿਆਨ ਦਿਓ ਵੀ ਸਿੱਖੀ ਦਾ ਫਲਸਫਾ। ਭਾਰਤ ਵਰਸ਼ ਦੇ ਬਾਦਸ਼ਾਹ ਦਾ ਦੀਵਾਨ ਹੈ ਚੰਦੂ, ਕੋਈ ਮਾਮੂਲੀ ਅਹੁਦਾ ਨਹੀਂ ਹੈ। ਇੱਦਾਂ ਸਮਝ ਲਓ ਵੀ ਪ੍ਰਧਾਨ ਮੰਤਰੀ ਤੋਂ ਬਾਅਦ ਕੈਬਿਨਟ ਮੰਤਰੀ ਹੈ ਸੈਂਟਰ ਦਾ, ਮਾਮੂਲੀ ਨਹੀਂ ਹੈ ਚੰਦੂ। ਇੱਥੇ ਜਵਾਬ ਦੇਣਾ ਵੀ ਔਖਾ ਜੇ, ਔਰ ਜਵਾਬ ਦੇਣ ਦਾ ਖਮਿਆਜਾ ਸਿੱਧਾ ਹੈ, ਟੱਕਰ ਹੋਵੇਗੀ। ਪਰ ਜਿਹੜਾ ਗੁਰੂ ਘਰ ਦੀ ਸਿੱਖੀ ਦੀ ਨਿਰਾਦਰੀ ਕਰਦਾ ਹੈ, ਗੁਰੂ ਘਰ ਨੂੰ ਕਦੇ ਮਾਫ਼ ਨਹੀਂ ਕਰਦਾ। ਜੋ ਚੰਦੂ ਨਾਲ ਛੇਵੇਂ ਪਾਤਸ਼ਾਹ ਨੇ ਕੀਤਾ ਉਹ ਸਾਰੇ ਜਾਣਦੇ ਹਾਂ ਆਪਾਂ। ਨੱਥ ਪਾ ਕੇ ਧੋਇਆ ਸੀ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਉਸ ਪੰਥ ਦੋਖੀ ਨੂੰ, ਗੁਰੂ ਘਰ ਦੇ ਦੋਖੀ ਨੂੰ। ਚੰਦੂ ਨੂੰ ਸੁਨਾਹ ਮਿਲ ਗਿਆ ਵੀ ਰਿਸ਼ਤਾ ਨਹੀਂ ਹੋਵੇਗਾ, ਬੜਾ ਤਰਲੋ ਮੱਛੀ ਹੋਇਆ। ਜਹਾਂਗੀਰ ਅੱਗੇ ਬਹਾਨਾ ਲੱਭਦਾ ਸੀ, ਜਹਾਂਗੀਰ ਦੇ ਕੰਨ ਭਰੇ ਜੀ, ਵੇਖੋ ਜਵਾਬ ਦੇ ਦਿੱਤਾ ਹੈ, ਇੱਦਾਂ ਕੀਤਾ ਜੀ, ਉੱਦਾਂ ਕੀਤਾ। ਜਹਾਂਗੀਰ ਨੇ ਵੀ ਸੱਦਿਆ, ਲਾਹੌਰ ਦੇ ਵਿੱਚ ਦਰਬਾਰ ਹੋਇਆ, ਉੱਥੇ ਚੰਦੂ ਦੇ ਹਵਾਲੇ ਕਰਕੇ ਨਾ ਜਹਾਂਗੀਰ ਆਪ ਚਲਿਆ ਗਿਆ ਦਿੱਲੀ ਵੱਲ ਨੂੰ, ਚੰਦੂ ਘਰ ਲੈ ਗਿਆ ਪਾਤਸ਼ਾਹ ਨੂੰ। ਦੀਨ ਦੁਨੀਆਂ ਦੇ ਮਾਲਕ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਜਹਾਂਗੀਰ ਵੱਲੋਂ ਇਹ ਵੀ ਕਿਹਾ ਗਿਆ, ਇਸਲਾਮ ਦੀ ਗੱਲ ਬਾਣੀ ਵਿੱਚ ਲਿਖੋ। ਪਾਤਸ਼ਾਹ ਕਹਿੰਦੇ ਨਹੀਂ, ਸਮੁੱਚੇ ਜਗਤ ਦੀ ਇਹਦੇ ਵਿੱਚ ਗੱਲ ਹੈ, ਕਿਸੇ ਧਰਮ ਦੀ ਨਿੰਦਾ ਨਹੀਂ ਅਤੇ ਕਿਸੇ ਦੀ ਵਡਿਆਈ ਨਹੀਂ। ਵਡਿਆਈ ਕੇਵਲ ਇੱਕ ਓਅੰਕਾਰ ਅਕਾਲ ਪੁਰਖ ਦੀ ਹੈ। ਬਾਣੀ ਦੀ ਕਸਵੱਟੀ ਜੋ ਗੁਰੂ ਚਾਹੇ ਉਹ ਲਿਖਿਆ ਜਾਂਦਾ ਹੈ, ਜੋ ਬਾਦਸ਼ਾਹ ਚਾਹੇ ਉਹ ਨਹੀਂ ਲਿਖਿਆ ਜਾਂਦਾ। ਹੋਰ ਕਾਜੀ ਸੈਯਦ ਵੀ ਬੜੇ ਤੰਗ ਸਨ ਵੀ ਅਸੀਂ ਇਸਲਾਮ ਵਧਾਉਣੀ ਹੈ, ਸਿੱਖੀ ਵਧਾ ਰਹੇ ਨੇ। ਸਾਰਿਆਂ ਰਲ ਮਿਲ ਕੇ ਤੈਅ ਕਰ ਲਿਆ, ਅੱਜ ਚੰਦੂ ਦੇ ਘਰ ਨੇ ਪਾਤਸ਼ਾਹ। ਕਹਿੰਦਾ ਜਾਂ ਤੇ ਬੱਚੀ ਦਾ ਰਿਸ਼ਤਾ ਕਬੂਲ ਲਓ, ਜੋ ਸ਼ਰਤਾਂ ਜਹਾਂਗੀਰ ਦੀਆਂ ਨੇ ਉਹ ਕਬੂਲ ਲਓ, ਨਹੀਂ ਤੇ ਫਿਰ ਮਰਨ ਦੇ ਲਈ ਤਿਆਰ ਹੋ ਜਾਓ। ਗੁਰੂ ਅਰਜਨ ਸਾਹਿਬ ਪਾਤਸ਼ਾਹ ਸਮਰੱਥ ਗੁਰੂ, ਸਾਰਿਆਂ ਦੇ ਮਾਲਕ, ਪ੍ਰੇਮ ਕਰਨ ਵਾਲੇ। ਅੱਛਾ, ਤੁਸੀਂ ਹੈਰਾਨ ਰਹਿ ਜਾਓਗੇ ਕਿੱਡੀ ਉੱਚੀ ਸੋਚ ਹੈ। ਇਹ ਸਿੱਖਾਂ ਨਾਲ ਇੰਨੀ ਈਰਖਾ ਕਰ ਰਹੇ ਨੇ ਮੁਗਲ, ਗੁਰੂ ਨਾਨਕ ਦਾ ਘਰ ਸਾਰਿਆਂ 'ਚ ਰੱਬ ਦੀ ਜੋਤ ਵਹਿੰਦਾ ਹੈ। ਈਰਖਾ ਨੂੰ, ਧਰਮ ਦੀ ਕੰਧ ਕਰਕੇ ਪੈਦਾ ਹੋਈ ਈਰਖਾ ਨੂੰ ਮਿਟਾਉਣ ਲਈ ਗੁਰੂ ਅਰਜਨ ਸਾਹਿਬ ਨੇ ਅੰਦਰ ਵੇਖਿਆ, ਚੰਮ ਨਹੀਂ ਵੇਖਿਆ ਵੀ ਕਿਸ ਧਰਮ ਦਾ ਬੰਦਾ ਹੈ। ਦੁਨੀਆਂ ਦੇ ਸਭ ਤੋਂ ਮਹਾਨਤਮ ਤੀਰਥ ਅੰਮ੍ਰਿਤਸਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਲੱਗੇ ਅਤੇ ਉਹ ਮਹਾਂਪੁਰਸ਼ ਸਾਈਂ ਮੀਆਂ ਮੀਰ ਨੂੰ ਅੱਗੇ ਕਰ ਦਿੱਤਾ। ਇੰਨਾ ਪ੍ਰੇਮ ਸਾਰੇ ਧਰਮਾਂ ਨਾਲ, ਇੰਨਾ ਪਿਆਰ, ਅਤੇ ਇਹ ਕੀ ਕਰ ਰਹੇ ਨੇ ਸਾਡੇ ਨਾਲ? ਇਹ ਸਜ਼ਾ ਦੇਣ ਨੂੰ ਉਤਾਵਲੇ ਨੇ। ਭਾਵੇਂ ਬੋਧੀ ਵਾਲੇ ਸੀ, ਜੰਝੂ ਵਾਲੇ ਸੀ, ਅਤੇ ਭਾਵੇਂ ਪੰਜ ਮਗਧ ਦੇ ਨਿਵਾਜੀ ਜਹਾਂਗੀਰ ਹੋਣੀ ਸੀ। ਖੈਰ, ਚਾਕਰਾਂ ਨੂੰ ਕਹਿ ਦਿੱਤਾ ਵੀ ਦੇਗ ਉਬਾਲੋ, ਇੱਕ ਸਜ਼ਾ ਹੋਵੇਗੀ, ਦੇਗ ਵਿੱਚ ਪਾਤਸ਼ਾਹ ਨੂੰ ਪਾਇਆ ਜਾਵੇਗਾ। ਪਰ ਗੁਰੂ ਅਰਜਨ ਕੈਸੇ ਨੇ? ਗੁਰੂ ਅਰਜਨ ਸਾਹਿਬ ਦਾ ਸੁਭਾਅ ਕੀ ਹੈ? ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ। ਰਾਮ ਆਖੋ, ਅੱਲਾਹ ਆਖੋ,
गुसाई आखो साई आखो खुदा दे ही गुण गाओ, जेड़ा खुदा दे गुण गाउंदा है रब दे अकाल पुरख दे गुण गाउंदा है। मैं चम वल नहीं वेंदा, मैं मन वल वेंदा, उहदे नाल ही प्रेम है भावें साई मियां मीर होवे। ते जेदा मन मैला है वह चंदू होवे, भावें देश का बादशाह जहांगीर होवे, गुरु घर नहीं कुछ समझदा, इन्ना डरदा नहीं है। कहिंदे फिर नहीं मनदे शर्तां पातशाह, कहिंदे नहीं। कह चाकर सो देग उबारी, पकरो देहो तिसी मैं डारी। गंगू ने चाकरा नू, वाहिगुरु चंदू ने चाकरा नू आख्या देग उबालो, एक लकड़ा बाल के देग उबाली गई है। दीन दुनिया दे मालक नू फड़ के बिठाउण लगे पातशाह, कहिंदे नहीं। फड़ के उसनू बिठाया जांदा जिहनूं उबलदे पाणी दा डर होवे कोई। गुरु अर्जन साहिब पातशाह कहिंदे गल सुनो, चंदू गुरु घर प्रेम दे नाल, प्रेम दे नाल ते गुरु नूं खुश कीता जा सकदा है, जितया जा सकदा है। जे तकरार नाल ना डर नाल गुरु घर नूं डराउणा चाहवें ते उबलदा पाणी मैनूं डराउण जोगा नहीं है। हुण आपां इह तय करना उहदे बचन च किन्नी ताकत है। जिहड़े कहिंदे लै जे रब सी ते तत्ती तवी क्यों ना ठंडी कर गया। गुरु अर्जन साहिब पातशाह कहिंदे चंदू नहीं गल नहीं मननी। कहिंदा जी मोर सुता की मोर सगाई, क्यों हूं ना मानी बिना अलाई। तुसी रिश्ता मोड़िया साडा, निरादरी होई, असी बादशाह लोग। गुरु अर्जन साहिब कहिंदे गल सुन, हमको मोरी सरस उचारा, मोरी मेल सो मोरी धारा, मिल है शंग चुभारे चुभारा। ओ भाई असी मोरी वाले, भाव के तू फकीर क्या, सानू गरीब क्या, माड़े क्या, असी कोई होर गरीब गुरबा, कोई फकीरां दा घर लभ लवांगे, तू चुबारे वाला कोई चुबारा लभ ला, इत्थे रिश्ता नहीं, उन्हें परे चढ़ना। कहिंदा फिर नहीं मानदे, कहिंदे जी नहीं, रब नूं डरा रहा है मूर्ख बंदा, समझदा है शायद तत्ती तवी ते डर जावे गुरु, समझदा है शायद उबलदा पानी डरा लवे गुरु नूं। गुरु अर्जन साहिब पातशाह कहिंदे कोई गल नहीं है, देग उबाली गई ते देग उबाल करके जदों पहरेदार गुरु पातशाह नूं बिठाउण लगे ना, कहिंदे नहीं, गुरु साहिब कहिंदे नहीं। आप उठे, उठ के दीन दुनिया दे मालक ने आप जदों देग उबाली गई ना, कह चाकर सो देग उबारी, पकरो देहो तिसी मैं डारी। तब सतगुर उठ आपे गए, तब सतगुर उठ आपे गए, तपत नीर मह बैठत भए। तपदी हुई पानी दी देग विच बापू आप बह गया गुरु अर्जन साहब, जेड़ा सर्द रुत नालों भी ठंडा है सुभा दा। आ लंगर है, आही महीना है, ते तुसी कोई देग उबलदी वेख लो, जलदी होवे, जलदी होवे, पानी दी होवे, आ जां दाल दी होवे, जां जरदे दी होवे, चौलां दी होवे, देग उबलदी वेख्यो कदे। पानी दी उबलदी देग होवे ते उत्तों ढक्कण चुक के हाथ ही कर दे, ते हाथ लूस जांदा है, छाले पै जांदे ने, महीना आराम नहीं आउंदा, हकीम लभदे फिरीदा है। एदों वड्डी करामात, जिहड़ा कहिंदा गुरु अर्जन विच करामात नहीं, उहनूं मैं कहिंदा बापू साडा ते उबलदी देग विच बह गया, उहनूं उबलदा जल ना डरा सकिया, शरीर उबल गया, उहदे मूहों सी ना निकली, ते तू तत्ती पतीली हथ विच फड़ के विखा दे पानी दी भरी, तेरे विच वड्डी करामात मैं वेख लवां। एदों वड्डी करामात किहड़ी, इत्थे टके टके दे जादूगरां दीआं टिकटां विकदीआं है, रुपया 100 दिओ टिकट लै लो ते तुहानूं उह पानी तत्ता कर देणगे, फूक मार के ठंडा कर देणगे। ते किसे नूं पुछिओ जे एडा ही जादूगर है, देग असीं उबालांगे लंगर विच ते तूं घड़ी बह के विखा दे, वेखीए तेरा जादू किन्ना का है। जे टैची लेके उथों ही ना ना मुड़ गया, ना बटा दिओ।
ਲਿਆਓ ਕੋਈ ਮਰਦ ਦੁਨੀਆਂ ਦੇ ਉੱਤੇ ਰੂਹੇ ਜ਼ਮੀਨ 'ਤੇ ਜਿਹੜਾ ਤਤੀ ਤਵੀ 'ਤੇ ਦੇਗ ਵਿੱਚ ਆਪ ਖਿੜੇ ਮੱਥੇ ਬਹਿ ਕੇ ਵਿਖਾਵੇ। ਇਦੋਂ ਵੱਡੀ ਕਰਾਮਾਤ ਕੀ ਸਮਝਦਾ ਹੈ ਜਿਹਨੂੰ ਤੱਤੀ ਤਵੀ ਨਹੀਂ ਡਰਾ ਸਕੀ, ਜਿਹਨੂੰ ਦੇਗ ਦਾ ਉਬਲਦਾ ਜਲ ਨਹੀਂ ਡਰਾ ਸਕਿਆ। ਉਬਾਲਿਆ ਗਿਆ ਪਾਤਸ਼ਾਹ ਨੂੰ, ਇਹ ਸੁਭਾਅ ਹੀ ਐਸਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਾਉਣ ਲੱਗੇ, ਸੀ ਨਹੀਂ ਕੀਤੀ, ਸੀਸ ਦੀਆ ਪਰ ਸੀ ਨਾ ਉਚਰੀ। ਕਿਤੇ ਪੜ੍ਹਿਓ ਬਚਿੱਤਰ ਨਾਟਕ, ਕਲਗੀਧਰ ਕਹਿੰਦੇ ਮੇਰਾ ਬਾਪੂ ਕੁੱਲ ਕਾਇਨਾਤ ਦਾ ਬਾਪੂ ਗੁਰੂ ਤੇਗ ਬਹਾਦਰ ਡਰਾਉਣਾ ਚਾਹਿਆ, ਔਰੰਗਜ਼ੇਬ ਨੇ ਸੀਸ ਦੀਆ ਪਰ ਸੀ ਨਾ ਉਚਰੀ। ਕਿੱਥੇ ਸੀ ਕਰਦਾ ਹੈ, ਰੱਬ ਡਰਾਇਆ ਜਾ ਸਕਦਾ ਹੈ? ਦੀਨ ਦੁਨੀਆ ਦੇ ਮਾਲਕ ਨੂੰ ਤੱਤੀ ਤਵੀ 'ਤੇ ਬਿਠਾਉਣ ਲੱਗੇ ਨੇ, ਸਰੀਰ ਉੱਬਲ ਚੁੱਕਿਆ ਹੈ, ਤੱਤੀ ਤਵੀ 'ਤੇ ਬਿਠਾਉਣ ਲੱਗੇ ਨੇ। ਖੈਰ ਹਾਲਾਤ ਵੇਖ ਕੇ ਨਾ ਪਾਤਸ਼ਾਹ ਦੇ ਸਰੀਰ ਦੇ, ਅੱਛਾ ਉੱਥੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਦੁਨੀਆ 'ਤੇ ਕੁਝ ਐਸੀਆਂ ਤਾਕਤਾਂ ਨੇ ਜਿਨ੍ਹਾਂ ਨੇ ਪ੍ਰਾਣਾਯਾਮ ਨਾਲ ਉਮਰ ਵਧਾਈ ਹੋਈ ਸੀ। ਯੋਗੀ ਪ੍ਰਾਣਾਯਾਮ ਕਰਦੇ ਨੇ ਨਾ, ਉਹ ਕੀ ਹੈ? ਸਾਹ ਰੋਕਣਾ ਔਰ ਆਪੋ ਆਪਣੀ ਸਮਰੱਥਾ। ਜਿਹੜੇ ਤੈਰਾਕੂ ਨੇ ਨਾ ਮੁੰਡੇ, ਜਿਹੜੇ ਟੁੱਬੀਆਂ ਲਾਉਂਦੇ ਨੇ, ਟੋਭੇ ਨੇ, ਦਰਿਆਵਾਂ ਵਿੱਚੋਂ ਲੁਕੀਆਂ ਛਿਪੀਆਂ ਗੁਆਚੀਆਂ ਵਸਤੂਆਂ ਕੱਢ ਕੇ ਲਿਆਉਂਦੇ ਨੇ, ਉਹ ਸਾਹ ਆਪਣੇ ਨੂੰ ਵੱਧ ਰੋਕ ਲੈਂਦੇ ਨੇ। ਆਪਣੇ ਕੋਲ ਅੱਧਾ ਮਿੰਟ ਨਹੀਂ ਰੁਕਦਾ, ਉਹ ਦੋ ਦੋ ਮਿੰਟ ਤਿੰਨ ਤਿੰਨ ਮਿੰਟ ਦੀ ਚੁੱਭੀ ਲਾ ਜਾਂਦੇ ਕਈ, ਇਹ ਪ੍ਰੈਕਟਿਸ ਹੈ। ਯੋਗੀ ਕਈ ਕਈ ਘੰਟੇ ਸਾਹ ਰੋਕ ਲੈਂਦੇ ਸਨ, ਪ੍ਰੈਕਟਿਸ ਹੀ ਹੈ ਨਾ। ਕਰਨਾ ਕੀ? ਕਹਿੰਦੇ ਆਹ ਆਹ ਬਟੂਆ ਹੈ, ਇੱਕ ਪਰਸ ਹੈ, 500 ਰੁਪਈਆ ਇਹਦੇ 'ਚ ਪਾ ਦਿੱਤਾ। ਮਤਲਬ 500 ਰੁਪਈਆ ਜਿਹੜਾ ਹੈ ਨਾ, ਇੱਕ ਇੱਕ ਰੁਪਈਆ ਕਰਕੇ ਖਰਚਦੇ ਜਾਓ, ਜਦੋਂ 400 ਰਹਿ ਗਿਆ ਉਹ 500 ਨਹੀਂ ਹੋ ਸਕਦਾ, 100 ਰਹਿ ਗਿਆ ਉਹ 500 ਨਹੀਂ ਹੋ ਸਕਦਾ, ਜਦੋਂ ਰੁਪਈਆ ਰਹਿ ਗਿਆ 500 ਨਹੀਂ ਹੋ ਸਕਦਾ। ਸਾਰੇ ਮੁੱਕ ਜਾਣੇ ਨੇ, ਸਰੀਰ ਬਟੂਆ ਹੈ, ਸਵਾਸਾਂ ਰੂਪੀ ਮਾਇਆ ਇਹਦੇ ਵਿੱਚ, ਇਹ ਮੁੱਕਦੇ ਜਾਂਦੇ ਨੇ, ਅਤੇ ਜੇ ਖਰਚੋ ਹੀ ਨਾ ਤਾਂ 500 ਦਾ 500 ਬਟੂਏ 'ਚ ਪਿਆ। ਉਹ ਇੱਦਾਂ ਸਮਝਦੇ ਨੇ ਯੋਗ ਮਤ ਵਾਲੇ, ਉਹ ਕਹਿੰਦੇ ਸਾਹ ਖਰਚਣਾ ਹੀ ਨਹੀਂ ਅਸੀਂ। ਫਿਰ ਸਾਹ ਰੋਕ ਕੇ ਲੰਮੀ ਲੰਮੀ ਉਮਰ ਕੀਤੀ ਹੋਈ ਸੀ। ਆਹ ਸਿੱਧ ਗੋਸ਼ਟ ਬਾਣੀ ਸਿੱਧਾਂ ਨਾਲ ਹੀ ਹੈ ਨਾ, ਗੁਰੂ ਨਾਨਕ ਸਾਹਿਬ ਜਪਜੀ ਸਾਹਿਬ ਦੀ ਗੋਸ਼ਟ ਹੀ ਹੈ ਜਿਹੜੀ, ਸਿੱਧ ਗੋਸ਼ਟ ਹੈ ਜਿਹੜੀ। ਇਹਦੀ ਇਹਨਾਂ ਬਾਣੀਆਂ ਵਿੱਚ ਜ਼ਿਆਦਾ ਨਹੀਂ ਤਾਂ 3 ਵਾਰ ਤਾਂ ਭਰਥਰੀ ਦਾ ਹੀ ਨਾਮ ਆਉਂਦਾ ਗੁਰੂ ਗ੍ਰੰਥ ਸਾਹਿਬ। ਅਤੇ ਭਰਥਰ ਜੋਗੀ ਪਤਾ ਕੌਣ ਹੈ? ਰਾਜਾ ਵਿਕਰਮਾਦਿੱਤਿਆ ਦਾ ਭਾਈ, ਰਾਜਾ ਵਿਕਰਮਾਜੀਤ ਜਿਹਨੂੰ ਕਹਿੰਦੇ ਜੇ, ਵਿਕਰਮਾਦਿੱਤਿਆ ਦਾ ਭਾਈ, ਜਿਹਨੂੰ ਗੁਰੂ ਨਾਨਕ ਸਾਹਿਬ ਦੇ ਸਮੇਂ ਤਕਰੀਬਨ 1600 ਵਰ੍ਹਾ ਹੋ ਗਿਆ ਸੀ ਮਰੇ ਹੋਏ ਨੂੰ, 1500-1600 ਵਿਕਰਮਾਦਿੱਤਿਆ ਨੂੰ, ਉਹਦਾ ਭਰਾ ਭਰਥਰੀ ਅੱਜ ਵੀ ਜੀਂਦਾ ਹੈ ਗੁਰੂ ਨਾਨਕ ਸਾਹਿਬ ਦੇ ਸਮੇਂ। ਹੁਣ ਦੀ ਨਹੀਂ ਗੱਲ ਕਰਦਾ ਮੈਂ, ਜੇ ਭਰਥਰੀ ਨਾਲ ਗੱਲਾਂ ਹੀ ਨਹੀਂ ਕੀਤੀਆਂ, ਸਾਹਮਣੇ ਬਹਿ ਕੇ ਗੱਲਾਂ ਕਰ ਰਹੇ ਨੇ, ਉਹਦਾ ਨਾਂ ਲੈਂਦੇ ਨੇ ਭਰਥਰੀ, ਗੱਲ ਸੁਣ ਮੇਰੀ। ਉਮਰਾਂ ਵਧਾਈਆਂ ਹੋਈਆਂ ਸਨ, ਮੈਂ ਨਹੀਂ ਕਹਿੰਦਾ ਬਾਣੀ 'ਚ ਉਹਦਾ 3 ਵਾਰ ਨਾਮ ਹੈ। ਜੇ ਕਿਸੇ ਨੂੰ ਸ਼ੱਕ ਹੈ ਵੀ ਇਹ ਝੂਠੀਆਂ ਸਾਖੀਆਂ ਨੇ, ਤਾਂ ਬਾਣੀ ਪੜ੍ਹ ਲਿਓ, ਬਾਣੀ 'ਚ ਉਹਦਾ 3 ਵਾਰ ਨਾਮ ਹੈ, ਅਤੇ ਨਾਮ ਅਗਲੇ ਦਾ ਸਿੱਧੀ ਲੈ ਕੇ ਗੱਲ ਕਰ ਰਹੇ ਨੇ। ਪਾ ਉਹ ਭਰਥਰ ਜੋਗੀ ਕਹਿੰਦੇ ਗੱਲ ਸੁਣ ਮੇਰੀ, ਦੀਨ ਦੁਨੀਆ ਦਾ ਮਾਲਕ ਗੁਰੂ ਅਰਜਨ ਸਾਹਿਬ, ਅੱਜ ਹਾਲਾਤ ਐਸੇ ਨੇ, ਜਿਹੜੀ ਦੇਵ ਨੇ ਤੂੰ ਲਿਖੀ ਹੈ ਉਹੀ ਵਾਪਰਨ ਲੱਗਾ ਹੈ। ਮਰਜ਼ੀ ਨਾਲ ਆਉਂਦੇ ਨੇ ਪੈਗੰਬਰੀ ਪੁਰਸ਼, ਮਰਜ਼ੀ ਨਾਲ ਜਾਂਦੇ ਨੇ, ਕੋਈ ਤੱਤੀ ਤਵੀ ਲੂਹ ਨਹੀਂ ਸਕਦੀ ਉਹਨੂੰ, ਕੋਈ ਦੁਨੀਆ 'ਤੇ ਲਿਆਉਂਦਾ ਨਹੀਂ, ਉਹ ਮਰਜ਼ੀ ਨਾਲ ਆਉਂਦੇ ਨੇ। ਆਪ ਮੁਕਤ, ਮੁਕਤ ਕਰੈ ਸੰਸਾਰ, ਉਹਨਾਂ ਦੀ ਅਸਤੀ ਇਹ ਹੈ, ਉਹ ਮੁਕਤ ਰੂਹਾਂ ਨੇ। ਗੋਰਖਨਾਥ ਕਹਿੰਦੇ ਉੱਥੇ ਆਇਆ ਹੈ ਦਿਦਾਰੇ ਕਰਨ ਪਾਤਸ਼ਾਹ ਦੇ, ਅਤੇ ਗੁਰੂ ਅਰਜਨ ਸਾਹਿਬ ਨੂੰ ਕਹਿੰਦਾ ਚੱਲ ਆਇਓ ਤਬ ਗੋਰਖਨਾਥ ਸਿੱਧ 84 ਲੇਕਰ ਸਾਥ। ਗੁਰੂ ਨਾਨਕ ਸਾਹਿਬ ਵੇਲੇ ਵੀ ਮੌਜੂਦ ਸੀ ਇਹ, ਅਤੇ ਪੰਗਾ ਇਹਨਾਂ ਬਾਅਦ 'ਚ ਗੁਰੂ ਹਰਗੋਬਿੰਦ ਸਾਹਿਬ ਨਾਲ ਵੀ ਪਾਇਆ ਸੀ, ਨਾਨਕ ਮਤਾ ਨਾ ਜਿਹੜਾ ਪੰਗਾ ਇਹਨਾਂ ਉੱਥੇ ਵੀ ਲਿਆ ਸੀ ਗੁਰੂ ਹਰਗੋਬਿੰਦ ਸਾਹਿਬ ਨਾਲ, ਪਰ ਹਾਰ ਗਏ ਸੀ, ਰੱਬ ਤੋਂ ਜਿੱਤਿਆ ਨਹੀਂ ਜਾ ਸਕਦਾ। ਬਥੇਰੀਆਂ ਕਰਾਮਾਤਾਂ ਵਿਖਾਉਂਦੇ ਸੀ ਇਹ ਗੁਰੂ। ਅੱਛਾ ਉਹ ਆਪਣੇ ਸਿੱਧ ਲੈ ਕੇ ਨਾਲ ਆ ਗਿਆ, ਮੂਰਸ਼ਿਤ ਕੀਨ ਸਿਪਾਹੀ ਸਾਰੇ, ਮੂਰਸ਼ਿਤ ਕੀਨ ਸਿਪਾਹੀ ਸਾਰੇ, ਦੇਖ ਆਦੇਸ਼ ਆਦੇਸ਼ ਉਚਾਰੇ,
ਆਪਣੀ ਕਰਾਮਾਤ ਨਾਲ ਮੂਰਛਿਤ ਕਰ ਦਿੱਤਾ ਸਿਪਾਹੀਆਂ ਨੂੰ। ਹੁਣ ਕਰਾਮਾਤ ਹੁੰਦੀ ਹੈ, ਬਾਣੀ ਨੂੰ ਪੁੱਛ ਲਿਓ। ਜਦੋਂ ਗੁਰੂ ਨਾਨਕ ਸਾਹਿਬ ਨੇ ਚਰਚਾ ਕੀਤੀ ਹੈ ਨਾ ਸਿੱਧਾਂ ਨਾਲ, ਕਹਿੰਦੇ ਸਿੱਧੋ ਜਿਹੜੀ ਤੁਹਾਡੇ 'ਚ ਤਾਕਤ ਹੈ ਵੀ ਰੱਬ ਦਾ ਨਾਮ ਸੁਣ ਕੇ ਹੀ ਆਈ ਹੈ, ਸੁਣਿਆ ਸਿੱਧ ਪੀਰ ਸੁਰ ਨਾਥ ਪ੍ਰਭੂ ਦਾ ਨਾਮ ਸੁਣਨ ਦੇ ਨਾਲ ਇੱਕ ਮਾਮੂਲੀ ਬੰਦਾ ਹੀ ਬਿਕਮਸ ਅ ਪਰਫੈਕਟ ਪਰਸਨ ਰਿਲੀਜੀਅਸ ਗਾਈਡ, ਇੱਕ ਮੋਰਟਲ ਬੰਦਾ, ਮਾਮੂਲੀ ਬੰਦਾ ਸਿੱਧ ਬਣ ਜਾਂਦਾ। ਸਿੱਧ ਕੀ ਹੁੰਦਾ? ਜਿਹਦੇ ਕੋਲ ਸਿੱਧੀਆਂ ਹੋਣ, ਕਰਾਮਾਤਾਂ ਹੋਣ। ਅਸ਼ਟ ਸਿੱਧ ਨਵ ਨਿਧ, ਇਹ ਕਰਮ ਪ੍ਰਾਪਤ ਜਿਸ ਨਾਮ ਦੇ ਸਿੱਧੀਆਂ ਕਰਾਮਾਤਾਂ ਨੇ, ਮਹਿਮਾ ਗਣਿਮਾ ਅਣਿਮਾ, ਇਹ ਸਭ ਸਿੱਧੀਆਂ ਨੇ। ਵੱਡੇ ਹੋ ਜਾਣਾ, ਛੋਟੇ ਹੋ ਜਾਣਾ, ਭਾਰੇ ਹੋ ਜਾਣਾ, ਹੌਲੇ ਹੋ ਜਾਣਾ, ਪ੍ਰਾਪਤ ਜੋ ਇੱਛਾ ਹੋਣੀ ਉਹ ਪੂਰੀ ਹੋ ਜਾਣੀ। ਮੈਂ ਬਾਣੀ ਨੂੰ ਪੁੱਛਿਆ ਮਿਲਦੀਆਂ ਕਿੱਦਾਂ ਨੇ? ਕਰਮ ਪ੍ਰਾਪਤ ਜਿਸ ਨਾਮ ਦੇਹ, ਜਿਹਦੇ ਕੋਲ ਨਾਮ ਦਾ ਕਿਣਕਾ ਹੈ, ਸਿੱਧੀ ਉਹਨੂੰ ਮਿਲਦੀ ਹੈ। ਕਰਾਮਾਤੀ ਉਹ ਹੁੰਦਾ ਹੈ। ਕਿੱਦਾਂ ਜੀ? ਫਿਰ ਪੜਿਓ, ਅਸ਼ਟ ਸਿੱਧ ਨਵ ਨਿਧ, ਇਹ ਕਰਮ ਪ੍ਰਾਪਤ ਜਿਸ ਨਾਮ ਦੇਹ। ਇੰਗਲਿਸ਼ 'ਚ ਪਤਾ ਕੀ ਲਿਖਿਆ? ਸੁਪਰ ਨੈਚੁਰਲ ਪਾਵਰਸ, ਜਿਹੜੀਆਂ ਸਾਡੇ ਕੋਲ ਤਾਕਤਾਂ ਨਹੀਂ, ਉਹ ਮਹਾਨ ਬਰਕਤਾਂ ਦਾ ਮਾਲਕ ਐਂਡ ਟ੍ਰੀਅਰਸ, ਖਜ਼ਾਨਿਆਂ ਦਾ ਮਾਲਕ ਉਹ ਬਣ ਜਾਂਦਾ ਹੈ ਜਿਹੜਾ ਬਾਣੀ ਪੜ੍ਹਦਾ ਹੈ, ਜਿਹੜਾ ਸਿਮਰਨ ਕਰਦਾ ਹੈ। ਅਸੀਂ ਚੌਂਕੜਾ ਨਹੀਂ ਲਾਉਣਾ, ਸਾਨੂੰ ਜੂਆਂ ਮਿਲਣੀਆਂ ਨੇ ਸਿੱਧੀਆਂ ਲੱਭਦੇ ਫਿਰਦੇ ਹੀ। ਨਾ ਕੋਈ ਚੌਂਕੜਾ, ਨਾ ਕੋਈ ਬਾਣੀ, ਨਾ ਕੋਈ ਸਿਮਰਨ, ਸਾਨੂੰ ਕੀ ਮਿਲਣਾ ਹੈ? ਇਹ ਉਹਨਾਂ ਨੂੰ ਮਿਲਦਾ ਹੈ ਜਿਹੜੇ ਸਿਮਰਨ ਕਰਦੇ ਨੇ। ਖੈਰ, ਸਿੱਧ ਨੇ ਬੇਹੋਸ਼ ਕਰ ਦਿੱਤੇ। ਸਨਮੁਖ ਖਰੇ ਹੋਏ ਕਰ ਬੋਲਾ, ਸਨਮੁਖ ਖਰੇ ਹੋਏ ਕਰ ਬੋਲਾ, ਦਿੜ ਨਿਸ਼ਚਾ ਔਰ ਅਧਕ ਅਡੋਲਾ। ਕਹਿੰਦਾ ਗੁਰੂ ਅਰਜਨ ਸਾਹਿਬ, ਤੁਹਾਡਾ ਨਿਸ਼ਚਾ ਵੇਖ ਕੇ ਸਾਰੀਆਂ ਤਾਕਤਾਂ ਬਰਕਤਾਂ 'ਤੇ ਸਾਨੂੰ ਨਾਮੋਸ਼ੀ ਹੁੰਦੀ ਹੈ। ਸਾਡੇ ਕੋਲ ਰੰਚਕ ਮਾਤਰ ਤਾਕਤਾਂ ਨੇ, ਸਾਡੇ ਵੱਲ ਕੋਈ ਉਂਗਲ ਕਰੇ ਤੇ ਹੱਥ ਲਾਉਣ ਪੈਂਦੇ ਉਹਦਾ, ਅਸੀਂ ਕੋਈ ਉੱਚੀ ਅੱਖ ਕਰੇ ਤੇ ਅੱਖ ਕੱਢਣ ਪੈਂਦੇ ਆ, ਕੋਈ ਬੁਰਾ ਚਿਤਵੇ ਸਾੜ ਕੇ ਸਵਾਹ ਕਰ ਦਿੰਦੇ ਹਾਂ। ਅਜਰ ਜਰਨ ਤੁਮ ਸਮ ਨਹਿ ਆਨ, ਅਜਰ ਜਰਨ ਤੁਮ ਸਮ ਨਹਿ ਆਨ, ਹੇਰਤ ਸਗਲੇ ਪਏ ਹੈਰਾਨ। ਕੁੱਲ ਕਾਇਨਾਤ ਦਾ ਮਾਲਕ ਹੈ, ਤੇਰੇ ਵਿੱਚ ਇੰਨੀ ਤਾਕਤ ਹੈ, ਹਰਣ ਭਰਨ ਜਾ ਕਾ ਨੇਤਰ ਫੋਰ, ਚਾਵੇਂ ਤੇ ਅੱਖ ਝਮਕ ਕੇ ਦੁਨੀਆਂ ਗਰਕ ਕਰ ਦਵੇਂ, ਚਾਵੇਂ ਤੇ ਦੁਨੀਆਂ ਹਰੀ ਭਰੀ ਕਰ ਦਵੇਂ, ਚਾਵੇਂ ਤੇ ਉਦਕਰਖ ਕਰੇ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆ ਕਰਖ ਜਦੋਂ ਖਿੱਚ ਲਵੇਂ, ਜਬ ਆ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭੂ। ਚਾਵੇਂ ਤੇ ਸਭ ਕੁਝ ਖਿੱਚ ਲਵੇਂ, ਚਾਵੇਂ ਤੇ ਇਹ ਹਰੀ ਭਰੀ ਦੁਨੀਆਂ ਵਸਾ ਦਵੇਂ। ਗੋਰਖ ਨਾਥ ਕਹਿੰਦਾ ਇੰਨੀ ਤਾਕਤ ਦਾ ਮਾਲਕ ਤੇ ਇਹ ਅੱਜ ਉਬਲਦੀ ਦੇਗ ਵਿੱਚ ਬੈਠਾ ਹੋਵੇ, ਇੰਨਾ ਜੀਰਾ, ਮਾੜੀ ਜੀ ਕਦੇ ਤਾਕਤ ਆ ਜਾਏ ਨਾ, ਕੋਈ ਲੀਡਰ ਬਣ ਜਾਏ, ਕੋਈ ਸਰਪੰਚ ਬਣ ਜਾਏ, ਤੇ ਬਸ ਫਿਰ ਬਾਹਾਂ ਟੰਗੀਆਂ ਹੁੰਦੀਆਂ ਵੀ ਆਹ ਕੀੜੇ ਮਕੌੜੇ ਨੇ ਲੋਕ ਸਾਰੇ, ਜਦੋਂ ਮਰਜ਼ੀ ਨੱਪ ਲਵਾਂਗੇ। ਨਸ਼ਾ ਬੜਾ ਹੁੰਦਾ ਜੇ ਤਖਤ ਦਾ। ਇੱਕ ਲੀਡਰ ਬਣ ਗਿਆ, ਉਹਨੂੰ ਕਿਸੇ ਨੇ ਪੁੱਛਿਆ ਵੀ ਪਹਿਲਾਂ ਬੜੀ ਯਾਰੀ ਸੀ, ਹੁਣ ਗੱਲ ਨਹੀਂ ਸੁਣਦਾ। ਕਹਿੰਦਾ ਪਹਿਲਾਂ ਤੁਸੀਂ ਬੰਦੇ ਜਾਪਦੇ ਸੀ, ਹੁਣ ਕੀੜੇ ਜਾਪਦੇ ਹੋ। ਬੰਦਿਆਂ ਦੀ ਗੱਲ ਕੰਨ ਵਿੱਚ ਸੁਣਦੀ ਹੈ, ਕਦੇ ਕੀੜਿਆਂ ਦੀ ਚਿਰੜ ਪਿਰੜ ਵੀ ਸੁਣੀ ਹੈ? ਇਹ ਕੀੜੇ ਲੱਗਦੇ ਨੇ ਲੋਕ ਇਹਨਾਂ ਨੂੰ ਤਖਤਾਂ ਦੇ ਨਸ਼ੇ ਵਿੱਚ, ਹੈ ਵੀ ਇੱਦਾਂ ਹੀ ਹੈ। ਦੀਨ ਦੁਨੀਆਂ ਦਾ ਮਾਲਕ ਗੁਰੂ ਅਰਜਨ ਸਾਹਿਬ, ਉਹ ਗੋਰਖ ਕਹਿੰਦਾ ਉਹ ਕੁੱਲ ਕਾਇਨਾਤ ਦਾ ਖਸਮ ਹੋ ਕੇ ਇੰਨਾ ਠੰਡਾ ਵੀ ਤੈਨੂੰ ਉਬਲਦੀ ਦੇਗ ਵੀ ਤੱਤਿਆਂ ਨਹੀਂ ਕਰ ਸਕੀ। ਕਹਿੰਦਾ ਮਹਾਰਾਜ ਮੇਰੇ ਕੋਲ ਤਾਕਤ ਹੈ ਦੇਗ ਤੇ ਠੰਡੀ ਕਰ ਸਕਦਾ, ਪਰ ਮੇਰੇ ਕੋਲ ਇਹ ਕਰਾਮਾਤ ਨਹੀਂ, ਮੈਂ ਉਬਲਦੀ ਦੇਗ ਵਿੱਚ ਬਿਨਾਂ ਸੀ ਕੀਤੇ ਬਹਿ ਜਾਵਾਂ, ਇਹ ਮੇਰੇ ਕੋਲ ਕਹਿੰਦਾ ਤਾਕਤ ਨਹੀਂ। ਤੇ ਦੀਨ ਦੁਨੀਆਂ ਦਾ ਮਾਲਕ ਗੁਰੂ ਅਰਜਨ ਸਾਹਿਬ ਕਹਿੰਦਾ ਹਮਨੇ ਇਮਹੀ ਕਾਰਨ ਕਰਨਾ, ਜੋ ਨਿਰਗੁਣ ਸਰੂਪ ਵਿੱਚ ਅਸੀਂ ਲਿਖਿਆ ਹੈ ਨਾ, ਸਾਡੀ ਸ਼ਹਾਦਤ ਇਉਂ ਹੀ ਹੋਣੀ ਹੈ ਤੇ ਅਸੀਂ ਉਸ ਕਰਮ ਨੂੰ ਬਦਲਣਾ ਨਹੀਂ ਹੈ। ਸਾਡਾ ਕੋਈ ਪਿਆਰਾ
ਦੁੱਖਾਂ ਤਕਲੀਫਾਂ ਵਿੱਚ ਜਕੜਿਆ ਹੋਇਆ ਬੇਨਤੀ ਕਰੇ ਉਹਦੇ ਦੁੱਖ ਅਸੀਂ ਕੱਟ ਸਕਦੇ ਹਾਂ। ਪਰ ਜੇ ਅੱਜ ਅਸੀਂ ਆਪਣੇ ਦੁੱਖਾਂ ਤੋਂ ਡੋਲ ਕੇ ਪਾਣੀ ਠੰਡਾ ਕਰ ਦਿੱਤਾ ਤਾਂ ਰਹਿੰਦੀ ਦੁਨੀਆ ਤੱਕ ਇਲਜ਼ਾਮ ਲੱਗੇਗਾ ਵੀ ਗੁਰੂ ਅਰਜਨ ਤੱਤੇ ਪਾਣੀ ਤੋਂ ਡਰ ਗਿਆ ਸੀ। ਇਲਜ਼ਾਮ ਨਹੀਂ ਸਹਿਣਾ ਅਸੀਂ, ਅਤੇ ਲੋਕਾਂ ਨੂੰ ਭਾਣਾ ਮੰਨਣ ਦੀ ਗੱਲ ਕਿਵੇਂ ਸਿਖਾਵਾਂਗੇ ਜੇ ਅੱਜ ਪਾਣੀ ਆਪ ਹੀ ਠੰਡਾ ਕਰ ਦਿੱਤਾ ਤਾਂ। ਭੁਲੇਖਾ ਨਾ ਰੱਖਿਓ ਉਹਦੇ ਬਚਨ ਦੀ ਤਾਕਤ ਦਾ। ਗੋਰਖਨਾਥ ਚੰਗੀ ਤਰ੍ਹਾਂ ਜਾਣਦਾ ਸੀ, ਕਹਿੰਦਾ ਗੁਰੂ ਅਰਜਨ ਤੂੰ ਉਹ ਗੁਰੂ ਅਰਜਨ ਹੈ, ਤੂੰ ਉਹ ਗੁਰੂ ਅਰਜਨ ਹੈ ਜਿਹਦੇ ਇੱਕ ਅਲਫਾਜ਼ ਦੇ ਨਾਲ ਜਹਾਂਗੀਰ ਦਾ ਮਹਾਨ ਵਜ਼ੀਰ ਸੁਲਹੀ ਮਿੱਟੀ ਵਿੱਚ ਮਿਲ ਗਿਆ ਸੀ। ਤੂੰ ਉਹ ਗੁਰੂ ਅਰਜਨ ਹੈ, ਆਓ ਬਾਣੀ ਤੋਂ ਪੁੱਛੀਏ ਗੁਰੂ ਅਰਜਨ ਕੀ ਹੈ। ਕਹਿੰਦੇ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ, ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨਮੈ ਹੋਏ ਗਿਆ ਹੈ ਖਾਕ, ਮੁੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ, ਪੁੱਤਰ ਮੀਤ ਤਨ ਕਿਸ਼ੂ ਨ ਰਹਿਓ, ਛੋੜ ਗਿਆ ਸਭ ਭਾਈ ਸਾਕ, ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ। ਪ੍ਰਿਥਵੀ ਚੰਦ ਤਾਕਤ ਦੇ ਨਾਲ ਗੁਰੂ ਰਾਮਦਾਸ ਦਾ ਤਖ਼ਤ ਮਲਣਾ ਚਾਹੁੰਦਾ ਏ, ਜਹਾਂਗੀਰ ਨਾਲ ਯਾਰੀ ਪਾ ਲਈ ਅਤੇ ਸੁਲਹੀ ਖਾਨ ਨੂੰ ਲੈ ਕੇ ਆਉਂਦਾ ਵੀ ਮੇਰੇ ਭਰਾ ਦਾ ਕਤਲ ਕਰ ਗੁਰੂ ਅਰਜਨ ਪਾਤਸ਼ਾਹ ਦਾ ਅਤੇ ਮੈਨੂੰ ਤਖ਼ਤ ਦਵਾ ਦੇ। ਮੂਰਖ ਸਮਝਦਾ ਹੀ ਨਹੀਂ ਹੈ। ਨਾਨਕ ਨਿਰੰਕਾਰੀ ਦਾ ਖੁਦਾ ਦਾ ਤਖ਼ਤ ਹੈ, ਜਿਹਦੀ ਝੋਲੀ ਖੁਦਾ ਪਾਵੇਗਾ, ਵਾਹਿਗੁਰੂ ਪਾਵੇਗਾ, ਉਹਨੂੰ ਹੀ ਮਿਲਣਾ ਹੈ। ਧੱਕੇ ਨਾਲ ਮੱਲਿਆ ਜਾਣ ਵਾਲਾ ਨਹੀਂ ਹੈ ਵੀ ਭਾਪੇ ਦਾ ਤਖ਼ਤ ਕਾਕੇ ਨੇ ਧੱਕੇ ਨਾਲ ਮੱਲ ਲਿਆ, ਇਹ ਮੱਲਣਾ ਹੈ ਅਤੇ ਸੇਵਾ ਸਿਮਰਨ ਚਾਹੀਦਾ ਹੈ। ਸੇਵਾ ਕਰਤ ਹੋਏ ਨਿਹ ਕਾਮੀ, ਤਿਸ ਕੋ ਹੋਤ ਪ੍ਰਾਪਤ ਸਵਾਮੀ। ਗੁਰੂ ਪਾਤਸ਼ਾਹ ਕਹਿੰਦੇ ਜੀ ਸੁਲਹੀ ਆ ਗਿਆ ਚੜ੍ਹ ਕੇ। ਮਹਾਰਾਜ ਕਹਿੰਦੇ ਕੀ ਹੋਣਾ ਚਾਹੀਦਾ, ਬੜੀਆਂ ਰਾਇਆਂ ਦਿੱਤੀਆਂ। ਕਹਿੰਦੇ ਨਹੀਂ, ਸਮਾਂ ਨਹੀਂ ਹੈ, ਨਾ ਡਾਂਗਾਂ ਚੁੱਕਣ ਦਾ ਸਮਾਂ ਹੈ, ਨਾ ਸੁਲਾ ਸਫਾਈ ਦਾ ਸਮਾਂ, ਨਾ ਨਿਮਰਤਾ ਦਾ ਹੱਥ ਜੋੜਨ ਦਾ ਸਮਾਂ ਹੈ। ਜੇ ਸੁਲਹੀ ਮੇਰਾ ਸਿਰ ਵੱਢਣ ਆ ਰਿਹਾ ਹੈ ਤਾਂ ਮੈਂ ਵੀ ਨਿਖਸਮਾਂ ਨਹੀਂ ਖਸਮ ਵਾਲਾ ਹਾਂ। ਕੁੱਲ ਕਾਇਨਾਤ ਦਾ ਮਾਲਕ ਅਕਾਲ ਪੁਰਖ ਮੇਰੇ ਸਿਰ 'ਤੇ ਹੈ, ਸੁਲਹੀ 'ਤੇ ਨਾਰਾਇਣ ਰਾਖ, ਮੈਨੂੰ ਸੁਲਹੀ ਦੇ ਪਾਸੋਂ ਅਕਾਲ ਪੁਰਖ ਪਾਤਸ਼ਾਹ ਨੇ ਆਪ ਹੀ ਰੱਖਣਾ ਹੈ, ਸੁਲਹੀ ਮੇਰਾ ਕੀ ਵਿਗਾੜ ਸਕਦਾ ਹੈ। ਦੇਖਿਓ ਇਹ ਸ਼ਬਦ ਪਹਿਲਾਂ ਕਿਹਾ, ਆਪਾਂ ਇਹ ਦਾਅਵਾ ਤਾਂ ਕਰਨਾ ਕਿਉਂਕਿ ਅਖੀਰਲੀ ਪੰਕਤੀ ਹੈ, ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ। ਮੈਂ ਨਾਨਕ ਤੋਂ ਬਲਿਹਾਰੇ ਜਾਵਾਂ ਜਿਸਨੇ ਆਪਣੇ ਪਿਆਰੇ ਦਾਸ ਦਾ ਬਚਨ ਪੂਰਾ ਕੀਤਾ। ਅਤੇ ਜੇ ਬਚਨ ਕੀਤਾ ਹੀ ਨਹੀਂ ਸੀ ਸੁਲਹੀ ਦੇ ਮਰਨ ਤੋਂ ਪਹਿਲਾਂ, ਤਾਂ ਫਿਰ ਪੂਰਾ ਕੀਤਾ ਕਿਉਂ ਕਿਹਾ ਮਹਾਰਾਜ ਨੇ? ਕਈ ਕਹਿ ਦਿੰਦੇ ਨਹੀਂ ਮਰਨ ਤੋਂ ਬਾਅਦ ਉਚਾਰਿਆ, ਜੇ ਮਰਨ ਤੋਂ ਬਾਅਦ ਉਚਾਰਿਆ ਹੁੰਦਾ ਤਾਂ ਅਖੀਰਲੀ ਪੰਕਤੀ ਨਹੀਂ ਸੀ ਆਉਣੀ, ਕਹੋ ਨਾਨਕ ਤਿਸ ਪ੍ਰਭ ਬਲਿਹਾਰੇ। ਗੁਰੂ ਅਰਜਨ ਕਹਿੰਦੇ ਬਲਿਹਾਰੇ ਜਾਵਾਂ ਗੁਰੂ ਨਾਨਕ ਤੋਂ, ਮੇਰਾ ਅਲਫਾਜ਼ ਮੇਰੀ ਇਹ ਗਲੂਏ ਮੁਬਾਰਕ ਚੋਂ ਨਿਕਲੀ ਜ਼ੁਬਾਨ ਹੀ ਤਲਵਾਰ ਨਾਲੋਂ ਤਿੱਖੀ ਚੱਲ ਗਈ, ਸੁਲਹੀ ਦਾ ਗਲ ਲੈ ਗਿਆ ਹੈ। ਮਾਣ ਕੀਤਾ ਹੈ ਆਪਣੇ ਪਹਿਲੇ ਸਰਗੁਣ ਸਰੂਪ ਗੁਰੂ ਨਾਨਕ 'ਤੇ। ਇਹ ਉਹ ਗੁਰੂ ਅਰਜਨ ਹੈ ਜਿਹੜਾ ਇੱਕ ਬਚਨ ਨਾਲ ਵਜ਼ੀਰਾਂ ਦਾ ਮਲੀਆ ਮੇਟ ਕਰ ਦੇਵੇ, ਧੱਤੀ ਤਵੀ ਦੀ ਕੀ ਔਕਾਤ ਹੈ ਇਹਦੇ ਅੱਗੇ। ਸੁਲਹੀ ਤੇ ਨਾਰਾਇਣ ਰਾਹ ਕਹਿੰਦੇ ਆ ਰਿਹਾ ਹੈ, ਕਹਿੰਦੇ ਜੀ ਆ ਰਿਹਾ ਹੈ, ਕਹਿੰਦੇ ਫਿਰ ਉਹ ਰੱਖੇਗਾ ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ, ਕਹਿੰਦੇ ਨਾ ਪਾਕ ਹੋ ਕੇ ਮਰੇਗਾ। ਨਾਪਾਕ ਦਾ ਮਤਲਬ ਕੀ ਹੈ? ਅਪਵਿੱਤਰ ਹੋ ਕੇ। ਹੁਣ ਇੱਥੇ ਨਾਪਾਕ ਲਫ਼ਜ਼ ਕਿਉਂ ਵਰਤਿਆ? ਇਹ ਇਸਲਾਮ ਜਗਤ ਦੀ ਗੱਲ ਹੈ। ਵੇਖੋ ਆਪਣੇ ਵਿੱਚ ਸੰਸਕਾਰ ਕਰਦੇ ਨੇ ਨਾ ਸਰੀਰਾਂ ਦਾ, ਇਸਲਾਮ ਵਿੱਚ ਕਬਰ 'ਚ ਦਬਾਉਂਦੇ ਨੇ। ਅੱਛਾ ਇੱਕ ਗੱਲ, ਜੇ ਕਬਰ 'ਚ ਦਬਾ ਕੇ ਨਹੀਂ ਕਹਿੰਦੇ ਕਬਰ ਦੀ ਪੂਜਾ ਕਰੋ, ਇਹ ਅਸੀਂ ਰਿਵਾਜ ਚਲਾਇਆ ਪੰਜਾਬ ਵਾਲਿਆਂ। ਉਹ ਨਹੀਂ, ਉਹ ਮਸਜਿਦਾਂ ਵਾਲੇ ਨਹੀਂ ਕਿਸੇ ਕਬਰ ਦੀ ਪੂਜਾ ਕਰਦੇ, ਉਹ ਕਹਿੰਦੇ ਜਿਹੜਾ ਮਿੱਟੀ ਹੋ ਗਿਆ ਉੱਥੇ ਦੀਵੇ ਜਗਾਉਣ ਦਾ ਕੀ ਫਾਇਦਾ? ਮੰਨਣਾ ਹੈ ਤਾਂ ਖੁਦਾ ਨੂੰ, ਉਹ ਖੁਦਾ ਨੂੰ ਮੰਨਦੇ ਨੇ, ਅਸੀਂ ਵਾਹਿਗੁਰੂ ਕਹਿ ਦਿੰਦੇ ਅਕਾਲ ਪੁਰਖ ਨੂੰ। ਇਹ ਸਾਡੇ ਹੀ ਰਿਵਾਜ ਚਲਾਏ ਨੇ। ਮੈਂ ਕਈ ਵਾਰ ਹੈਰਾਨ ਰਹਿ ਜਾਣਾ, ਇੱਧਰ ਜ਼ਿਆਦਾ ਹੀ ਆ ਜ਼ੋਰ ਕੁਝ ਕਬਰਾਂ ਦਾ ਮਾਲ ਵਿੱਚ। ਮੈਂ ਪੜ੍ਹਿਆ ਨਾ, ਮੈਂ ਫਰੀਦਕੋਟ ਪੜ੍ਹਿਆ 10 ਸਾਲ, ਭਾਵੇਂ ਮੈਂ ਹੈ ਮਾਝੇ ਤੋਂ ਹਾਂ ਅਤੇ ਪੜ੍ਹਿਆ ਤੁਹਾਡੇ ਇਲਾਕੇ 'ਚ, ਦਸ਼ਮੇਸ਼ ਪਬਲਿਕ ਸਕੂਲ ਹੈ ਉੱਥੇ। ਅੱਛਾ ਮੈਂ ਕਈ ਵਾਰ ਵੇਖਿਆ
ਉਹ ਹੁੰਦਾ ਕੀ ਹੈ? ਮਾਂ ਪਤਾ ਨਹੀਂ ਵੀਰਵਾਰ ਘਿਓ ਕਿੱਥੋਂ ਕੱਢ ਲਿਆਉਂਦੀ ਹੈ। 6-7 ਦਿਨ ਕਾਕਾ ਖਵਦਾ ਰਹਿੰਦਾ, ਮੰਮੀ ਕਿਤੇ ਪਰੌਂਠੇ ਹੀ ਛਕਾ ਦੇ, ਕਿਤੇ ਚੋਪੜ ਕੇ ਰੋਟੀਆਂ ਹੀ ਛਕਾ ਦੇ। ਕਹਿੰਦੀ ਨਾ ਪੁੱਤ, ਘਿਓ ਕਿੱਥੇ ਹੈ? ਪਾਪਾ ਤੇਰਾ ਕੁਝ ਲਿਆਉਂਦਾ ਹੀ ਨਹੀਂ, ਬਾਹਰ ਹੀ ਡਾ ਆਉਂਦਾ, ਘਿਓ ਕਿੱਥੇ ਹੈ? ਅਤੇ ਜਿੱਦਣ ਵੀਰਵਾਰ ਆਉਂਦਾ, ਪਤਾ ਨਹੀਂ ਕਿਹੜੇ ਘਰ ਦੇ ਕੋਨੇ 'ਚੋਂ ਪਾਈਆ ਘਿਓ ਕੱਢ ਕੇ ਦੀਵਾ ਜਗਾਉਂਦੀ ਉਸ ਕਬਰ 'ਤੇ, ਉਸ ਮਿੱਟੀ ਦੀ ਸਮਾਧ 'ਤੇ। ਮੈਂ ਹੈਰਾਨ ਹਾਂ, ਕਾਕੇ ਦੀਆਂ ਆਂਦਰਾਂ ਤੜਫਦੀਆਂ ਘਿਓ ਨਾ ਲੱਭਾ ਇਹਨੂੰ। ਉਹ ਮਰਿਆ ਭੂਤ ਪ੍ਰੇਤ ਹੀ ਤੇ ਉਹਦੇ ਲਈ ਪਾਈਆ ਘਿਓ ਪਤਾ ਨਹੀਂ ਮਾਂ ਕਿੱਥੋਂ ਲੱਭ ਲਿਆਉਂਦੀ ਹੈ। ਅਤੇ ਜਿਹੜਾ ਮਾਂ ਅਜੇ ਤੇਰੇ ਘਿਓ ਦਾ ਭੁੱਖਾ ਚੌਲਾਂ ਦੀਆਂ ਦੇਗਾਂ ਚਾਹੁੰਦਾ ਹੈ, ਤੇਰੇ ਘਰ ਟਰਾਂਸਪੋਰਟ ਕਿੱਥੋਂ ਚਲਾ ਦੇਗਾ ਉਹਦਾ? ਤੇਰੇ ਘਰ ਬਹਾਰਾਂ 'ਤੇ, ਤੇਰੇ ਘਰ ਲਵੇਰੀਆਂ ਕਿੱਥੋਂ ਦੇ ਦੇਵੇਗਾ ਮੱਝਾਂ? ਉਹ ਆਪ ਤਾਂ ਹਜੇ ਟਕੇ ਟਕੇ ਦੀ ਦੇਗ 'ਤੇ ਡਿੱਗਦਾ ਹੈ। ਆ ਨਹੀਂ ਜਾਂਦੇ ਲੋਕਾਂ 'ਚ ਆ ਭੂਤ ਪ੍ਰੇਤ ਜੇ, ਉਹ ਜੀ ਚੌਲਾਂ ਦੀ ਦੇਗ ਦਿਓ ਜੀ, ਫਲਾਨਾ ਦਿਓ। ਮੈਂ ਇਹ ਨਹੀਂ ਕਹਿੰਦਾ ਹੁੰਦੇ ਨਹੀਂ, ਬਾਣੀ ਕਹਿੰਦੀ ਹੈ ਭੂਤ ਪ੍ਰੇਤ ਸੂਕਰ ਰਗਾ 'ਚ, ਪਰ ਨਾਨਕ ਨਿਰੰਕਾਰੀ ਦੇ ਸਿੱਖ ਦੇ ਨੇੜੇ ਨਹੀਂ ਆਉਂਦੇ। ਤੰਗ ਉਹਨੂੰ ਕਰਦੇ ਨੇ ਜਿਹਦੇ ਕੋਲ ਨਿਤਨੇਮ ਦੀ ਪੋਸ਼ਾਕ ਹੈ ਨਹੀਂ ਹੈ। ਜਿਹਦੇ ਕੋਲ ਨਿਤਨੇਮ ਹੈ ਨਾ, ਚੌਗਿਰਦ ਹਮਾਰੇ ਰਾਮ ਕਰ, ਦੁੱਖ ਲੱਗੇ ਨਾ ਕਹਿਓ ਖਾਂ ਭੂਤ ਨੂੰ, ਉਹਦਾ ਰਾਹ ਡੱਕ ਲਵੇ ਜਿਹੜਾ ਪੰਜਾਂ ਬਾਣੀਆਂ ਦਾ ਨਿਤਨੇਮੀ ਹੈ। ਆ ਭੂਤ ਹੋਣੀ ਤਾਂ ਭੂਤਾਂ ਨੂੰ ਹੀ ਘੇਰਦੇ ਨੇ, ਅਤੇ ਭੂਤ ਉਹ ਹੈ ਜਿਹਦਾ ਕੋਈ ਸਿਮਰਨ ਨਹੀਂ, ਕੋਈ ਸੇਵਾ ਨਹੀਂ, ਕੋਈ ਨਿਤਨੇਮ ਨਹੀਂ, ਉਹਨੂੰ ਘੇਰ ਲੈਣਗੇ ਉਹ ਫਿਰ। ਮੈਂ ਹੈਰਾਨ ਹਾਂ ਇਸ ਗੱਲ ਤੋਂ ਵੀ ਇਹਦੇ ਲਈ ਕਿ ਉਹ ਪਤਾ ਨਹੀਂ ਕਿੱਥੋਂ ਰੱਖ ਲੈਂਦੀ ਹੈ ਬਾਈ, ਨਾ ਘਰ ਵਾਲੇ ਨੂੰ ਚੋਪੜੀ, ਨਾ ਬੱਚੇ ਨੂੰ ਚੋਪੜੀ, ਦੀਵਾ ਨਾ ਰਹਿ ਜੇ ਕਿਤੇ, ਸਾਡੇ ਡੰਗਰ ਹੀ ਨਾ ਮਾਰ ਦੇਵੇ ਕਿਤੇ। ਜਿਹੜਾ ਆਪ ਕਾਤਲ ਹੈ ਉਹ ਖੇੜੇ ਕਿੱਥੋਂ ਦੇਵੇਗਾ? ਜਿਹੜਾ ਕਿਤੇ ਪਾਈਆ ਘਿਓ ਨਾ ਚੜ੍ਹੇ ਤੇ ਡੰਗਰ ਮਾਰ ਦਿੰਦਾ ਹੈ, ਖੇੜੇ ਕਿੱਥੋਂ ਦੇਵੇਗਾ? ਗੁਰੂ ਘਰ ਵੇਖ, ਤਿਲ ਫੁੱਲ ਤੂੰ ਚੜ੍ਹਾ ਦੇ, ਜੇ ਕਾਬਲ ਹੈ ਤਾਂ ਚੜ੍ਹਾ ਦੇ, ਲੱਖਾਂ ਵਾਲਾ ਹੈ ਤਾਂ ਲੱਖ ਲੈ ਆ, ਚਵਾਨੀ ਵਾਲਾ ਹੈ ਤਾਂ ਚਵਾਨੀ ਲੈ ਆ, ਉਹੀ ਲੰਗਰ ਹੈ, ਉਹੀ ਪੰਗਤ ਹੈ, ਉਹੀ ਸੰਗਤ ਹੈ। ਮਾਇਆ ਤੂੰ ਲੈ ਕੇ ਆਇਆ ਜਿਹੜੀ ਨਾਨਕ ਨਿਰੰਕਾਰੀ ਦੀ ਬਖਸ਼ੀ ਹੈ, ਦਸਵੰਧ ਤੂੰ ਦਸਵਾਂ ਹਿੱਸਾ ਲੈ ਕੇ ਆਇਆ, ਆ ਕੇ ਗੋਲਕ 'ਚ ਪਾਇਆ, ਇਹਦੀ ਦੇਗ ਬਣੀ। ਉਹ ਕੜਾ ਪ੍ਰਸ਼ਾਦੀ ਦੇਗ, ਉਹ ਦੂਜੀ ਨਹੀਂ ਜਿਹੜੀ ਇਹਨਾਂ ਦੇ ਚੜ੍ਹਾਉਂਦੇ ਫਿਰਦੇ ਕਬਰਾਂ 'ਤੇ, ਇਹਦੇ ਹੀ ਲੰਗਰ ਲੱਗੇ। ਜੋ ਚੜ੍ਹਾਇਆ ਸੀ ਤਿਲ ਪੁਲ ਛੱਕ ਕੇ ਤੂੰ ਆ ਗਿਆ। ਜਿਹੜੇ ਗਰੀਬ ਗੁਰਬੇ ਨੇ ਵਿੱਚੋਂ ਛਕਿਆ ਉਹਨੇ ਦਵਾ ਦੇਣੀ ਹੈ। ਮਹਾਰਾਜ ਦੀ ਕਿਰਤ 'ਚ ਵਾਧਾ ਕਰਿਓ, ਅਤੇ ਗਰੀਬ ਦੀ ਦਵਾ ਹੀ ਗੁਰੂ ਨਾਨਕ ਨੂੰ ਰਜਾਉਂਦੀ ਹੈ। ਅਤੇ ਵੇਖੀ ਫਿਰ ਦਸ ਚੜ੍ਹਾਉਣ ਵਾਲਿਆ ਤੈਨੂੰ ਲੱਖਾਂ ਦਾ ਕਿਵੇਂ ਕਰਦਾ ਉਹ? ਪਰ ਆਹ ਨਹੀਂ ਗੁਰੂ ਕਰਦਾ ਵੀ ਕਿਤੇ ਪਾਈਆ ਦੁੱਧ ਨਾ ਚੜ੍ਹਾਈਏ ਅਤੇ ਡੰਗਰ ਮਾਰ ਦੇਵੇ, ਮਾਇਆ ਨਾ ਦਈਏ ਅਤੇ ਕਾਕੇ ਵਿੱਚ ਕੋਈ ਭੂਤ ਪ੍ਰੇਤ ਘੱਲ ਕੇ ਡਰਾਉਣ ਲੱਗ ਪਵੇ ਵੀ ਤੂੰ ਗੁਰਦੁਆਰੇ ਮਾਇਆ ਨਹੀਂ ਸੀ ਦਿੱਤੀ, ਹੱਦ ਹੋਈ ਪਈ ਹੈ। ਓਏ ਭੁੱਖਿਆਂ ਦੀਆਂ ਗੱਲਾਂ ਨੇ, ਜਿਹੜਾ ਆਪ ਭੁੱਖਾ ਹੈ ਮਾਈ ਤੇਰੇ ਘਰ ਲਵੇਰਾ ਨਹੀਂ ਹੋਣ ਦੇਣਾ ਉਹਨੇ, ਰੱਬ ਦਾ ਵਾਸਤਾ ਹੀ ਭੁਲੇਖੇ ਜ ਨਾ ਤੁਰੀ ਫਿਰੀ, ਇਹ ਗੱਲ ਤੈਅ ਹੈ। ਪਰ ਸਾਡਾ ਫਲਸਫਾ ਇਹ ਨਹੀਂ ਹੈ ਵੀ ਇਹ ਕਬਰਾਂ ਨੂੰ ਜਾਂ ਇਹਨਾਂ ਨੂੰ, ਫਕਰਾਂ ਨੂੰ ਜਾਂ ਦੇਵੀ ਦੇਵਤਿਆਂ ਨੂੰ ਜਾਂ ਦੂਜੇ ਧਰਮ ਵਿੱਚ ਜੋ ਲੋਕ ਬਿਲੀਵ ਕਰਦੇ ਉਹਨਾਂ ਨੂੰ ਗਾਲਾਂ ਕੱਢੋ, ਬੁਰਾ ਆਖੋ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਸਾਡਾ ਅਕੀਦਾ ਸਿਰਫ ਗੁਰੂ ਗ੍ਰੰਥ ਸਾਹਿਬ 'ਤੇ ਹੋਣਾ ਚਾਹੀਦਾ ਹੈ। ਇੱਕ ਬੇੜੀ ਵਾਲਾ ਪਾਰ ਲੱਗਦਾ ਹੈ, ਦੋਵਾਂ ਵਾਲੇ ਜੇ ਲੱਗਦੇ ਹੋਏ ਤਾਂ ਮੈਨੂੰ ਵਿਖਾ ਦਿਓ, ਯਾਦ ਰੱਖਿਓ। ਅਤੇ ਬੇੜੀ ਸਭ ਤੋਂ ਵੱਡੀ ਕਿਹੜੀ ਹੈ? ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋਤਰੇ, ਕਿੰਨੇ ਬਣਾਈ ਹੈ ਦੋਹਿਤਾ ਬਾਣੀ ਕਾ। ਆਹ ਗੁਰੂ ਅਰਜਨ ਸਾਹਿਬ ਜੀ ਦੀ ਯਾਦ ਵਿੱਚ ਬੈਠੇ ਹੈ। ਸੁਲਹੀ ਤੇ ਨਾਰਾਇਣ ਰਾਖ, ਸੁਲੀ ਕਾ ਹੱਥ ਕਹੀਂ ਨਾ ਪਹੁੰਚੇ, ਸੁਲੀ ਹੋਏ ਮੂਆ ਨਾ ਪਾਕ। ਉਹ ਇਸਲਾਮ ਜਗਤ ਸਮਝਦਾ ਜਿਹੜਾ ਅੱਗ ਵਿੱਚ ਸੜਿਆ ਉਹ ਨਾਪਾਕ ਹੈ। ਆਪਾਂ ਸੰਸਕਾਰ ਕਰਦੇ ਹਾਂ, ਉਹ ਕਬਰ 'ਚ ਦੱਬਦੇ ਨੇ, ਕਹਿੰਦੇ ਕਬਰ ਵਾਲਾ ਪਵਿੱਤਰ ਹੈ, ਜਿਹੜਾ ਅੱਗ 'ਚ ਸੜ ਗਿਆ ਨਾਪਾਕ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਫਿਰ ਇਹ ਸੜ ਕੇ ਮਰੇਗਾ, ਜੇ ਗੁਰੂ ਨਾਨਕ ਦੇ ਘਰ ਪ੍ਰਤੀ ਇਹਦੇ ਅੰਦਰ ਈਰਖਾ ਹੈ ਤਾਂ ਸੜ ਕੇ ਮਰੇਗਾ, ਇਹ ਨਿਜ਼ਾਕਤ ਨਹੀਂ ਹੋਵੇਗੀ, ਇਹਦੀ ਮੁਕਤੀ ਨਹੀਂ ਹੈ। ਸੁਲੀ ਹੋਏ ਮੂਆ ਨਾ ਪਾਕ, ਪੁੱਤਰ ਮੀਤ ਤਨ ਕਿਸ਼ੂ ਨਾ ਰਹੇ, ਉਹ ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ। ਮਹਾਰਾਜ ਕਹਿੰਦੇ ਕੁਟਾਰ, ਕੁਠਾਰ ਕੀ ਹੈ? ਕਟਾਰ, ਕਟਾਰ ਜਿਹੜੀ ਨਾਲ ਸਾਡਾ ਸਿਰ ਲਾਉਣ ਆ ਰਿਹਾ, ਸਾਡੇ ਸਿੱਖਾਂ ਦਾ ਸਿਰ ਲਾਉਣ ਆ ਰਿਹਾ, ਉਸੇ ਕਟਾਰ ਨਾਲ ਮਰੇਗਾ ਹੈ।
ਅੱਗ ਵਿੱਚ ਵੀ ਸੜੇਗਾ, ਨਿਰਾ ਕਟਾਰ ਨਾਲ ਨਹੀਂ ਅੱਗ ਵਿੱਚ ਵੀ ਸੜੇਗਾ। ਇਹ ਅੱਛਾ ਹੋਇਆ ਕਿ ਉਹ ਪ੍ਰਿਥਵੀ ਚੰਦ ਨੇ ਇੱਕ ਭੱਠਾ ਲਾਇਆ ਸੀ, ਆ ਪਿੰਡਾਂ 'ਚ ਭੱਠੇ ਹੁੰਦੇ ਨਾ, ਉਹਨੇ ਲਾਇਆ ਸੀ ਇੱਕ ਭੱਠਾ। ਸੁਲਹੀ ਆਇਆ ਚੱਲ ਕੇ ਘੋੜੇ 'ਤੇ ਚੜ੍ਹਿਆ, ਨਾਲ ਫੌਜਾਂ ਨੇ ਕਾਹਲਾ ਬੜਾ, ਹੱਥ ਵਿੱਚ ਕਟਾਰ ਹੈ ਵੀ ਤੈਨੂੰ ਮੈਂ ਤਖ਼ਤ ਦਿਵਾਉਣਾ ਹੈ, ਪ੍ਰਿਥਵੀ ਚੰਦ ਮੈਂ ਸਿਰ ਲਾ ਲੈਣਾ ਹੈ ਤੇਰੇ ਭਾਈ ਦਾ। ਇਹ ਤਾਂ ਇੱਦਾਂ ਹੈ ਵੀ ਜਿੱਦਾਂ ਗਿੱਦੜ ਰਾਏ ਕਰਦੇ ਹੋਣ ਨਾ, ਵੀ ਉਹ ਜੰਗਲ ਦਾ ਰਾਜਾ ਸ਼ੇਰ ਹੈ ਅਤੇ ਇਹਦਾ ਤਖ਼ਤ ਖੋਣ ਆਇਆ ਸੀ। ਕੋਈ ਕੀੜਿਆਂ ਦੀਆਂ ਡਾਰਾਂ, ਚਿੜੀਆਂ ਦੀਆਂ ਡਾਰਾਂ ਬਾਜ਼ ਢਾਉਣ ਨੂੰ ਫਿਰਦੀਆਂ ਹੋਣ, ਐਸੀਆਂ ਸਕੀਮਾਂ ਘੜਦਾ ਹੈ। ਇਹਨੂੰ ਫਿਰ ਸਮਝ ਨਹੀਂ ਹੈ, ਆਪ ਮੁਕਤ ਮੁਕਤ ਕਰੈ, ਮਰਜ਼ੀ ਨਾਲ ਆਏ ਨੇ ਗੁਰੂ ਅਰਜਨ, ਮਰਜ਼ੀ ਨਾਲ ਜਾਣਗੇ। ਤੱਤੀ ਤਵੀ ਕੀ ਨਾ, ਸੁਲਹੀ ਦੀ ਕਟਾਰ ਨਹੀਂ ਕੱਟ ਸਕਦੀ ਗੁਰੂ ਅਰਜਨ ਨੂੰ। ਉਹ ਆਵਾ ਸੀ ਕੱਚਾ ਮੂਰਖ ਬੰਦਾ, ਜਦੋਂ ਸਮਾਂ ਆ ਗਿਆ ਘੋੜੇ 'ਤੇ ਚੜ੍ਹ ਕੇ ਉਹ ਪ੍ਰਿਥਵੀ ਚੰਦ ਵਿਖਾਉਂਦਾ ਫਿਰਦਾ ਸੀ, ਆਹ ਵੇਖ ਮੈਂ ਤਾਲ ਵੀ ਲਾ ਲਿਆ ਹਰਿਮੰਦਰ ਸਾਹਿਬ ਨੂੰ, ਹੇਰਾਂ ਪਿੰਡ ਆਹ ਭੱਠਾ ਲਾਇਆ, ਆਹ ਆਮਦਨ ਹੈ। ਜਿੱਦਾਂ ਤਕੜਾ ਬੰਦਾ ਨਹੀਂ ਕੋਠੀਆਂ ਕਾਰਾਂ ਵਿਖਾਉਂਦਾ ਫਿਰਦਾ ਕੋਈ ਘਰ ਮਿਲਣਾ ਵੇ ਤੇ। ਅੱਛਾ ਚੜ੍ਹਿਆ ਘੋੜੇ 'ਤੇ ਰਿਹਾ, ਭੱਠਾ ਵੇਖਣ ਲੱਗਾ ਆਵੇ 'ਤੇ ਸਣੇ ਘੋੜੇ ਚੜ੍ਹ ਗਿਆ। ਸਮਾਂ ਆਇਆ ਸੀ, ਦੇਵ ਨੇ ਤਾਂ ਮੌਤ ਦੇ ਮੂੰਹ ਵਿੱਚ ਲਿਜਾ ਰਹੀ ਸੀ, ਜੇ ਵਧੀ ਹੁੰਦੀ ਤਾਂ ਉੱਤਰ ਕੇ ਚੜ੍ਹ ਜਾਂਦਾ ਅਤੇ ਭੱਠਾ ਭਾਰ ਭਾਰ ਝੱਲ ਲੈਂਦਾ। ਆਵੇ 'ਤੇ ਚੜ੍ਹਿਆ, ਕੋਲੇ ਨਾਲ ਜਗਮਗ ਕਰਦਾ ਤਪਿਆ ਆਇਆ ਥੱਲਿਓਂ ਭੱਠਾ, ਅੱਗ ਬਲਦੀ ਸੀ, ਇੱਟਾਂ ਪੱਕ ਰਹੀਆਂ ਸੀ। ਜਦੋਂ ਘੋੜਾ ਆਵੇ 'ਤੇ ਚੜ੍ਹਿਆ ਅਤੇ ਘੋੜੇ ਦੇ ਪੌੜਾਂ ਦੇ ਨਾਲ ਆਵੇ ਦੀ ਛੱਤ ਗਈ ਡਿੱਗ, ਘੋੜੇ ਸਣੇ ਸੁਲਹੀ ਅੱਗ ਦੇ ਵਿੱਚ ਡਿੱਗਾ, ਹੱਥ ਵਿੱਚ ਕਟਾਰ ਸੀ ਧੌਣ 'ਤੇ ਫਿਰ ਗਈ, ਘੋੜੇ ਥੱਲੇ ਆ ਗਿਆ, ਸਣੇ ਘੋੜਾ ਸੜ ਕੇ ਮਰ ਗਿਆ। ਅਤੇ ਜਿਹੜੇ ਸੱਜਣ ਮਿੱਤਰ ਸਿਪਾਹੀ ਸੀ ਗੁਰੂ ਅਰਜਨ ਸਾਹਿਬ ਕਹਿੰਦੇ ਕੋਈ ਨਹੀਂ ਫਜਾ ਸਕੇਗਾ ਪੁੱਤਰ, ਮੀਤ ਤਨ ਕਿਸ਼ੂ ਨਾ ਰਹਿਓ, ਛੋੜ ਗਿਆ ਸਭ ਭਾਈ ਸਾਕ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ। ਇਹਨੂੰ ਕਬਰ ਵੀ ਨਹੀਂ ਮਿਲੀ, ਆਪਦੇ ਧਰਮ ਅਨੁਸਾਰ ਇਹਨੂੰ ਕਬਰ ਨਹੀਂ ਮਿਲੀ। ਅੱਗ ਵਿੱਚ ਸੜਿਆ, ਕਟਾਰ ਨਾਲ ਵੱਢਿਆ ਗਿਆ, ਅੱਗ ਵਿੱਚ ਸੜਿਆ, ਪੁੱਤਰ ਮੀਤ ਕੋਈ ਸਾਥ ਨਾ ਦੇ ਸਕਿਆ। ਨਾਨਕ ਨਿਰੰਕਾਰੀ ਨੂੰ ਇਹ ਖਬਰ ਦਿੱਤੀ ਜਾ ਕੇ ਸਿੱਖਾਂ ਸੁਲਹੀ ਮਰ ਗਿਆ, ਜੇ ਤੁਹਾਡੇ ਬਚਨ ਨਾਲ ਮਰਿਆ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ, ਮੇਰੇ ਵਿੱਚ ਤਾਕਤ ਨਹੀਂ ਹੈ, ਨਿਮਰਤਾ ਵੇਖੋ। ਸਿੱਖਾਂ ਆਖਿਆ ਜੀ ਫਿਰ ਕਿਹਦੇ ਵਿੱਚ ਤਾਕਤ ਹੈ? ਕਹਿੰਦੇ ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕਸ, ਅਕਾਲ ਪੁਰਖ ਪ੍ਰਭੂ ਤੋਂ ਬਲਹਾਰੇ ਜਾਵਾਂ। ਨਾਨਕ ਨਿਰੰਕਾਰੀ ਨੇ ਮੇਰੇ ਬੋਲ ਪੁਗਾ ਦਿੱਤੇ। ਅਤੇ ਬਾਣੀ ਕੀ ਕਹਿੰਦੀ ਹੈ? ਬਾਣੀ ਕੀ ਕਹਿੰਦੀ ਹੈ? ਗੁਰੂ ਗ੍ਰੰਥ ਸਾਹਿਬ ਵੀ ਤੇ ਹੀ ਕਹਿੰਦੇ ਨੇ, ਸਤਿਗੁਰ ਕੀ ਬਾਣੀ, ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਗੁਰੂ ਦੀ ਬਾਣੀ ਸੱਚ ਸਮਝਿਓ, ਜੋ ਗਿਰੇ ਬਾਣ ਚੋਂ ਗਲੂਏ ਮੁਬਾਰਕ ਚੋਂ ਕੱਢ ਦਿੰਦਾ ਹੈ, ਪੱਥਰ 'ਤੇ ਲਕੀਰ ਹੈ ਹੋ ਕੇ ਹੀ ਰਹੇਗਾ। ਅੱਗ ਬੁਝਾਉਣੀ ਕਿਹੜੀ ਗੱਲ ਸੀ? ਜਿਹੜਾ ਇੱਕ ਬਚਨ ਨਾਲ ਤਖਤਾਂ ਨੂੰ ਮਲੀਆ ਮੇਟ ਕਰਨ ਵਾਲਾ ਹੈ, ਉਹਦੇ ਲਈ ਦੇਗ ਉੱਬਲਦੀ ਠੰਡੀ ਕਰਨੀ ਕਿਹੜੀ ਗੱਲ ਸੀ? ਪਰ ਉਹਨੇ ਵਿਖਾਉਣਾ ਸੀ ਬਚਨਾਂ ਨੂੰ ਪੂਰੇ ਕਰਨਾ ਤੇ ਕਰਾਮਾਤ ਹੈ, ਪਰ ਜਿਹੜੀ ਮੈਂ ਕਰਾਮਾਤ ਵਿਖਾ ਕੇ ਸ਼ਹੀਦਾਂ ਦੇ ਸਰਤਾਜ ਬਣਨ ਲੱਗਾ, ਅੱਜ ਤੱਕ ਤੱਤੀ ਤਵੀ 'ਤੇ ਕੋਈ ਕਰਾਮਾਤੀ ਬਹਿਣ ਦੀ ਹਿੰਮਤ ਨਹੀਂ ਕਰ ਸਕਿਆ। ਗੋਰਖ ਚਲਿਆ ਗਿਆ, ਧੰਨ ਹੈ ਕਹਿੰਦਾ ਗੁਰੂ ਅਰਜਨ ਤੂੰ। ਵਾਕਿਆ ਹੀ ਭੱਟਾ ਨੇ ਕਿਹਾ ਹੈ, ਗੁਰ ਅਰਜਨ ਪ੍ਰਤੱਖ ਹਰ ਰੱਬ ਦੀ ਹਸਤੀ ਹੈ, ਜਿਹਨੂੰ ਕੋਈ ਡਰਾ ਨਹੀਂ ਸਕਦਾ, ਜਿਹਨੂੰ ਕੋਈ ਝੁਕਾ ਨਹੀਂ ਸਕਦਾ। ਤੱਤੀ ਤਵੀ 'ਤੇ ਬੈਠੇ ਸਰੀਰ ਸਰਗੁਣ ਚੋਲਾ ਸੜਦਾ ਗਿਆ, ਲੂਸਦਾ ਗਿਆ, ਕੁੱਲ ਕਾਇਨਾਤ ਦੇ ਮਾਲਕ ਨੂੰ ਵਾਰ ਵਾਰ ਕਹਿੰਦੇ ਰਹੇ ਝੁਕ ਜਾ। ਗੁਰੂ ਅਰਜਨ ਸਾਹਿਬ ਕਹਿੰਦੇ ਇਹ ਨਾਨਕ ਨਿਰੰਕਾਰੀ ਦਾ ਕਰ ਝੁਕਦਾ ਨਹੀਂ ਹੈ, ਡਰ ਜਾ ਤੱਤੀ ਤਵੀ ਤੋਂ ਈਨ ਮੰਨ ਲਾ। ਕਹਿੰਦੇ ਅੱਗੇ ਨੂੰ ਡਰਾ ਨਹੀਂ ਸਕਦੀ, ਪਰ ਉਹ ਫਕੀਰ ਏਡਾ ਹੋਇਆ ਹੈ, ਮਾੜੀ ਦੀ ਕੋਈ ਗੱਲ ਕਰੇ ਅਸੀਂ ਤੱਤੇ ਹੋ ਜਾਂਦੇ। ਗੁਰੂ ਅਰਜਨ ਸਾਹਿਬ ਕਹਿੰਦੇ ਚੰਦੂ ਇਹ ਫਕੀਰੀ ਦੀ ਹੱਦ ਹੈ, ਇਹ ਫਕੀਰੀ ਦੀ ਅਵਧੀ ਹੈ, ਇਹਨੂੰ ਤੱਤੀ ਤਵੀ ਵੀ ਤੱਤਿਆਂ ਨਹੀਂ ਕਰ ਸਕਦੀ, ਫਕੀਰ ਹੋਵੇ ਤੇ ਇੱਦਾਂ ਦਾ ਹੋਵੇ। ਅਤੇ ਕਹਿੰਦੇ ਯਾਦ ਰੱਖੀ
ਮੈਨੂੰ ਤੇ ਤਤੀ ਤਵੀ ਤਤਿਆਂ ਨਹੀਂ ਕਰ ਸਕੀ, ਪਰ ਜਦੋਂ ਮੇਰਾ ਲਾਲ ਗੁਰੂ ਹਰਗੋਬਿੰਦ ਤੱਤਾ ਹੋ ਗਿਆ, ਉਹਨੂੰ ਲੱਖਾਂ ਫੌਜਾਂ ਰਲ ਕੇ ਵੀ ਠੰਡਿਆ ਨਹੀਂ ਕਰ ਸਕਣਗੀਆਂ। ਫਿਰ ਜਦੋਂ ਫੜੀ ਤਲਵਾਰ ਕਹਿੰਦੇ ਉਸਨੇ, ਤੇ ਫਿਰ ਗੁਰੂ ਹਰਗੋਬਿੰਦ ਦੇ ਐਲਾਨ ਸੁਣ ਕੇ ਦੁਨੀਆ ਕੰਬ ਜਾਵੇਗੀ। ਇਤਿਹਾਸ ਗਵਾਹ ਹੈ, ਤਲਵਾਰ ਫੜ ਲਈ ਬਾਪੂ ਦੀ ਸ਼ਹੀਦੀ ਤੋਂ ਬਾਅਦ ਲੈ ਕੇ ਤਲਵਾਰ ਹੱਥ ਵਿੱਚ, 11 ਵਰ੍ਹਿਆਂ ਦਾ ਗੁਰੂ ਹਰਗੋਬਿੰਦ ਸਾਹਿਬ ਕਹਿੰਦਾ, ਐ ਮਾਤਾ ਗੰਗਾ ਹੁਣ ਬਰਕਤਾਂ ਵੇਖੀ ਇਸ ਨਾਨਕ ਨਿਰੰਕਾਰੀ ਦੇ ਛੇਵੇਂ ਜਾਮੇ ਦੀਆਂ। ਕਹਿੰਦਾ ਬੜੇ ਬੜੇ ਜਹਾਂਗੀਰ ਵਰਗੇ ਪਹਾੜ ਬਣੇ ਫਿਰਦੇ ਨੇ, ਸ਼ਾਹਜਹਾਨ ਵਰਗੇ ਪਹਾੜ ਬਣੇ ਫਿਰਦੇ ਨੇ, ਮਿੱਟੀ ਦੇ ਕਿਣਕਿਆਂ ਵਾਂਗੂ ਰੋਲ ਕੇ ਸੁੱਟ ਦੇਵਾਂਗਾ ਜਦੋਂ ਸਾਹਮਣੇ ਆ ਗਏ ਮੇਰੇ। ਇਤਿਹਾਸ ਗਵਾਹ ਹੈ। ਗੱਜ ਵੱਜ ਕੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਮਾਤਾ ਸੰਤ ਬਣੇ ਪ੍ਰਤਾਪ ਨਾ ਜਾਣੈ, ਸੰਤਾਂ ਦਾ ਪ੍ਰਤਾਪ ਨਹੀਂ ਸਮਝਿਆ, ਤਤੀ ਤਵੀ ਬਹਾ ਦਿੱਤਾ ਇਹਨਾਂ। ਹਤੂੰ ਪਾਤ ਕੀ ਬਨ ਸਵਧਾਨੇ, ਮੈਂ ਪਰਬਤ ਕੋ ਗਰਦ ਮਿਲਾਵੂੰ, ਰਜ ਕਨ ਕੋ ਸਮਮੇਰ ਬਣਾਵੂੰ, ਨਾਨਕ ਨਿਰੰਕਾਰੀ ਦੇ ਤਖਤ ਦੀ ਤਾਕਤ ਵੇਖੀ, ਮਿੱਟੀ ਵਿੱਚ ਰੁਲਦਿਆਂ ਕਿਣਕਿਆਂ ਨੂੰ ਤਖਤ 'ਤੇ ਬਿਠਾ ਦੇਣਾ, ਅਤੇ ਤਖਤਾਂ 'ਤੇ ਬੈਠਿਆਂ ਨੂੰ, ਬੜੇ ਬੜੇ ਸੁਮੇਰ ਪਹਾੜ ਵਰਗੇ ਰਾਜਿਆਂ ਨੂੰ ਮਿੱਟੀ 'ਚ ਮਿਲਾਉਣ ਦੀ ਤਾਕਤ ਹੈ ਮੇਰੇ ਕੋਲ। 5ਵੇਂ ਜਾਮੇ ਮੈਂ ਫਕੀਰ ਬਣ ਕੇ ਪੀਰੀ ਧਾਰ ਕੇ ਵਿਖਾਈ ਸੀ, ਹੁਣ ਪੀਰੀ ਨਾਲ ਮੀਰੀ ਗੱਜੇਗੀ। ਮਾਤਾ ਵੇਖੀ ਸਿਰ ਕਿਵੇਂ ਲਹਿੰਦੇ ਮੁਗਲਾਂ ਦੇ। 4 ਜੰਗਾਂ ਲੜਿਆ ਗੁਰੂ ਹਰਗੋਬਿੰਦ, 54 ਜੰਗਾਂ ਵਿੱਚ ਕਿਤੇ 50,000 ਕਿਤੇ 1,00,000 ਫੌਜ ਹੁੰਦੀ ਹੈ, ਮੁੱਠੀ ਪਰ 2,503,000 ਸੂਰਮੇ ਲੈ ਕੇ 54 ਜੰਗਾਂ ਦੇ ਵਿੱਚ ਭਾਰਤ ਵਰਸ਼ ਦੇ ਰਾਜੇ ਸ਼ਾਹਜਹਾਨ ਦੀ ਫੌਜ ਨੂੰ, ਸੁਮੇਰ ਪਰਬਤ ਵਰਗੀ ਫੌਜ ਨੂੰ ਮਿੱਟੀ ਵਿੱਚ ਮਿਲਾਇਆ ਏ। ਔਰ ਤੁਸੀਂ ਕਰਮਾਂ ਵਾਲੇ ਜੇ, ਉਸ ਗੁਰੂ ਹਰਗੋਬਿੰਦ ਸਾਹਿਬ ਨੇ ਇਹਨਾਂ ਦੀ ਫੌਜ ਨੂੰ ਮਿੱਟੀ ਵਿੱਚ ਮਿਲਾਉਣ ਲਈ ਮਾਲਵੇ ਵੀ ਜੰਗ ਲੜੀ ਹੋਈ ਹੈ। ਮੈਂ ਤਾਂ ਕਹਿੰਦੇ ਫਕੀਰ ਹੈ, ਤੱਤਾ ਹੋਣਾ ਹੀ ਨਹੀਂ, ਭਾਵੇਂ ਤੱਤੀ ਤਵੀ 'ਤੇ ਬਿਠਾ ਦਿਓ। ਅਤੇ ਹੁਣ ਆਵੇਗਾ ਛੱਠਮ ਪੀਰ, ਬੈਠਾ ਗੁਰ ਭਾਰੀ, ਏਡੀ ਭਾਰੀ ਤਾਕਤ ਹੈ, ਏਡਾ ਤੱਤਾ ਹੋਵੇਗਾ ਵੀ ਫਿਰ ਲੱਖਾਂ ਤੂਫਾਨ ਵੀ ਠੰਡਿਆ ਨਹੀਂ ਕਰ ਸਕਦੇ ਉਸ ਨੂੰ। ਉਹ ਗੁਰੂ ਅਰਜਨ, ਗੁਰੂ ਹਰਗੋਬਿੰਦ, ਉਹਨਾਂ ਦਾ ਸਾਨੀ ਨਾ ਕੋਈ ਹੋਇਆ ਨਾ ਕੋਈ ਹੋਣਾ ਹੈ। ਐਸੇ ਗੁਰੂ ਅਰਜਨ ਨੂੰ ਜਿਨ੍ਹਾਂ ਪ੍ਰਤੱਖ ਹਰ ਸਮਝ ਕੇ ਸੇਵਿਆ, ਬੰਦਗੀ ਕੀਤੀ, ਉਹ ਮਾਮੂਲੀ ਇਨਸਾਨ ਸੰਤ ਬਣ ਗਏ, ਸਾਧੂ ਬਣ ਗਏ। ਕਿਵੇਂ ਬਣੇ, ਕਿਵੇਂ? ਜੈ ਜੈਕਾਰ ਹੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਨ੍ਹਾਂ ਮਹਾਂਪੁਰਸ਼ਾਂ ਨੂੰ ਵੀ ਯਾਦ ਕਰ ਰਹੇ ਹੋ ਬਾਬਾ ਦਸੌਂਧਾ ਸਿੰਘ ਜੀ, ਇਹ ਵੀ ਤਾਂ ਨਾਨਕ ਨਿਰੰਕਾਰੀ ਦੇ ਗੁਣ ਗਾ ਕੇ ਹੀ ਵਡਿਆਈ ਮਿਲਦੀ ਹੈ। ਵਡਿਆਈਆਂ ਸੱਤ ਪੁਰਸ਼ਾਂ ਦੀਆਂ ਸਰੀਰ ਕਰਕੇ ਨਹੀਂ, ਗੁਰੂ ਨਾਨਕ ਦੇ ਨਾਮ ਕਰਕੇ ਹੈ। ਆਓ, ਮਹਾਂਪੁਰਸ਼ਾਂ ਦੇ ਜੀਵਨ ਤੋਂ ਇਹੀ ਸਿੱਖਿਆ ਲੈਣੀ ਚਾਹੀਦੀ ਹੈ, ਜਿਵੇਂ ਸਾਧੂ ਖੁਦਾ ਨਾਲ, ਪ੍ਰਭੂ ਨਾਲ ਜੁੜੇ ਨੇ, ਅਸੀਂ ਵੀ ਨਾਨਕ ਨਿਰੰਕਾਰੀ ਨਾਲ ਜੁੜ ਕੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਸਾਡੀ ਝੋਲੀ ਵੀ ਕਿਣਕਾ ਵਸੇ ਜੀ। ਇਹਨਾਂ ਸਮਾਗਮਾਂ ਤੋਂ ਇਹੀ ਸਿੱਖਿਆ ਸਾਨੂੰ ਲੈਣੀ ਚਾਹੀਦੀ ਹੈ। ਗੁਰੂ ਵਾਲੇ ਬਣੀਏ, ਖੰਡੇ ਦੀ ਪੌਲ ਛਕੀਏ, ਸ਼ਬਦ ਗੁਰੂ ਤੋਂ ਲਹਿਦਾ ਏ, ਸਿਜਦਾ ਕਿਸੇ ਅੱਗੇ ਨਹੀਂ। ਖੰਡੇ ਦੀ ਪੌਲ ਛੱਕ ਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ, ਔਰ ਗੁਰੂ ਪਾਤਸ਼ਾਹ ਅਤੇ ਪ੍ਰਭੂ ਵਰਗਾ ਅਕੀਦਾ ਅਤੇ ਭਰੋਸਾ ਰੱਖਣਾ ਹੈ। ਜਿਹਨੂੰ ਭਰੋਸਾ ਹੈ, ਹਕੀਮ 'ਤੇ ਭਰੋਸਾ ਹੋਵੇ ਤਾਂ ਦਵਾਈ ਆਰਾਮ ਦਿੰਦੀ ਹੈ, ਨਾ ਹੋਵੇ ਤਾਂ 1,00,000 ਰੁਪਈਏ ਦੀ ਦਵਾਈ ਵੀ ਕੰਮ ਨਹੀਂ ਆਉਂਦੀ। ਭਰੋਸਾ ਰੱਖੋ ਗੁਰੂ 'ਤੇ, ਕਾਮ ਕ੍ਰੋਧ ਵੈਰੀਆਂ ਨੂੰ ਨਾਸ਼ ਕਰਨ ਵਾਲਾ ਹੈ, ਦੁੱਖਾਂ ਨੂੰ ਖਹਿ ਕਰਨ ਵਾਲਾ ਹੈ, ਖੇੜੇ ਬਖਸ਼ਣ ਵਾਲਾ ਹੈ। ਗੁਰ ਅਸਥਾਨ, ਗੁਰ ਧਾਮ, ਗੁਰੂ ਕੇ ਸਰੋਵਰ, ਗੁਰ ਇਤਿਹਾਸ, ਗੁਰਬਾਣੀ 'ਤੇ ਭਰੋਸਾ ਰੱਖਣਾ ਹੈ, ਸ਼ਰਧਾ ਰੱਖਣੀ ਹੈ। ਗੁਰੂ ਵਾਲੇ ਬਣਨਾ ਹੈ, ਬੰਦਗੀ ਵਾਲੇ ਨੂੰ ਸੰਤ ਸਮਝ ਕੇ ਸਤਿਕਾਰ ਦੇਣਾ, ਅਤੇ ਦੇਹ ਧਾਰ ਕੇ ਜੇ ਕੋਈ ਆਖੇ ਮੈਂ ਗੁਰੂ ਹਾਂ ਰੱਬ ਦਾ ਵਾਸਤਾ, ਜੇ ਦੂਰੋਂ ਭੱਜ ਰਿਹਾ ਕਰੋ, ਕਾਲਾ ਭਾਂਡਾ ਹੈ, ਕਾਲਖ ਲੱਗੇਗੀ, ਆਪ ਡੁੱਬਿਆ ਹੈ ਤੁਹਾਨੂੰ ਵੀ ਡੋਬੇਗਾ। ਸਾਡੇ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਨੇ, ਭੁੱਲ ਚੁੱਕ ਦੀ ਖਿਮਾ ਜੀ, ਵਿਚਾਰ ਕਰਦਿਆਂ ਬੇਅੰਤ ਤਰੁੱਟੀਆਂ ਰਹਿ ਜਾਂਦੀਆਂ ਨੇ। ਦਾਸ ਬੇਨਤੀ ਕਰੇ ਆ ਗੁਰਮੁਖਾਂ ਨੇ, ਅੱਛਾ ਇੱਕ ਜਿੱਥੇ ਆਪ ਸੰਗਤਾਂ ਪਹੁੰਚੇ ਹੋ ਨਾ, ਬੁੰਗਾ ਨਿਹੰਗ ਸਿੰਘਾਂ ਗੁਰਮਤਿ ਵਿਦਿਆ ਦਾ ਮਹਿਰੋਂ, ਦਾਸ ਉਸ ਸਥਾਨ ਦੇ ਮਹਾਂਪੁਰਸ਼ ਬਾਬਾ ਸੁਰਜੀਤ ਸਿੰਘ ਜੀ, ਬਾਣੀ ਦਾ ਫੁਰਮਾਨ ਹੈ,
ਗੁਰੂ ਨਾਨਕ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਇਹ ਦਾਅਵਾ ਕਰਦੀ ਹੈ। ਭਾਈ ਗੁਰਦਾਸ ਵੀ ਕਹਿੰਦੇ ਨੇ, ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, 100 ਮੰਦਰ ਸੋਨੇ ਦਾ ਬਣਾ ਕੇ ਦਾਨ ਕਰ ਦਿਓ, ਪੁੰਨ ਲੱਗਦਾ ਹੈ, ਪਰ ਕਿਸੇ ਇੱਕ ਨੂੰ ਵੀ ਸਿੱਖੀ ਨਾਲ ਜੋੜ ਦਿਓ, 100 ਮੰਦਰ ਦਾਨ ਨਾਲੋਂ ਵੀ ਵੱਧ ਪੁੰਨ ਹੈ। ਬਾਬਾ ਸੁਰਜੀਤ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਦੀ, ਦਸਮ ਬਾਣੀ ਦੀ, ਸਰਬਲੋਹ ਦੀ ਵਿੱਦਿਆ ਜਿਹੜੀ ਹੈ ਨਾ, ਬ੍ਰਹਮ ਦੀ ਜੋ ਵਿੱਦਿਆ ਹੈ, ਗੁਰੂ ਨਾਨਕ ਨਿਰੰਕਾਰੀ ਦੇ ਜੋ ਗੁਣ ਨੇ, ਵਿਦਿਆਰਥੀਆਂ ਨੂੰ ਸਿਖਾਉਂਦੇ ਨੇ, ਗੁਰੂ ਨਾਨਕ ਦੀ ਸਿੱਖੀ ਪ੍ਰਤੀ ਅਥਾਹ ਸ਼ਰਧਾ ਪੈਦਾ ਕਰਦੇ ਨੇ। ਔਰ ਦਸਮ ਬਾਣੀ ਦੀ ਪ੍ਰੈਸ ਵੀ ਲਾਈ ਹੋਈ ਹੈ, ਬੜੀ ਮਹਾਨਤਮ ਸੇਵਾ ਹੈ। ਮੈਂ ਬੇਨਤੀ ਕਰਾਂ, ਬਾਬਾ ਜੀ ਦਾ ਸਾਥ ਵੱਧ ਚੜ੍ਹ ਕੇ ਆਪਾਂ ਦਿਆ ਕਰੀਏ। ਦਸਮ ਬਾਣੀ ਦਾ ਵੀ ਪ੍ਰਚਾਰ ਪ੍ਰਸਾਰ ਕਰਦੇ ਨੇ, ਔਰ ਸਿਰਮੌਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਚਾਰ ਵੀ ਕਰਦੇ ਨੇ। ਸਮੁੱਚੀਆਂ ਸੰਗਤਾਂ ਨੂੰ ਇਹ ਵੀ ਸੁਨਿਮਰ ਬੇਨਤੀ ਹੈ, ਔਰ ਜਿਨ੍ਹਾਂ ਸਥਾਨਾਂ 'ਤੇ ਬੈਠੇ ਹੋ, ਇਹਨਾਂ ਸਥਾਨਾਂ ਦੇ ਉੱਤੇ ਪਹੁੰਚ ਕਰਕੇ ਆਪ ਸੰਗਤ ਨੇ ਬੜੇ ਪ੍ਰੇਮ ਸਹਿਤ ਹਾਜ਼ਰੀਆਂ ਭਰੀਆਂ ਸੇਵਾ ਕੀਤੀ ਹੈ। ਗੁਰੂ ਪਾਤਸ਼ਾਹ ਸੇਵਾ ਕਾਲ ਆਪ ਜੀ ਦੀ ਥਾਂ ਪਾਉਣ, ਜਿਨ੍ਹਾਂ ਖੰਡੇ ਦੀ ਪੌਲ ਛਕੀ ਹੈ ਚੜ੍ਹਦੀ ਕਲਾ ਹੈ, ਜਿਨ੍ਹਾਂ ਨਹੀਂ ਵੀ ਛਕੀ ਗੁਰੂ ਵਾਲੇ ਬਣੀਏ। ਜੇ ਕੋਈ ਕੇਸ ਕੱਟਦਾ ਹੈ, ਦੂਸਰੇ ਪੱਖ ਵਿੱਚ ਕੋਈ ਗੁਰਮੁਖ ਹੈ, ਅੰਮ੍ਰਿਤਧਾਰੀ ਹੈ, ਅਤੇ ਜਿਹਨੇ ਕੇਸ ਕੱਟੇ ਨੇ ਉਸ ਵੀਰ ਨੂੰ ਵੀ ਪ੍ਰੇਮ ਨਾਲ ਪ੍ਰੇਰ ਕੇ ਗੁਰ ਇਤਿਹਾਸ ਸੁਣਾ ਕੇ ਜੋੜੋ, ਅਪ ਸ਼ਬਦ ਨਹੀਂ ਬੋਲਣੇ। ਸਿੱਖੀ ਦਾ ਫਲਸਫਾ ਹੈ, ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਾਪਾਇਓ। ਕਈ ਤਾਂ ਨਾਰੀ ਅੱਖੀਂ ਪੈਂਦੇ ਨੇ, ਉਹ ਤੂੰ ਵਾਲ ਕੱਟ ਲਏ, ਉਹ ਅਲਫਾਜ਼ ਬੜੇ ਗਲਤ ਵਰਤਦੇ ਨੇ, ਤੂੰ ਦੁਸ਼ਟਾ ਮੱਥੇ ਨਾ ਲੱਗੀ ਅਖੇ ਹਾਦੋਗੀ। ਉਹ ਸੋਚੇਗਾ ਜਿਹਨੇ ਕੇਸ ਕੱਟੇ ਨੇ ਵੀ ਦੱਸ, ਦੋ ਤਿੰਨ ਕਾਕੇ ਨੇ ਪਿਓ ਦੇ, ਜੇ ਇੱਕ ਲੀਹ ਤੋਂ ਭੜਕ ਗਿਆ ਉਹਨੂੰ ਪ੍ਰੇਮ ਨਾਲ ਲਾਉਣਾਗੇ, ਉਹਦੇ ਚਾਰ ਛੱਡ ਕੇ ਹੋਰ ਉਹਨੂੰ ਕਰ ਦੇਣਾ। ਜੇ ਉਹ ਕੋ ਬਾਣੀ ਬਾਣੇ ਦੀ ਗੱਲ ਕਰੋ, ਅਗਲਾ ਤਰਕ ਖੜਾ ਕਰੇਗਾ, ਯਾਰ ਆਪ ਤੂੰ ਅੰਮ੍ਰਿਤ ਛਕਿਆ, ਤੇਰੇ ਵਿੱਚ ਮਿਠਾਸ ਆਈ ਨਹੀਂ ਅੱਜ ਤੱਕ, ਤੂੰ ਟੁੱਟ ਕੇ ਪੈਂਦਾ, ਨਾਰੀ ਅੱਖੀਂ ਪੈਂਦਾ, ਕ੍ਰੋਧ ਲੈ ਕੇ ਪੈਂਦਾ, ਤੂੰ ਆਪਣਾ ਅੰਮ੍ਰਿਤ ਇੱਥੇ ਹੀ ਰੱਖ ਲੈ, ਤੇਰੇ 'ਚ ਤਾਂ ਮਿਠਾਸ ਆਈ ਨਹੀਂ, ਮੈਂ ਕਿਉਂ ਜਗਾਂ। ਉਹ ਪਤਾ ਲੱਗੇ ਤੁਸੀਂ ਅੰਮ੍ਰਿਤ ਛਕਿਆ ਹੈ, ਮਿੱਠਾ ਬੋਲੋ, ਪ੍ਰੇਮ ਦੇ ਨਾਲ ਜੋੜੋ, ਜਿਹੜੇ ਭੜਕੇ ਨੇ ਉਹਨਾਂ ਨੂੰ ਸਿੱਧੇ ਰਾਹ ਪਾਓ, ਸਾਖੀਆਂ ਸੁਣਾਓ, ਸਾਹਿਬਜ਼ਾਦਿਆਂ ਦੀ ਗੱਲ ਕਰੋ, ਆਪ ਹੀ ਨੇੜੇ ਆਵੇਗਾ, ਅਗਲਾ ਸਮਝ ਲਵੇਗਾ ਇਹਨਾਂ ਕੇਸਾਂ ਲਈ 9-10 ਲੱਖ ਕੁਰਬਾਨੀ ਹੈ, ਇੱਕ ਨਹੀਂ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੇਅੰਤ ਕੁਰਬਾਨੀਆਂ ਨੇ ਦੀਨ ਦੁਨੀਆਂ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਲੈਣ ਲਈ। ਖੰਡੇ ਦੀ ਪੌਲ ਛਕੋ ਜੀ, ਪ੍ਰਬੰਧਕਾਂ ਦਾ, ਸੰਗਤਾਂ ਦਾ ਕੋਟਾਨ ਕੋਟ ਧੰਨਵਾਦ, ਕੁੱਲ ਕਾਇਨਾਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਦਾ ਰੋਮ ਰੋਮ ਕਰਕੇ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।